हाँ जी, गुड मॉर्निंग स्टूडेंट्स। गुड मॉर्निंग मैम। गुड मॉर्निंग जी, गुड मॉर्निंग। सो कल भी ਆਪਾਂ ਨੇ ਇਨਫੋਰਮਲ ਲੈਟਰ ਕੀਤੀ ਸੀਗੀ, ਅੱਜ ਵੀ ਸੇਮ ਇਨਫੋਰਮਲ ਲੈਟਰ ਹੀ ਕਰਾਂਗੇ ਆਪਾਂ। ਇਨਫੋਰਮਲ ਲੈਟਰ ਦਾ ਮਤਲਬ ਕੀ ਹੁੰਦਾ ਕਿ ਜਿਹੜੀ ਲੈਟਰ ਆਪਾਂ ਸਿਰਫ ਆਪਣੇ ਫਰੈਂਡ ਨੂੰ ਲਿਖ ਸਕਦੇ ਹਾਂ, ਸਿਰਫ ਆਪਣੇ ਦੋਸਤ ਨੂੰ ਲਿਖ ਸਕਦੇ ਹਾਂ। ਸੋ ਸਟੇਟਮੈਂਟ ਆਏਗੀ, ਠੀਕ ਹੈ। ਤੁਹਾਨੂੰ ਕੀ ਦਿੱਤਾ ਹੋਇਆ ਸਟੇਟਮੈਂਟ ਦੇ ਵਿੱਚ? ਕਹਿੰਦੇ ਯੂ ਰੀਸੈਂਟਲੀ ਵੈਂਟ ਔਨ ਅ ਟ੍ਰਿਪ। ਤੁਸੀਂ ਰੀਸੈਂਟਲੀ ਵੈਂਟ ਲੱਗਿਆ, ਜਾ ਚੁੱਕੇ ਸੀਗੇ, ਠੀਕ ਹੈ। ਗੋ, ਵੈਂਟ, ਗੋਨ। ਸੋ ਕਹਿੰਦੇ ਤੁਸੀਂ ਰੀਸੈਂਟਲੀ ਕਿਸੇ ਟ੍ਰਿਪ ਤੇ ਜਾ ਚੁੱਕੇ ਸੀ। ਐਂਡ ਯੂ ਬੋਥ ਟੁੱਕ ਸਮ ਫੋਟੋਗ੍ਰਾਫਸ। ਬੋਥ ਦਾ ਮਤਲਬ ਕੀ ਹੁੰਦਾ ਹੈ? ਇੱਕ ਤੋਂ ਜ਼ਿਆਦਾ, ਮਤਲਬ ਕਿ ਦੋ ਕੋਈ ਫਰੈਂਡ ਸੀਗੇ, ਤੁਸੀਂ ਦੋ ਹੋ ਸਕਦੇ ਹੋ। ਕਹਿੰਦੇ ਤੁਸੀਂ ਦੋਨਾਂ ਨੇ ਕੀ ਕੀਤਾ, ਕੁਝ ਫੋਟੋਗ੍ਰਾਫਸ ਲਈਆਂ ਸੀ, ਕਿਸੇ ਟ੍ਰਿਪ ਤੇ ਗਏ ਸੀ ਤੇ ਉੱਥੇ ਤੁਸੀਂ ਇਕੱਠਿਆਂ ਦੀਆਂ ਫੋਟੋਗ੍ਰਾਫਸ ਕਲਿੱਕ ਕੀਤੀਆਂ ਸੀ। ਤੁਸੀਂ ਹੁਣ ਆਪਣੇ ਦੋਸਤ ਨੂੰ ਲੈਟਰ ਲਿਖਣਾ, ਰਾਈਟ ਅ ਲੈਟਰ ਟੂ ਯੂਅਰ ਫਰੈਂਡ। ਤੁਸੀਂ ਆਪਣੇ ਇੱਕ ਦੋਸਤ ਨੂੰ ਲੈਟਰ ਲਿਖਣਾ ਹੈ ਤੇ ਉਹਦੇ ਵਿੱਚ ਕਿਹੜੇ ਕਿਹੜੇ ਕੁਐਸਚਨ ਦੇ ਆਨਸਰਸ ਦੇਣੇ ਆ? ਕਹਿੰਦੇ ਤੁਸੀਂ ਆਪਣੇ ਫਰੈਂਡ ਨੂੰ ਪੁੱਛਣਾ ਹੈ, ਆਸਕ ਯੂਅਰ ਫਰੈਂਡ ਟੂ ਸੈਂਡ ਯੂ ਵਨ ਆਫ ਦਾ ਫੋਟੋਗ੍ਰਾਫਸ। ਹੁਣ ਤੁਸੀਂ ਆਪਣੇ ਫਰੈਂਡ ਨੂੰ ਇਹ ਕਹਿਣਾ ਹੈ ਕਿ ਉਹ ਤੁਹਾਨੂੰ ਜਿਹੜੀਆਂ ਫੋਟੋਗ੍ਰਾਫਸ ਕਲਿੱਕ ਕੀਤੀਆਂ ਸੀ ਉਹਨਾਂ ਦੇ ਵਿੱਚੋਂ ਇੱਕ ਫੋਟੋਗ੍ਰਾਫ ਤੁਹਾਨੂੰ ਸੈਂਡ ਕਰ ਦੇਵੇ। ਸੈਕਿੰਡ ਕੁਐਸਚਨ ਹੈ, ਐਕਸਪਲੇਨ ਵਾਈ ਯੂ ਨੀਡ ਦੈਟ ਪਾਰਟਿਕੂਲਰ ਫੋਟੋਗ੍ਰਾਫ। ਹੁਣ ਕਹਿੰਦੇ ਤੁਸੀਂ ਇਹ ਚੀਜ਼ ਵੀ ਐਕਸਪਲੇਨ ਕਰਨੀ ਆ ਵੀ ਠੀਕ ਆ, ਆਪਾਂ ਫੋਟੋਜ਼ ਖਿੱਚ ਲਈਆਂ ਸੀਗੀਆਂ ਬਟ ਉਹੀ ਪਾਰਟਿਕੂਲਰ ਦਾ ਮਤਲਬ ਹੁੰਦਾ ਉਹੀ ਸਪੈਸੀਫਿਕ, ਵੀ ਉਹੀ ਫੋਟੋ ਤੁਹਾਨੂੰ ਕਿਉਂ ਚਾਹੀਦੀ ਆ। ਨੈਕਸਟ ਕੁਐਸਚਨ ਪੁੱਛਿਆ ਗਿਆ ਹੈ, ਕਹਿੰਦੇ ਐਂਡ ਟੈਲ ਯੂਅਰ ਫਰੈਂਡ ਵਟ ਹੈਪਨ ਟੂ ਯੂਅਰ ਕਾਪੀ ਆਫ ਇਟ। ਤੁਹਾਡੇ ਕੋਲ ਆਲਰੇਡੀ ਉਹ ਕਾਪੀ ਫੋਟੋ ਦੀ ਹੈਗੀ ਸੀ, ਪਰ ਤੁਸੀਂ ਆਪਣੇ ਫਰੈਂਡ ਨੂੰ ਇਹ ਦੱਸਣਾ ਵੀ ਉਹ ਕਾਪੀ ਨਾਲ ਕੀ ਹੋਇਆ, ਵੀ ਜਿਹੜੀ ਤੁਹਾਡੇ ਕੋਲ ਸੀ, ਜਾਂ ਤਾਂ ਉਹ ਗੁੰਮ ਗਈ ਹੋਏਗੀ ਜਾਂ ਉਹ ਡੈਮੇਜ ਹੋਏਗੀ ਇਹ ਕੀ ਹੋਇਆ, ਕਿਤੇ ਤੁਸੀਂ ਭੁੱਲ ਗਏ, ਵੀ ਕੋਈ ਕੇਸ ਤੁਸੀਂ ਐਕਸਪਲੇਨ ਕਰਨਾ ਕਿ ਹੁਣ ਤੁਹਾਨੂੰ ਕਾਪੀ ਕਿਉਂ ਚਾਹੀਦੀ ਹੈ ਦੁਬਾਰਾ ਤੋਂ, ਜਿਹੜੀ ਫੋਟੋਜ਼ ਤੁਸੀਂ ਇਕੱਠੇ ਖਿੱਚੀਆਂ ਸੀਗੀਆਂ। ਸਿੰਪਲੀ ਹੁਣ ਜਦੋਂ ਵੀ ਤੁਸੀਂ ਫਰੈਂਡ ਨੂੰ ਲੈਟਰ ਲਿਖਣੀ ਹੁੰਦੀ ਆ ਤਾਂ ਤੁਸੀਂ ਸਟਾਰਟਿੰਗ ਕਿਵੇਂ ਕਰਨੀ ਆ, ਕਿਉਂਕਿ ਤੁਹਾਨੂੰ ਪਤਾ ਕਿ 3 ਬੈਂਡ ਸਕੋਰ ਦਾ ਲੈਟਰ, ਠੀਕ ਹੈ ਆਪਣਾ, ਤੇ ਇਹਦੇ ਵਿੱਚ ਬਹੁਤ ਈਜ਼ੀਲੀ ਤੁਸੀਂ ਸਕੋਰ ਲੈ ਸਕਦੇ ਹੋ। ਤੁਹਾਨੂੰ ਕੁਐਸਚਨ ਦੇ ਤਾਂ ਅੱਗੇ ਉਹਦੇ ਕੁਐਸਚਨਸ ਦਿੱਤੇ, ਸਿਰਫ ਉਹਦੇ ਆਨਸਰਸ ਦੇਣੇ ਆ। ਤੁਸੀਂ ਇਹਦੀ ਲੈਟਰ ਦੀ ਸਟਾਰਟਿੰਗ ਕਰਨੀ ਹੁੰਦੀ ਹੈ ਆਪਣੇ ਫਰੈਂਡ ਦੇ ਨੇਮ ਤੋਂ। ਸੋ ਇੱਥੇ ਮੈਂ ਡੀਅਰ ਜੌਨ ਪਾਤਾ, ਕੋਈ ਵੀ ਨੇਮ ਪਾ ਸਕਦੇ ਹੋ, ਜ਼ਰੂਰੀ ਨਹੀਂ ਫੋਰਨਰ ਨੇਮ ਪਾਉਣਾ, ਕੋਈ ਮਰਜ਼ੀ ਨਾਮ ਪਾ ਸਕਦੇ ਹੋ, ਸਿਮਰਨ, ਰਾਹੁਲ, ਜੋ ਵੀ ਤੁਸੀਂ ਸਟਾਰਟਿੰਗ ਕਰਨਾ ਚਾਹੁੰਦੇ ਹੋ ਉਸ ਤੋਂ ਕਰ ਸਕਦੇ ਹੋ। ਕਾਮਾ ਲਗਾਉਣ ਤੋਂ ਬਾਅਦ ਇੱਕ ਲਾਈਨ ਛੱਡ ਕੇ ਪਹਿਲੀ ਲਾਈਨ ਹਮੇਸ਼ਾ ਮੇਰੀ ਲੈਟਰ ਦੀ ਜਦੋਂ ਮੈਂ ਫਰੈਂਡ ਨੂੰ ਲਿਖਣੀ ਹੈ ਤਾਂ ਇਹੀ ਲੱਗੇਗੀ, ਆਈ ਹੋਪ ਦਿਸ ਲੈਟਰ ਫਾਈਂਡਸ ਯੂ ਵੈਲ, ਜਾਂ ਆਈ ਟਰਸਟ ਦਿਸ ਲੈਟਰ ਫਾਈਂਡਸ ਯੂ ਵੈਲ, ਜਾਂ ਹੋਪ ਯੂ ਆਰ ਡੂਇੰਗ ਗ੍ਰੇਟ। ਕਿਉਂਕਿ ਜਦੋਂ ਆਪਾਂ ਆਪਣੇ ਦੋਸਤ ਨੂੰ ਲੈਟਰ ਲਿਖਦੇ ਹਾਂ ਤਾਂ ਆਪਾਂ ਇਹੀ ਪੁੱਛਦੇ ਹੁੰਦੇ ਹਾਂ ਕਿ ਤੁਸੀਂ ਸਹੀ ਸਲਾਮਤ ਹੋ, ਸਾਰਾ ਕੁਝ ਸਹੀ ਚੱਲ ਰਿਹਾ। ਸੋ ਇਹ ਫਸਟ ਲਾਈਨ ਤਾਂ ਸੇਮ ਹੀ ਰਹਿਣੀ ਆ। ਫਿਰ ਉਸ ਤੋਂ ਬਾਅਦ ਆਪਾਂ ਨੇ ਪਰਪਸ ਲਿਖਣਾ। ਹੁਣ ਪਰਪਸ ਇਹੀ ਸੀ ਵੀ ਤੁਸੀਂ ਕਿਸੇ ਟ੍ਰਿਪ ਤੇ ਗਏ ਸੀਗੇ, ਜੇ ਹੁਣ ਟ੍ਰਿਪ ਤੇ ਗਏ ਸੀ ਤਾਂ ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ, ਆਪਾਂ ਇੱਕ ਲਾਈਨ ਦੇ ਵਿੱਚ ਉਹ ਦੱਸਤਾ। ਕਹਿੰਦੇ ਇਟ ਵਾਜ਼ ਸੱਚ ਅ ਪਲੇਜ਼ਰ ਗੋਇੰਗ ਔਨ ਦੈਟ ਟ੍ਰਿਪ ਵਿਦ ਯੂ ਰੀਸੈਂਟਲੀ। ਪਲੇਜ਼ਰ ਦਾ ਮਤਲਬ ਵੀ ਮੈਨੂੰ ਬਹੁਤ ਵਧੀਆ ਇੱਕ ਮੌਕਾ ਮਿਲਿਆ ਸੀ, ਇੱਕ ਖੁਸ਼ੀ ਦਾ ਮੌਕਾ ਮਿਲਿਆ ਸੀ ਵੀ ਉਸ ਟ੍ਰਿਪ ਤੇ ਜਾਣ ਦਾ। ਜਿਹਨੂੰ ਸਿੰਪਲੀ ਲਿਖਣਾ ਚਾਹੁੰਦੇ ਹੋ ਸਿੰਪਲ ਲਿਖ ਸਕਦੇ ਹੋ, ਇਟ ਵਾਜ਼ ਅ ਗ੍ਰੇਟ ਐਕਸਪੀਰੀਅੰਸ। ਕਹਿੰਦੇ ਕੀ ਸੀਗਾ ਜੀ, ਉਹ ਬਹੁਤ ਹੀ ਵਧੀਆ ਮੇਰੇ ਲਈ ਇੱਕ ਗ੍ਰੇਟ ਐਕਸਪੀਰੀਅੰਸ ਸੀਗਾ, ਠੀਕ ਹੈ। ਸੋ ਸਿੰਪਲੀ ਤੁਸੀਂ ਕਹਿ ਸਕਦੇ ਹੋ। ਸੋ ਉਸ ਤੋਂ ਬਾਅਦ ਤੁਸੀਂ ਫਿਰ ਅਗਲੀ ਲਾਈਨ ਦੇ ਵਿੱਚ ਕੀ ਕਹਿ ਸਕਦੇ ਹੋ? ਕਹਿੰਦੇ ਦਾ ਮੈਮਰੀਜ਼ ਕੀ ਹੁੰਦੀਆਂ ਨੇ? ਆਪਣੀਆਂ ਯਾਦਗਾਰਾਂ। ਕਹਿੰਦੇ ਮੈਮਰੀਜ਼ ਵੀ ਮੇਡ ਟੂਗੇਦਰ ਆਰ ਸਮਥਿੰਗ ਆਈ ਵਿਲ ਚੈਰਿਸ਼ ਫॉर ਅ ਲੌਂਗ ਟਾਈਮ। ਸੋ ਕਹਿੰਦੇ ਜਿਹੜੀਆਂ ਸਾਡੀਆਂ ਉੱਥੇ ਯਾਦਗਾਰਾਂ, ਮੈਮਰੀਜ਼ ਬਣੀਆਂ, ਸੋ ਕਹਿੰਦੇ ਉਹਨੂੰ ਅਸੀਂ ਲੌਂਗ ਟਾਈਮ ਤੱਕ ਚੈਰਿਸ਼, ਮਤਲਬ ਕਿ ਤਰੋ ਤਾਜ਼ਾ ਰੱਖ ਸਕਦੇ ਹਾਂ। I have been reminiscing about our adventure. Reminiscing ਦਾ ਮਤਲਬ ਵੀ ਕੀ ਹੁੰਦਾ ਹੈ ਕਿ ਉਸ ਨੂੰ ਅਸੀਂ ਦੁਬਾਰਾ ਤੋਂ ਯਾਦ ਰੱਖ ਸਕਦੇ ਹਾਂ। And there's one particular photograph that I can't seem to locate in my collection. ਹੁਣ ਕੀ ਹੋਇਆ? ਕਹਿੰਦੇ ਵੀ ਜਿਹੜੀਆਂ ਫੋਟੋਗ੍ਰਾਫਸ ਖਿੱਚੀਆਂ ਸੀਗੀਆਂ ਉਹ ਮੇਰੇ ਕੋਲ ਨਹੀਂ ਹੈਗੀਆਂ। I can't seem ਦਾ ਮਤਲਬ ਵੀ ਮੈਂ ਉਹਨਾਂ ਨੂੰ ਮੈਨੂੰ find ਨਹੀਂ ਹੋਈਆਂ। ਸਿੰਪਲੀ ਲਿਖ ਸਕਦੇ ਹਾਂ I can't find to locate in my collection, ਵੀ ਮੇਰੀ ਕਲੈਕਸ਼ਨ ਦੇ ਵਿੱਚ ਉਹ ਫੋਟੋ ਹੀ ਨਹੀਂ ਜਿਹੜੀ ਆਪਣੀ ਸਾਰੀਆਂ ਮੈਮੋਰੀਜ਼ ਨੂੰ ਕੀ ਕਰਦੀ ਆ, ਫਰੈਸ਼ ਕਰਦੀ ਆ। ਸਿੰਪਲੀ ਪਹਿਲਾ ਗ੍ਰਾਫ ਤੁਸੀਂ ਸਿੰਪਲੀ ਵੀ ਲਿਖ ਸਕਦੇ ਹੋ, I hope this letter finds you well. It was a great experience with you.
ਨਾਓ ਤੁਸੀਂ ਸਿੰਪਲੀ ਲਿਖ ਦੋਗੇ ਆਈ ਐਮ ਰਾਈਟਿੰਗ ਦਿਸ ਲੈਟਰ। ਠੀਕ ਹੈ, ਕਾਦੇ ਲਈ ਲੈਟਰ ਲਿਖ ਰਹੇ ਹੋ ਉਹਨੂੰ ਸਿੰਪਲੀ ਦੱਸ ਦੋ ਵੀ ਆਪਾਂ ਕੀ ਕੀਤੀਆਂ ਸੀ, ਵੀ ਕਲੈਕਟ ਨੰਬਰ ਆਫ ਫੋਟੋਗ੍ਰਾਫ ਬਟ ਵਨ ਪਿਕਚਰ ਵਾਜ਼ ਮਿਸਡ, ਹਨਾ ਉਹ ਚੋਂ ਇੱਕ ਪਿਕਚਰ ਕੀ ਹੈ ਮਿਸ ਹੈ, ਜਾਂ ਆਈ ਕਾਂਟ seem to locate in my collection, ਉਹ ਫੋਟੋ ਮੈਨੂੰ ਆਪਣੀ ਕਲੈਕਸ਼ਨ ਚੋਂ ਨਹੀਂ ਮਿਲ ਰਹੀ। ਠੀਕ ਹੈ, ਹੁਣ ਉਹਦੇ ਬਾਰੇ ਤੁਸੀਂ ਸਾਰਾ ਅੱਗੇ ਐਕਸਪਲੇਨ ਕਰ ਦੋ। ਕਹਿੰਦੇ ਇਟਸ ਦਾ ਵਨ ਵੀ ਟੁਕ ਐਟ ਦਾ ਬਿਊਟੀਫੁਲ ਸਨਸੈਟ ਸਪੌਟ। ਹੁਣ ਤੁਹਾਨੂੰ ਕਿਉਂ ਚਾਹੀਦੀ ਹੈ, ਕਿਉਂਕਿ ਇੱਕ ਉਹ ਫੋਟੋ ਕੀ ਸੀ, ਬਹੁਤ ਹੀ ਵਧੀਆ ਸੀ ਜਦੋਂ ਸਨਸੈਟ ਹੋ ਰਿਹਾ ਸੀ। ਸਨਰਾਈਜ਼ ਦਾ ਮਤਲਬ ਸੂਰਜ ਦਾ ਉੱਗਣਾ, ਸਨਸੈਟ ਮਤਲਬ ਕਿ ਜਦੋਂ ਸੂਰਜ ਛਿਪਦਾ ਹੋਵੇ। ਠੀਕ ਹੈ, ਕਹਿੰਦੇ ਬਹੁਤ ਵਧੀਆ ਪਲੇਸ ਸੀ, ਓਵਰਲੁਕਿੰਗ ਦਾ ਮਾਊਂਟੇਨਸ ਦਿਖ ਰਹੇ ਸੀਗੇ, the colors and the views were absolutely breathtaking। ਸੋ ਕਹਿੰਦੇ ਉਹ ਕੀ ਸੀ, ਜਿਹੜਾ ਸਾਰਾ ਹੀ ਵਿਊ ਸੀ ਬਹੁਤ ਹੀ ਜ਼ਿਆਦਾ breathtaking ਸੀਗਾ। ਲਿਖ ਕੇ ਲਾਉਣਾ ਪੈਣਾ ਮੈਨੂੰ। ਸੋ ਅਗਲਾ ਪੈਰਾਗ੍ਰਾਫ ਹੁਣ ਕਿਵੇਂ ਬਣਾਵਾਂਗੇ ਆਪਾਂ, ਕਹਿੰਦੇ ਆਈ ਵਾਜ਼ ਹੋਪਿੰਗ ਯੂ ਕੁਡ ਡੂ ਮੀ ਅ ਫੇਵਰ। ਆਪਾਂ ਨੇ ਆ ਦੋਨੇ ਕੁਐਸਚਨ ਕਵਰ ਕਰਤੇ। ਤੁਸੀਂ ਆਪਣੇ ਫਰੈਂਡ ਨੂੰ ਪੁੱਛਣਾ ਕਿ ਉਹ ਤੁਹਾਨੂੰ ਫੋਟੋ ਭੇਜ ਦੇ, ਆਪਾਂ ਨੇ ਪਹਿਲੇ ਪੈਰਾਗ੍ਰਾਫ 'ਚ ਭੇਜਤਾ ਵੀ ਤੂੰ ਮੈਨੂੰ ਸੈਂਡ ਕਰ ਦੇ। ਕਿਉਂ ਤੁਹਾਨੂੰ ਉਹ ਚਾਹੀਦੀ ਹੈ, ਕਿਉਂਕਿ ਉਹ ਬਹੁਤ ਹੀ ਵਧੀਆ ਫੋਟੋ ਸੀਗੀ, ਉਹਦੇ ਵਿੱਚ ਆਪਣੀਆਂ ਮੈਮਰੀਜ਼ ਸੀਗੀਆਂ, ਪਲੱਸ ਬਿਊਟੀਫੁਲ ਸਨਸੈਟ ਹੋ ਰਿਹਾ ਸੀ, ਕਿਸੇ ਵੀ ਤਰ੍ਹਾਂ ਦੀ ਪਿਕਚਰ ਹੋ ਸਕਦੀ ਆ ਉਹ। ਦੈਨ ਕਹਿੰਦੇ ਹੁਣ ਕੀ ਹੈ, ਮੈਂ ਤੁਹਾਡੇ ਤੋਂ ਆਸ ਰੱਖਦਾ ਯੂ ਕੁਡ ਡੂ ਮੀ ਅ ਫੇਵਰ, ਤੁਸੀਂ ਮੇਰੇ ਲਈ ਕਹਿੰਦੇ ਇੱਕ ਫੇਵਰ ਕਰ ਸਕਦੇ ਹੋ ਜਾਂ ਮੇਰੀ ਹੈਲਪ ਕਰ ਸਕਦੇ ਹੋ। send me a copy of that specific photograph, ਉਸ particular photograph। ਦੇਖੋ ਇੱਥੇ word particular ਲੱਗਦਾ, ਇੱਥੇ ਲਿਖਤਾ specific, ਦੋਨਾਂ ਦਾ same meaning ਆ। ਸੋ ਕਹਿੰਦੇ ਉਹ ਫੋਟੋਗ੍ਰਾਫ ਤੁਸੀਂ ਮੈਨੂੰ ਸੈਂਡ ਕਰ ਦਿਓ। I need it, ਮੈਨੂੰ ਉਹਦੀ ਜ਼ਰੂਰਤ ਆ। Unfortunately ਕਹਿੰਦੇ ਕੀ ਹੋ ਗਿਆ, my camera malfunction and I lost a few photos। ਹੁਣ ਰੀਜ਼ਨ ਦੱਸਿਆ ਕਿ ਤੁਹਾਨੂੰ ਕਿਉਂ ਚਾਹੀਦੀ ਆ ਉਹ ਫੋਟੋ, ਕਿਉਂਕਿ ਉਹਨੇ ਪੁੱਛਿਆ ਸੀ ਨਾ ਵੀ ਤੁਹਾਨੂੰ ਉਹ ਫੋਟੋ ਦੀ ਕਾਪੀ ਕਿਉਂ ਚਾਹੀਦੀ ਹੈ। ਆਲਰੇਡੀ ਕਹਿੰਦੇ ਮੇਰੇ ਕੈਮਰਾ 'ਚ ਸੀਗੀਆਂ। ਅਨਫੋਰਚੂਨੇਟਲੀ ਵਰਡ ਆਪਾਂ ਉਦੋਂ ਹੀ ਲਗਾਉਂਦੇ ਆ ਜਦੋਂ ਆਪਣੀ ਕੋਈ ਬੈਡ ਸਿਚੁਏਸ਼ਨ ਹੋਵੇ, ਕੋਈ ਸੈਡ ਮੂਮੈਂਟ ਹੋਵੇ। ਪਰ ਕਹਿੰਦੇ ਬਦਕਿਸਮਤੀ ਨਾਲ ਕੀ ਹੋਇਆ, ਮੇਰਾ ਜਿਹੜਾ ਕੈਮਰਾ ਸੀ, ਦੇਖੋ ਜਦੋਂ ਕੋਈ ਵੀ ਆਪਾਂ ਇਲੈਕਟ੍ਰੋਨਿਕ ਆਈਟਮ ਨੂੰ ਇਹ ਦੱਸਣਾ ਹੋਵੇ ਨਾ ਵੀ ਉਹ ਸਹੀ ਨਹੀਂ ਚੱਲਦੀ, ਤਾਂ ਆਪਾਂ ਉਹਦੇ ਲਈ ਵਰਡ ਮਾਲ ਫੰਕਸ਼ਨ ਹੀ ਯੂਜ਼ ਕਰਦੇ ਹਾਂ। ਮਾਲ ਫੰਕਸ਼ਨ ਦਾ ਮਤਲਬ ਵੀ ਕੈਮਰਾ ਮੇਰਾ ਕੰਮ ਕਰਨਾ ਬੰਦ ਕਰਤਾ ਸੀ। ਕਹਿੰਦੇ ਮਾਈ ਕੈਮਰਾ ਮਾਲ ਫੰਕਸ਼ਨ ਐਂਡ ਆਈ ਲੋਸਟ ਅ ਫਿਊ ਫੋਟੋਜ਼। ਲੋਸਟ ਮਤਲਬ ਮੇਰੇ ਤੋਂ ਕੁਝ ਫੋਟੋਜ਼ ਕੀ ਹੋ ਗਈਆਂ, ਮਤਲਬ ਕਿ ਫਿਰ ਜਦੋਂ ਹੁਣ ਕੈਮਰਾ ਹੀ ਨਹੀਂ ਚੱਲਿਆ ਤਾਂ ਮੇਰੀਆਂ ਉਹ ਵੀ ਫੋਟੋਜ਼ ਵੀ ਲੋਸਟ ਹੋ ਗਈਆਂ, ਇਨਕਲੂਡਿੰਗ ਦਾ ਵਨ ਫਰੋਮ ਦਾ ਸਨਸੈਟ। ਸੋ ਉਹਨਾਂ ਦੇ ਵਿੱਚੋਂ ਹੀ ਇਹ ਸੀ। ਠੀਕ ਹੈ, ਆਈ ਐਮ ਰੀਅਲੀ ਬਮਡ ਅਬਾਊਟ ਇਟ, ਸੋ ਮੈਂ ਬਹੁਤ ਜ਼ਿਆਦਾ ਸੈਡ ਆ। ਬਮਡ ਦਾ ਮਤਲਬ ਇਹੀ ਆ, ਜਾਂ ਸਟ੍ਰੈਸ ਵਰਡ ਯੂਜ਼ ਕਰ ਸਕਦੇ ਹੋ। ਠੀਕ ਹੈ, ਆਈ ਐਮ ਰੀਅਲੀ ਸਟ੍ਰੈਸਡ ਅਬਾਊਟ ਇਟ, ਮੈਨੂੰ ਬਹੁਤ ਜ਼ਿਆਦਾ ਇਹਦੇ ਕਾਰਨ ਸਟ੍ਰੈਸਡ ਹੋ ਰਿਹਾ। ਕਹਿੰਦੇ ਐਂਡ ਆਈ ਨੋ ਦੈਟ ਯੂਅਰ ਕੈਮਰਾ ਕੈਪਚਰਡ ਦਾ ਮੂਮੈਂਟ ਪਰਫੈਕਟਲੀ, ਤੇ ਮੈਨੂੰ ਯਾਦ ਹੈ ਵੀ ਤੁਹਾਡਾ ਜਿਹੜਾ ਕੈਮਰਾ ਸੀ ਉਹ ਸਾਰੀਆਂ ਮੂਵਮੈਂਟ ਨੂੰ ਵਧੀਆ ਉਹ ਕਰ ਰਿਹਾ ਸੀ। ਐਂਡ ਆਈ ਵੁੱਡ ਲਵ ਟੂ ਹੈਵ ਦੈਟ ਫੋਟੋ ਟੂ ਕੰਪਲੀਟ ਮਾਈ ਕਲੈਕਸ਼ਨ। ਇਸ ਕਰਕੇ ਮੈਨੂੰ ਉਹ ਫੋਟੋ ਚਾਹੀਦੀ ਆ ਤਾਂ ਕਿ ਜਿਹੜੀ ਮੇਰੀ ਕਲੈਕਸ਼ਨ ਆ ਕੰਪਲੀਟ ਹੋ ਸਕੇ। ਐਂਡ ਟੂ ਰਿਲੀਵ ਦਾ ਜੋਇਸ ਟਾਈਮਸ ਵੀ ਸ਼ੇਅਰਡ, ਤਾਂ ਕਿ ਅਸੀਂ ਆਪਣਾ ਇੰਨਾ ਵਧੀਆ ਟਾਈਮ ਸਪੈਂਡ ਕੀਤਾ ਸੀ ਉਹਨੂੰ ਕਹਿੰਦੇ ਆਪਾਂ ਕੀ ਕਰ ਸਕੀਏ, ਦੁਬਾਰਾ ਰਿਵਾਈਵ ਕਰ ਸਕੀਏ, ਰਿਲੀਵ ਕਰ ਸਕੀਏ। ਰੀਲਾਈਵ ਦਾ ਮਤਲਬ ਵੀ ਦੁਬਾਰਾ ਯਾਦ ਕਰ ਸਕੀਏ। ਸੋ ਲਾਸਟ ਲਾਈਨ ਹਮੇਸ਼ਾ ਇਦਾਂ ਹੀ ਰਹਿ ਜਾਂਦੀ ਹੁੰਦੀ ਆ, ਲੁਕਿੰਗ ਫਾਰਵਰਡ ਟੂ ਹੀਅਰਿੰਗ ਫਰੋਮ ਯੂ ਸੂਨ ਐਂਡ ਥੈਂਕਸ ਅ ਲੋਟ, ਜਾਂ ਥੈਂਕਸ ਅ ਬੰਚ ਫॉर योर ਹੈਲਪ। ਬੰਚ ਦਾ ਮਤਲਬ ਵੀ ਹੁੰਦਾ ਥੈਂਕਸ ਅ ਲੋਟ, ਪਰ ਇਹ ਬੰਚ ਵਰਡ ਸਿਰਫ ਤੁਸੀਂ ਇਨਫੋਰਮਲ ਲੈਟਰ 'ਚ ਹੀ ਲਿਖ ਸਕਦੇ ਹੋ, ਟਾਸਕ 2 ਦੇ ਵਿੱਚ ਕਿਤੇ ਨਹੀਂ ਯੂਜ਼ ਕਰ ਸਕਦੇ। ਇਹ ਲੈਟਰ ਹੀ ਆਪਣਾ ਇਨਫੋਰਮਲ ਆ, ਤਾਂ ਇਹਦੇ ਵਿੱਚ ਇਨਫੋਰਮਲ ਵਰਡਸ ਲਿਖ ਸਕਦੇ ਸੀਗੇ। ਸੋ ਲਾਸਟ ਲਾਈਨ ਮੋਸਟ ਆਫ ਦਾ ਟਾਈਮ ਜਦੋਂ ਆਪਣੀ ਜਾਂ ਤਾਂ ਇਹ ਰਹਿੰਦੀ ਹੁੰਦੀ ਆ ਥੈਂਕਸ ਫॉर योर ਐਪਰੀਸੀਏਸ਼ਨ, ਜਾਂ ਥੈਂਕਸ ਫॉर योर ਹੈਲਪ, ਜਾਂ ਲੁਕਿੰਗ ਫਾਰਵਰਡ ਟੂ ਹੀਅਰਿੰਗ ਫਰੋਮ ਯੂ ਸੂਨ। ਇਹਦਾ ਮਤਲਬ ਕੀ ਹੁੰਦਾ ਕਿ ਤੁਹਾਡੇ ਰਿਪਲਾਈ ਦਾ ਮੈਂ ਜਲਦ ਵੇਟ ਕਰ ਰਹੀ ਹਾਂ। ਐਂਡ ਥੈਂਕਸ ਅ ਬੰਚ ਫॉर योर ਹੈਲਪ। ਠੀਕ ਹੈ ਜੀ, ਲਾਸਟ ਜਦੋਂ ਐਂਡਿੰਗ ਕਰਨੀ ਆਪਣੇ ਫਰੈਂਡ ਨੂੰ ਲੈਟਰ ਲਿਖਣ ਵੇਲੇ ਕਿਵੇਂ ਕਰਦੇ ਆ, ਵਾਰਮ ਰਿਗਾਰਡਸ ਐਂਡ ਤੁਹਾਡਾ ਨੇਮ ਮੈਂਸ਼ਨ ਕਰ ਸਕਦੇ ਹੋ। ਸੋ ਮੈਂ ਲੈਟਰ ਨੂੰ ਬਿਲਕੁਲ ਸਿੰਪਲ ਵੇ ਨਾਲ ਵੀ ਦੱਸਿਆ ਤੇ ਟਫ ਵੇ ਨਾਲ ਵੀ ਦੱਸਿਆ। ਹੁਣ ਜਿਹੜੇ ਸਟੂਡੈਂਟ ਚਾਹੁੰਦੇ ਕਿ ਅਸੀਂ ਸਿੰਪਲ ਲਿਖਣਾ, ਉਹ ਬਿਲਕੁਲ ਸਿੰਪਲ ਲਿਖ ਸਕਦੇ ਆ, ਤੇ ਜਿਹੜਿਆਂ ਨੂੰ ਲੱਗਦਾ ਕਿ ਨਹੀਂ ਅਸੀਂ ਥੋੜੀ ਜਿਹੀ ਕ੍ਰੀਏਟਿਵਿਟੀ ਜ਼ਿਆਦਾ ਐਡ ਕਰਨੀ ਆ,
ਤਾਂ ਉਹ ਇਹ vocab ਦੇ ਨਾਲ ਕਰ ਸਕਦੇ ਆ। ਠੀਕ ਹੈ ਜੀ, ਕਲੀਅਰ ਹੈ? ਕਿਸੇ ਨੇ ਕੋਈ ਡਾਊਟ ਪੁੱਛਣਾ ਹੈ ਤਾਂ ਪੁੱਛ ਸਕਦੇ ਹੋ। ਕੁਛ ਵੀ ਨਹੀਂ ਸਮਝ ਆਇਆ ਲੈਟਰ ਦੇ ਵਿੱਚੋਂ ਤਾਂ ਤੁਸੀਂ ਦੁਬਾਰਾ ਮੈਨੂੰ ਪੁੱਛ ਸਕਦੇ ਹੋ, ਤੁਹਾਡੇ ਕੋਲ ਟਾਈਮ ਹੈ। ਰੀਡ ਕਰੋ ਦੁਬਾਰਾ ਕੁਐਸਚਨ ਸਟੇਟਮੈਂਟ ਨੂੰ, ਐਂਡ ਇਹ ਚੀਜ਼ ਦੇਖਣੀ ਹੈ ਕਿ ਆਪਾਂ ਸਾਰੇ ਕੁਐਸਚਨਸ ਕਵਰ ਕੀਤੇ ਆ ਜਾਂ ਨਹੀਂ ਕੀਤੇ ਹੋਏ। ਠੀਕ ਹੈ, ਲੈਟਰ ਦੇ ਵਿੱਚ ਉੱਪਰ ਨੀਚੇ ਕੁਐਸਚਨਸ ਕਵਰ ਕਰ ਸਕਦੇ ਆ, ਬਟ ਕੁਐਸਚਨਸ ਸਾਰੇ ਕਵਰ ਕਰਨੇ ਆ। ਹੁਣ ਤੁਹਾਡਾ ਹੋਮਵਰਕ ਵੀ ਇਹੀ ਆ ਵੀ ਤੁਸੀਂ ਇਹਨੂੰ ਆਪਣੇ ਵਰਡਿੰਗ ਦੇ ਵਿੱਚ ਲਿਖ ਕੇ ਮੈਨੂੰ ਭੇਜਣਾ। ਤਾਂ ਹੀ ਕਰਕੇ ਮੈਂ ਤੁਹਾਨੂੰ ਕੁਐਸਚਨ ਹੈ ਜਿਹੜਾ ਸਕਰੀਨ ਤੇ ਸ਼ੇਅਰ ਕੀਤਾ, ਤੁਸੀਂ ਇਹਦਾ ਸਕਰੀਨਸ਼ਾਟ ਲਓ ਤੇ ਤੁਸੀਂ ਇਹਦਾ ਆਪਣੀ ਵਰਡਿੰਗ 'ਚ ਓਨ ਆਨਸਰ ਲਿਖਣਾ। ਵੀ ਤੁਸੀਂ ਕਿਤੇ ਆਪਣੇ ਫਰੈਂਡ ਨਾਲ ਗਏ ਸੀ ਟ੍ਰਿਪ ਦੇ ਉੱਤੇ, ਤੁਸੀਂ ਕੁਝ ਫੋਟੋਗ੍ਰਾਫਸ ਕਲਿੱਕ ਕੀਤੀਆਂ ਸੀਗੀਆਂ, ਠੀਕ ਹੈ, ਤੇ ਹੁਣ ਤੁਸੀਂ ਆਪਣੇ ਫਰੈਂਡ ਨੂੰ ਲੈਟਰ ਲਿਖ ਕੇ ਉਹ ਤੋਂ ਉਹ ਫੋਟੋਗ੍ਰਾਫ ਸੈਂਡ ਕਰਵਾਉਣੀ ਹੈ। ਤੁਹਾਨੂੰ ਉਸ ਫੋਟੋਗ੍ਰਾਫ ਦੀ ਜ਼ਰੂਰਤ ਕਿਉਂ ਪਈ, ਠੀਕ ਹੈ, ਉਹ ਰੀਜ਼ਨ ਦੱਸਣਾ ਵੀ ਗੁੰਮ ਗਈ ਜਾਂ ਕੀ ਹੋਇਆ ਫੋਟੋਗ੍ਰਾਫ ਦੇ ਨਾਲ। ਨੈਕਸਟ ਹੈ ਟੈਲ ਯੂਅਰ ਫਰੈਂਡ ਵਟ ਹੈਪਨ ਟੂ ਯੂਅਰ ਕਾਪੀ ਆਫ ਇਟ, ਮਤਲਬ ਕਿ ਜਿਹੜੀ ਤੁਹਾਡੇ ਕੋਲ ਫੋਟੋ ਸੀ ਉਹਦੇ ਨਾਲ ਕੀ ਹੋਇਆ। ਠੀਕ ਹੈ, ਪਰਟੀਕੂਲਰ ਫੋਟੋਗ੍ਰਾਫ ਕਿਉਂ ਚਾਹੀਦੀਆਂ, ਕਿਉਂਕਿ ਇਕੱਠੀਆਂ ਮੈਮੋਰੀਜ਼ ਸੀਗੀਆਂ, ਤੁਸੀਂ ਟਾਈਮ ਸਪੈਂਡ ਕੀਤਾ ਸੀ। ਜਿਹੜੀ ਫੋਟੋ ਸੀਗੀ ਉਹ ਬਹੁਤ ਜ਼ਿਆਦਾ ਵਧੀਆ ਸੀ, ਸਨਸੈਟ ਹੋ ਰਿਹਾ, ਜਿਵੇਂ ਸਨਰਾਈਜ਼ ਹੋ ਰਿਹਾ ਸੀਗਾ ਜਾਂ ਬਿਊਟੀਫੁਲ ਵਿਊ ਆ ਰਿਹਾ ਸੀਗਾ। ਠੀਕ ਹੈ, ਸੋ ਸਿੰਪਲੀ ਤਾਂ ਕਰਕੇ ਚਾਹੀਦੀ ਆ। ਸਿੰਪਲੀ ਇਹ ਲਾਈਨ ਵੀ ਲਿਖ ਸਕਦੇ ਹੋ ਵੀ ਜਿਹੜੀ ਮੇਰੀ ਕਲੈਕਸ਼ਨ ਹੈ ਵੀ ਇਹਨਾਂ ਫੋਟੋਗ੍ਰਾਫ ਤੋਂ ਬਿਨਾਂ ਕੀ ਹੈ, ਇਨਕੰਪਲੀਟ ਹੈ ਵੀ। ਠੀਕ ਹੈ, ਵੀ ਮੇਰੀ ਜਿਹੜੀ ਕਲੈਕਸ਼ਨ ਸੀ ਉਹ ਕੰਪਲੀਟ ਨਹੀਂ ਸੀ, ਸੋ ਦੈਟਸ ਵਾਈ ਤੁਸੀਂ ਸਿੰਪਲੀ ਕਹਿ ਸਕਦੇ ਹੋ। ਸੋ ਸਾਰਾ ਲੈਟਰ ਸਟਾਰਟ ਵੀ ਕਿੱਦਾਂ ਕਰਨਾ ਹੈ, ਡੀਅਰ ਫਰੈਂਡ ਦੇ ਨੇਮ ਤੋਂ ਕਰਨਾ ਹੈ, ਪਹਿਲੀ ਲਾਈਨ ਸੇਮ ਇਹੀ ਰਹੂਗੀ, ਐਂਡ ਲਾਸਟ ਜਦੋਂ ਐਂਡਿੰਗ ਕਰਨੀ ਹੈ ਤਾਂ ਵੀ ਤੁਹਾਡੀ ਐਂਡਿੰਗ ਕੀ ਆ, ਸੇਮ ਇਸੇ ਲਾਈਨ ਤੋਂ ਹੋਏਗੀ। ਇੱਥੇ ਥੈਂਕਸ ਅਲੋਟ ਕਹਿ ਸਕਦੇ ਹੋ ਜਾਂ ਥੈਂਕ ਯੂ ਵੈਰੀ ਮੱਚ ਕਹਿ ਸਕਦੇ ਹੋ, ਐਂਡ ਐਂਡਿੰਗ ਅਗੇਨ ਵਾਰਮ ਰਿਗਾਰਡਸ। ਇੱਥੇ ਯੂਅਰ ਨੇਮ, ਤੁਸੀਂ ਖੁਦ ਦਾ ਨੇਮ ਐਡ ਕਰ ਦਿਓ। ਅਗੇਨ ਮੈਂ ਪੁੱਛ ਰਹੀ ਹਾਂ ਕਿ ਕਿਸੇ ਸਟੂਡੈਂਟ ਨੂੰ ਕੋਈ ਵੀ ਡਾਊਟ ਹੈ ਤਾਂ ਤੁਸੀਂ ਮੈਨੂੰ ਦੁਬਾਰਾ ਪੁੱਛ ਸਕਦੇ ਹੋ। ਹਾਂਜੀ ਮੈਮ ਫॉर ए लॉन्ग टाइम ਤੋਂ ਪਹਿਲਾਂ ਜਿਹੜਾ ਵਰਡ ਲਿਖਿਆ ਹੈ ਮੈਮ ਇਹਦਾ ਫॉर ਅ ਕੀ ਮਤਲਬ? ਲੌਂਗ, ਕਿਹੜਾ ਜੀ ਫॉर ਅ ਲੌਂਗ ਟਾਈਮ? ਪਹਿਲੇ ਸੈਕਿੰਡ ਪੈਰਾਗ੍ਰਾਫ ਲਾਈਨ 'ਚ ਹਾਂਜੀ। It was such a pleasure going on a trip. The memories we made together. ਚੈਰਿਸ਼, ਚੈਰਿਸ਼ ਦਾ ਮਤਲਬ ਹੁੰਦਾ ਹੈ ਕਿ ਆਪਣੀਆਂ ਯਾਦਾਂ ਨੂੰ ਤਰੋਤਾਜ਼ਾ ਕਰਨਾ, ਲਾਈਕ ਰਿਫਰੈਸ਼ ਕਰ ਲੈਣਾ ਉਹਨਾਂ ਮੂਮੈਂਟਸ ਨੂੰ। ਠੀਕ ਹੈ, ਕਹਿੰਦੇ ਆਈ ਓਕੇ ਵਿਲ ਮੈਮ। ਚੈਰਿਸ਼ ਫॉर ਅ ਲੌਂਗ ਟਾਈਮ, ਵੀ ਮੈਂ ਉਹਨਾਂ ਯਾਦਾਂ ਨੂੰ, ਮੈਮੋਰੀਜ਼ ਨੂੰ ਬਹੁਤ ਲੌਂਗ ਟਾਈਮ ਦੇ ਲਈ ਕਹਿੰਦੇ ਕੀ ਰੱਖ ਸਕਦਾ, ਰਿਫਰੈਸ਼ ਰੱਖ ਸਕਦਾ। ਠੀਕ ਹੈ, ਸੋ ਇਹ ਵਰਡ ਇੱਥੇ ਤਾਂ ਯੂਜ਼ ਕੀਤਾ ਗਿਆ ਚੈਰਿਸ਼। ਰਿਫਰੈਸ਼ ਵਰਡ ਵੀ ਯੂਜ਼ ਕਰ ਸਕਦੇ ਹੋ। ਠੀਕ ਹੈ, ਅਗੇਨ ਸਟੂਡੈਂਟਸ ਅਗਰ ਕਿਸੇ ਨੂੰ ਕੋਈ ਡਾਊਟ ਆ ਤਾਂ ਤੁਸੀਂ ਦੁਬਾਰਾ ਪੁੱਛ ਸਕਦੇ ਹੋ। ਤੁਸੀਂ ਇਹਨੂੰ ਓਨ ਵਰਡਿੰਗ, ਆਪਣੀ ਵਰਡਿੰਗ ਦੇ ਵਿੱਚ ਲਿਖਣਾ ਹੈ। ਕਲੀਅਰ ਹੈ ਜੀ? ਇਹ ਕਰੀਏ ਸਟਾਰਟ ਫਿਰ ਰੀਡਿੰਗ। ਯੈਸ ਮੈਮ। ਓਕੇ, ਸੋ ਸਕਰੀਨਸ਼ਾਟ ਲੈ ਲਓ ਜੀ ਸਾਰੇ ਇਸ ਕੁਐਸਚਨ ਦਾ। ਹਾਂਜੀ ਧਿਆਨ ਨਾਲ ਦੇਖੋ, ਹੁਣ ਆਪਣੀ ਰੀਡਿੰਗ ਸੀਗੀ ਲਾਸਟ ਪੈਸੇਜ। ਮੈਂ ਤੁਹਾਨੂੰ ਕੱਲ ਕਿਹਾ ਸੀ ਕਿ ਇਹਨੂੰ ਤੁਸੀਂ ਖੁਦ ਅਟੈਂਪਟ ਕਰ ਲਿਓ, ਰਾਇਲ ਬੋਟੈਨਿਕ ਗਾਰਡਨਸ ਦੇ ਉੱਤੇ। ਸੋ ਬਹੁਤ ਹੀ ਇੰਟਰਸਟਿੰਗ ਜੀ ਰੀਡਿੰਗ ਸੀਗੀ ਐਂਡ ਬਹੁਤ ਈਜ਼ੀ ਵੀ ਸੀਗੀ। ਸੋ ਆਪਾਂ ਦੇਖਦੇ ਹਾਂ ਇਹਦੇ ਕੁਐਸਚਨ। ਇੱਕ ਵਾਰੀ ਮੈਂ ਤੁਹਾਨੂੰ ਆਨਸਰ ਦੱਸ ਦਿੰਦੀ ਹਾਂ, ਐਂਡ ਜਿਹੜਾ ਜਿਹੜਾ ਫਿਰ ਤੁਹਾਡਾ ਡਾਊਟ ਹੋਇਆ ਜਾਂ ਫਿਰ ਇਹਨੂੰ ਕਰ ਲੈਂਦੇ ਆ ਕਲਾਸ ਦੇ ਵਿੱਚ। ਅਗਰ ਤੁਸੀਂ ਅਟੈਂਪਟ ਨਹੀਂ ਕੀਤੀ ਦੱਸੋ, ਅਟੈਂਪਟ ਕੀਤੀ ਹੈ? ਯੈਸ ਮੈਮ।
ਸਾਰਿਆਂ ਨੇ ਅਟੈਂਪਟ ਕੀਤੀ ਹੋਈ ਹੈ ਜੀ? नहीं मैम मैं नहीं करी थी, मैं एक्चुअली सो बीमार थी मैम। ਓਕੇ ਆਨਸਰਸ ਸੁਣੋ, ਬਹੁਤ ਹੀ ਵਧੀਆ ਇੰਟਰਸਟਿੰਗ ਜੀ ਰੀਡਿੰਗ ਸੀ। 27 ਦਾ ਆਨਸਰ ਆਉਣਾ ਸੀ AS। ਠੀਕ ਹੈ, AS ਦਾ ਮਤਲਬ ਕੀ ਸੀਗਾ, ਇਧਰੋਂ ਦੇਖੋ। ਉਹਨਾਂ ਨੇ ਕਿਹਾ ਸੀ ਵੀ ਆਹ ਲਿਸਟ ਚੋਂ ਆਨਸਰ ਲਗਾਉਣੇ ਆ। AS ਦਾ ਮਤਲਬ ਸੀ ਆਰਥਰਸ ਸੀਟ, ਹਨਾ। ਸੋ ਇਹਦਾ ਮਤਲਬ ਆਪਾਂ ਨੂੰ ਇਹ ਪਹਿਲਾਂ ਸਾਰੇ ਹੈਡਿੰਗਸ ਪੜ੍ਹ ਲੈਣੇ ਸੀ, ਜਿਵੇਂ RB ਆ, PB ਆ, AS ਆ, PS ਦਾ ਮਤਲਬ ਕੀ SH ਦਾ, K ਦਾ, CH, WL, CP। ਹੁਣ ਜੇ ਏਦਾਂ 3 ਟਾਈਪ ਆਫ ਕੁਐਸਚਨਸ ਹੋਣ, ਇਹ ਨਹੀਂ ਹੈਗਾ ਕਿ ਮੈਂ 27ਵੇਂ ਕੁਐਸਚਨ ਤੋਂ ਹੀ ਸ਼ੁਰੂ ਕਰਾਂ, ਨਹੀਂ। ਮੈਂ ਕੀ ਸ਼ੁਰੂ ਕਰਨਾ ਸੀ, ਮੈਂ ਪਹਿਲੇ ਪੈਰਾਗ੍ਰਾਫ ਤੋਂ ਰੀਡ ਕਰਨਾ ਸਟਾਰਟ ਕਰਨਾ ਸੀਗਾ। ਹੁਣ ਮੇਰਾ ਪਹਿਲਾ ਪੈਰਾਗ੍ਰਾਫ ਦੇ ਵਿੱਚੋਂ ਮੇਰਾ ਕਿਹੜਾ ਆਨਸਰ ਮਿਲਣਾ ਸੀ, ਉੱਥੋਂ ਸਟਾਰਟਿੰਗ ਕਰਨੀ ਸੀ। ਕਿਉਂਕਿ ਪਹਿਲਾਂ ਉਹਨਾਂ ਨੇ ਗੱਲ ਕੀਤੀ ਹੈ ਪ੍ਰਿੰਸ ਸਟਰੀਟ ਗਾਰਡਨਸ ਦੀ, ਮਤਲਬ ਕਿ PS ਦੀ ਗੱਲ ਪਹਿਲਾਂ ਹੋਈ ਹੈ, ਤੇ ਉਹ ਤੋਂ ਪਹਿਲਾਂ ਮੈਂ ਆਹ ਪੈਰਾਗ੍ਰਾਫ ਵੀ ਰੀਡ ਕਰਨਾ ਸੀ। ਕਿਉਂਕਿ ਕਦੇ ਵੀ ਮੈਂ ਕੁਐਸਚਨ ਵਾਈਜ਼ ਨਹੀਂ ਆਨਸਰ ਕਰਨੇ ਹੁੰਦੇ, ਮੈਂ ਪੈਰਾਗ੍ਰਾਫ ਵਾਈਜ਼ ਹੀ ਰੀਡ ਕਰਕੇ ਆਨਸਰ ਲਗਾਉਣਾ ਹੁੰਦਾ। ਹੁਣ ਇਹ ਤਾਂ ਵੈਸੇ ਹੀ ਉਹਨਾਂ ਨੇ ਪਹਿਲਾ ਪੈਰਾਗ੍ਰਾਫ ਦਿੱਤਾ ਸੀ ਆਪਾਂ ਨੂੰ ਵੀ ਪ੍ਰਿੰਸ ਸਟਰੀਟ ਹੈ ਤੇ ਲੋਕੇਸ਼ਨ। ਹੁਣ ਆਪਣਾ ਇੱਥੋਂ ਸਟਾਰਟ ਹੋਇਆ ਸੀ ਮੇਨ ਗੱਲ ਤਾਂ। ਹੁਣ ਇਹਦੇ ਵਿੱਚੋਂ ਆਪਾਂ ਨੂੰ ਪੈਰਾਗ੍ਰਾਫ ਚੋਂ 2 ਕੁਐਸਚਨਸ ਦੇ ਆਨਸਰ ਮਿਲ ਗਏ ਸੀ, 31 ਤੇ 34 ਦਾ। ਮੈਂ ਦੋਨੋਂ ਹੀ ਕਲੀਅਰ ਕਰਾਉਣੀ ਆ। ਐਂਡ 38 ਤੇ 35 ਦਾ, ਮਤਲਬ ਕਿ ਪਹਿਲੇ ਪੈਰਾਗ੍ਰਾਫ ਤੋਂ 4 ਕੁਐਸਚਨ ਮਿਲ ਰਹੇ ਸੀ। ਕੀ ਕਿਹਾ ਹੋਇਆ, ਕਹਿੰਦੇ ਅਰਲੀਅਰ ਇਨ ਦਾ 20th century this area was infamous Norlock, an open sewer replaced each day by slop thrown down from the slum dwellings. Now however it's the green heart of green heart ਦਾ ਮਤਲਬ ਕੀ ਹੁੰਦਾ ਬੱਚੇ, ਹਾਰਡ ਵਰਡ ਆਪਾਂ ਯੂਜ਼ ਕਰਦੇ ਹਾਂ ਕਿ ਕੋਈ ਚੀਜ਼ ਸੈਂਟਰ ਦੇ ਵਿੱਚ ਆ। ਹਾਰਟ ਆਫ ਦਾ ਟਾਊਨ, ਠੀਕ ਹੈ, ਜਿਵੇਂ ਕਿਊ ਕਾਰਡ ਚ ਮੈਂ ਵਰਡਿੰਗ ਯੂਜ਼ ਕੀਤੀ ਹੋਈ ਆ। ਹਾਰਟ ਆਫ ਦਾ ਟਾਊਨ ਮਤਲਬ ਕਿ ਮਿਡਲ ਦੇ ਵਿੱਚ, ਸੈਂਟਰ ਦੇ ਵਿੱਚ। Position where the river would normally be and divided into east and west by the mound. Home to the National Gallery and the Royal Scottish Academy. Lotus with the lager, senior citizens on benches, Italian teens were with the daft wee backpacks. All our life is here, says Pete Irwin. It's the place I go to for a bit of peace and quiet. Shanti di calmness ਦੱਸੀ ਹੋਈ ਹੈ and love the old fashioned merry-go-round in the children's age. ਹੁਣ ਕਦੇ ਵੀ ਜਦੋਂ ਤੁਹਾਨੂੰ 3 ਟਾਈਪ ਆਫ ਕੁਐਸਚਨ ਹੋਣ, ਮੈਂ ਕੀ ਕਹਿੰਦੀ ਹੁੰਦੀ ਕਿ ਆਪਾਂ ਨੇ ਹਰੇਕ ਕੁਐਸਚਨ ਟਾਈਪ ਦੇ 2-2 ਕੁਐਸਚਨ, ਇਹ ਤਾਂ ਆਪਾਂ ਨੂੰ ਸਾਰੇ ਰੀਡ ਕਰਨੇ ਪੈਣੇ ਸੀ, ਨਾਮ ਰੀਡ ਕਰਕੇ ਨਾਲ ਕੁਐਸਚਨ ਲੱਭਣਾ ਸੀ। ਇਹ ਆਪਾਂ ਦੇਖ ਲੈਣੇ ਸੀ ਵੀ ਕੋਈ ਆਪਾਂ ਨੂੰ ਲਾਈਕ ਪਲੇਸਿਸ ਦੇਖਣੀਆਂ ਸੀਗੀਆਂ, ਇਹ ਦੇਖ ਲੈਣੇ ਸੀ। 3 ਹੀ ਕੁਐਸਚਨ ਸੀ। ਪਹਿਲਾ ਹੀ ਕੁਐਸਚਨ ਪ੍ਰਿੰਸ ਗਾਰਡਨ ਤੇ ਆ, ਕਹਿੰਦੇ ਪ੍ਰਿੰਸ ਗਾਰਡਨ ਇਜ਼ ਔਨ ਦਾ ਪ੍ਰਿੰਸ ਸਟਰੀਟ, ਪ੍ਰਿੰਸ ਸਟਰੀਟ ਦੇ ਉੱਤੇ ਬਣਿਆ ਹੋਇਆ। ਠੀਕ ਹੈ, ਹੁਣ ਆਪਾਂ ਨੇ 31 ਕੁਐਸਚਨ ਕਲੀਅਰ ਹੋਇਆ ਇੱਥੋਂ। ਕਹਿੰਦੇ 31 ਕੀ ਆ, a place has a gallery and an academy in the middle of it. ਗੈਲਰੀ ਵੀ ਹੈਗੀ ਆ, ਮਿਡਲ ਦੇ ਲਈ ਉਹਨੇ ਕੀਵਰਡ ਯੂਜ਼ ਕਰਤਾ ਹਾਰਟ। ਤੇ ਇਹਦੇ ਵਿੱਚ ਮੇਰਾ 34 ਕੁਐਸਚਨ ਵੀ ਕਲੀਅਰ ਹੋ ਗਿਆ। 34 ਦੇ ਵਿੱਚ ਕੀ ਦਿੱਤਾ ਹੋਇਆ, 34 ਦੇ ਵਿੱਚ ਆਪਾਂ ਨੂੰ ਫਿਲਿਪ ਦੀ ਆਨਸਰ ਲਗਾਉਣਾ ਸੀ। 34 ਮੇਰਾ ਕੁਐਸਚਨ ਕਹਿ ਰਿਹਾ ਸੀਗਾ, ਕਹਿੰਦੇ ਪਲੇਸ ਦੱਸਣੀ ਆ ਤੁਸੀਂ, ਠੀਕ ਹੈ, ਵੀ ਪਲੇਸ ਕਿਹੜੀ ਬਣੀ ਹੋਈ ਹੈ ਇੱਥੇ। ਪਲੇਸ ਕੀ ਸੀ, ਪ੍ਰਿੰਸਸ ਸਟਰੀਟ ਗਾਰਡਨ ਸੀਗੀ ਇੱਥੇ, ਆਹ ਵਾਲੀ ਪਲੇਸ ਨੀਅਰ ਪ੍ਰਿੰਸਸ ਸਟਰੀਟ ਆ, ਤਾਂ ਡੈਫੀਨੇਟਲੀ ਮੇਰਾ ਆਨਸਰ ਇੱਥੇ ਕੀ ਆ ਜਾਊਗਾ, ਪ੍ਰਿੰਸਸ ਸਟਰੀਟ ਗਾਰਡਨ। ਹੁਣ ਇੱਥੇ ਟਾਈਮ ਕੀ ਆ, ਹੁਣ ਟਾਈਮ ਕਿੱਥੋਂ ਪਤਾ ਲੱਗੂ, ਜਿਹੜੇ ਅੱਗੇ ਉਹਨੇ ਟਾਈਮਿੰਗ ਦਿੱਤੀ ਹੋਈ ਸੀ ਪੈਰਾਗ੍ਰਾਫ, ਹਰੇਕ ਪੈਰਾਗ੍ਰਾਫ ਦੇ ਐਂਡ ਤੇ ਲੋਕੇਸ਼ਨ ਤੇ ਟਾਈਮ ਦਿੱਤਾ ਗਿਆ ਸੀ। ਹੁਣ ਦੇਖੋ ਜੀ, ਉਹਨਾਂ ਨੇ ਆਪਾਂ ਨੂੰ ਹਰੇਕ ਪੈਰਾਗ੍ਰਾਫ ਦੇ ਐਂਡ ਤੇ ਦਿੱਤਾ ਹੋਇਆ ਸੀ। ਹੁਣ ਆਹ ਵਾਲਾ ਆਪਾਂ ਰੀਡ ਕਰ ਲਿਆ, ਇਹ ਚੋਂ 2 ਕੁਐਸਚਨ ਮਿਲ ਗਏ, ਅਗਲੇ 2 ਇਹ ਚੋਂ ਮਿਲ ਗਏ। ਕਹਿੰਦੇ ਪੈਰਲਲ ਟੂ ਪ੍ਰਿੰਸਸ ਸਟਰੀਟ। ਪੈਰਲਲ ਦਾ ਬੱਚੇ ਮਤਲਬ ਕੀ ਹੁੰਦਾ ਕਿ ਤੁਹਾਡੇ ਕੋਈ ਚੀਜ਼ ਸਾਹਮਣੇ ਬਣੀ ਹੋਈ ਹੈ, ਪੈਰਲਲ ਹੈ, ਵੀ ਪੈਰਲਲ ਹੀ ਚੱਲ ਰਿਹਾ, ਦੋਨੋਂ ਸਾਈਕਲ ਜਾਂ ਦੋਨੋਂ ਕਾਰਾਂ ਬਿਲਕੁਲ ਇੱਕ ਦੂਜੇ ਦੇ ਸਾਹਮਣੇ ਚੱਲ ਰਹੀਆਂ ਨੇ, ਉਹਨੂੰ ਬੋਲਦੇ ਆ ਪੈਰਲਲ। ਕੁਐਸਚਨ ਕੀ ਕਹਿ ਰਿਹਾ, ਕਹਿੰਦੇ ਪ੍ਰਿੰਸ ਸਟਰੀਟ ਦੇ ਉੱਤੇ ਬਣੀ ਹੋਈ ਸੀਗੀ, ਫਿਰ ਆਨਸਰ ਮੇਰਾ ਕੀ ਹੋ ਗਿਆ, ਫਾਲਸ। ਉਹ ਕਹਿੰਦੇ ਪੈਰਲਲ ਹੈ, ਉਹ ਕਹਿੰਦੇ ਵੀ ਨਹੀਂ, ਪ੍ਰਿੰਸਸ ਗਾਰਡਨ ਇਜ਼ ਔਨ ਪ੍ਰਿੰਸਸ ਸਟਰੀਟ। ਇਹਦੇ ਕਾਰਨ ਮੇਰਾ ਇੱਕ ਕੁਐਸਚਨ ਮੈਨੂੰ 38 ਮਿਲ ਗਿਆ। ਤੇ ਇਹਦੇ ਵਿੱਚੋਂ ਟਾਈਮ ਚੂਜ਼ ਕਰਨਾ ਸੀ। ਹੁਣ ਬਹੁਤਿਆਂ ਨੂੰ ਟਾਈਮ ਦੇ ਵਿੱਚ ਏਦਾਂ ਕਨਫਿਊਜ਼ਨ ਹੋਣੀ ਸੀ ਕਿਉਂਕਿ ਉਹਨਾਂ ਨੇ ਵੈਨ ਤੋਂ ਬਾਅਦ ਨਾ ਡਾਊਨ ਟੂ ਡਸਕ ਲਿਖਿਆ। ਡਾਊਨ ਟੂ ਡਸਕ ਵਰਡ ਆਪਾਂ ਸਪੀਕਿੰਗ 'ਚ ਯੂਜ਼ ਕਰਦੇ ਹਾਂ, ਸਵੇਰ ਤੋਂ ਲੈ ਕੇ ਸ਼ਾਮ ਤੱਕ। ਡਾਊਨ ਹੁੰਦਾ ਮਾਰਨਿੰਗ, ਡਸਕ ਹੁੰਦੀ ਹੈ ਈਵਨਿੰਗ। ਸੋ ਆਨਸਰ ਕੀ ਆ ਗਿਆ ਮੇਰਾ ਫਿਲਿਪ ਦਾ, ਡਾਊਨ ਟੂ ਡਸਕ। 4 ਕੁਐਸਚਨ ਮੇਰੇ ਇੱਕ ਪੈਰਾਗ੍ਰਾਫ ਨੇ ਕੰਪਲੀਟ ਕਰਤੇ। ਦੇਖਣ ਨੂੰ ਹੀ ਡਰ ਲੱਗਦਾ ਹੁੰਦਾ, ਇਹ ਕੁਐਸਚਨਸ ਕਰਨੇ ਦੇ ਲਈ ਬਹੁਤ ਈਜ਼ੀ ਹੁੰਦੇ ਆ। ਦੇਖੋ ਧਿਆਨ ਨਾਲ, ਹੁਣ ਇਹ ਕੁਐਸਚਨ ਹੋ ਗਿਆ, ਪ੍ਰਿੰਸਸ ਸਟਰੀਟ ਗਾਰਡਨ ਹੋ ਗਿਆ,
ਇੱਥੇ ਟਾਈਮ ਹੋ ਗਿਆ dawn to dusk। ਆਹ ਕੁਐਸਚਨ ਵੀ ਮੇਰਾ ਕਲੀਅਰ ਕਰਤਾ। ਕਹਿੰਦੇ ਪ੍ਰਿੰਸੈਸ ਗਾਰਡਨ ਕੀ ਆ, ਪ੍ਰਿੰਸੈਸ ਸਟਰੀਟ ਦੇ ਉੱਤੇ ਬਣਿਆ ਹੋਇਆ। ਉਹ ਕਹਿੰਦੇ ਉੱਤੇ ਨਹੀਂ ਬਣਿਆ ਹੋਇਆ, ਉਹਦੇ ਸਾਹਮਣੇ ਆ, ਪੈਰਲਰ ਆ। ਠੀਕ ਹੈ, ਹੁਣ ਅਗਲਾ ਕੁਐਸਚਨ ਇਹਦਾ ਪੜ੍ਹ ਲਓ। ਮਿਡੋ ਗੋਲਫ ਦੀ ਗੱਲ ਹੋਈ ਆ, ਜਿੱਥੇ ਮਿਡੋ ਵਰਡ ਮਿਲ ਗਿਆ, ਲਾਈਕ ਆਪਾਂ ਨੂੰ ਹੈਡਿੰਗ ਹੀ ਦਿੱਤੇ ਹੋਇਆ, ਇਹ ਚ ਆਪਾਂ ਨੂੰ ਜ਼ਿਆਦਾ ਉਹੀ ਨਹੀਂ ਹੋਣ ਦੀ ਜ਼ਰੂਰਤ। ਇੱਕ ਆਰਥਰ ਦੀ ਗੱਲ ਕੀਤੀ ਹੋਈ ਆ, ਠੀਕ ਹੈ, ਆਰਥਰ ਸੀਟ। ਹੁਣ ਆਪਾਂ ਅਗਲੇ ਪੈਰਾਗ੍ਰਾਫ ਤੇ ਜਾਂਦੇ ਆ। ਮੈਂ ਪ੍ਰਿੰਸੈਸ ਸਟਰੀਟ ਗਾਰਡਨ ਵਾਲਾ ਹੀ ਪੜ੍ਹਿਆ ਹਾਲੇ। ਹੁਣ ਉਸ ਤੋਂ ਅਗਲਾ ਪੜ੍ਹਦੇ ਆ। ਅਗਲਾ ਦਿੱਤਾ ਹੋਇਆ ਆਰਥਰ ਸੀਟ ਤੇ ਦਿੱਤਾ ਹੋਇਆ। ਕਹਿੰਦੇ ਆਰਥਰ ਸੀਟ ਕੀ ਆ, ਦਿਸ ਇਜ਼ ਆ place where the legendary British king is said to have rested on his backside. This volcano extinct 350 million years। extinct ਦਾ ਮਤਲਬ ਤਾਂ ਕੀ ਹੁੰਦਾ ਵੀ ਕੋਈ ਚੀਜ਼ ਬਿਲਕੁਲ ਖਤਮ ਹੋ ਗਿਆ, ਅਲੋਪ ਹੋ ਚੁੱਕੀ ਆ, ਉਹਨੂੰ ਬੋਲਦੇ ਆ, ਹਨਾ। ਸੋ ਆਪਣਾ ਆਨਸਰ ਹੁਣ ਇੱਥੋਂ ਹੀ ਮਿਲਣਾ ਸੀਗਾ। ਕੋਈ ਚੀਜ਼ ਬਿਲਕੁਲ ਖਤਮ ਹੋ ਚੁੱਕੀ ਆ। ਇੱਥੇ 350 ਸਾਲਾਂ ਦੀ ਗੱਲ ਹੋਈ ਆ। ਕਹਿੰਦੇ ਆਰਥਰ ਸੀਟ is 350। ਸੋ ਕਹਿੰਦੇ ਜਿਹੜੀ ਆਰਥਰ ਸੀਟ ਆ ਉਹ 350 ਮਿਲੀਅਨ ਈਅਰਸ 올ਡ ਆ। ਉਹ ਤਾਂ ਕਹਿੰਦੇ ਇੰਨੀ ਸਾਲ ਪੁਰਾਣੀ ਆ ਤੇ ਉਹ ਕਹਿੰਦੇ ਬਿਲਕੁਲ ਹੀ ਖਤਮ ਹੋ ਚੁੱਕੀ ਆ। ਸੋ ਆਪਣਾ ਆਨਸਰ ਕੀ ਹੋ ਜਾਊਗਾ ਜੀ, ਇਹ ਵੀ ਕੌਂਟਰਡਿਕਸ਼ਨ ਹੋ ਗਈ, ਫਾਲਸ ਹੋ ਗਿਆ। ਇਹਨੂੰ ਹਲੇ ਆਪਾਂ ਤਾਂ ਨਾਟ ਗਿਵਨ ਨਹੀਂ ਲਗਾਇਆ, ਮੇ ਬੀ ਮਿਡੋ ਗੋਲਫ ਦੀ ਗੱਲ ਅੱਗੇ ਨਾ ਹੋਵੇ। ਠੀਕ ਹੈ ਜੀ, ਹੁਣ ਇਸੇ ਵਿੱਚੋਂ ਆਪਾਂ ਨੇ ਇਹੀ ਸੇਮ ਪੈਰਾਗ੍ਰਾਫ ਦੇ ਵਿੱਚੋਂ ਅੱਗੇ ਰੀਡ ਕਰ ਲੈਣਾ। ਆਰਥਰ ਸੀਟ ਵਾਲੇ ਦੇ ਵਿੱਚੋਂ ਹੀ ਅੱਗੇ ਰੀਡ ਕਰਕੇ ਆਪਾਂ ਨੂੰ ਦੇਖਣਾ ਸੀ ਕਿ ਕੋਈ ਹੋਰ ਕੁਐਸਚਨ ਤਾਂ ਨਹੀਂ ਮਿਲ ਰਿਹਾ। ਅੱਗੇ ਜਾ ਕੇ ਨਹੀਂ ਹੋਰ ਕੋਈ ਇਨਫੋਰਮੇਸ਼ਨ ਨਹੀਂ ਸੀ ਦਿੱਤੀ ਹੋਈ। ਹੁਣ ਅੱਗੇ ਆ ਜਾਓ ਜੀ ਕਲਾਊਨਸ ਵਾਲੇ ਤੇ। ਕਲਾਊਨਸ ਵਾਲਾ ਪੈਰਾਗ੍ਰਾਫ ਰੀਡ ਕਰਦੇ ਆ ਤੇ ਇਹਦੇ ਵਿੱਚੋਂ ਆਪਾਂ ਨੂੰ ਕੁਐਸਚਨ ਇੱਕ ਕਲੀਅਰ ਹੋ ਰਿਹਾ। ਉਹਦੇ ਵਿੱਚ ਨਾ ਇਹਨਾਂ ਨੇ ਇਹ ਲਾਈਨ ਲਿਖੀ ਆ, ਕਹਿੰਦੇ ਦਿਸ ਪਲੇਸ ਇਜ਼ ਪੈਂਪਰਿੰਗ ਹੈਵਨ ਆ। ਹੈਵਨ ਕੀ ਹੁੰਦਾ, ਬਹੁਤ ਹੀ ਸੋਹਣੀ, ਸਵਰਗ ਜਿਹਨੂੰ ਆਪਾਂ ਕਹਿੰਦੇ ਆ ਵੀ ਇੱਕ ਸਵਰਗ ਆ। ਬੇਸਿਕਲੀ देयर इज एवरीथिंग you could want to multitude of beauty treatments। beauty treatments ਨੇ, great hairdresser ਹੈ, sand or the tan while you relax, right down to be freshy squeezed orange juice ਹੈ, juice ਦਿੱਤਾ ਹੋਇਆ, ਠੀਕ ਹੈ, squeezed orange juice, ਠੀਕ ਹੈ। they will fulfill any request, spoiling yourself is certainly the order of the day here। ਸੋ ਬਿਊਟੀ ਦੀ ਗੱਲ ਕੀਤੀ ਆ, ਆਊਟਲੁੱਕ ਦੀ ਗੱਲ ਕੀਤੀ ਹੋਈ ਸੀ। ਜੇ ਹੁਣ ਤੁਸੀਂ ਧਿਆਨ ਨਾਲ ਕੁਐਸਚਨ ਦੇਖਿਆ ਹੋਵੇ, ਇਹ ਕਿਹਦੇ ਨਾਲ ਮੈਚ ਹੋ ਰਿਹਾ ਸੀ? ਕਹਿੰਦੇ a place you can go to if you want to look more beautiful। ਹੁਣ ਉਹਨਾਂ ਨੇ ਕਿਹਾ ਵੀ ਬਿਊਟੀ ਟ੍ਰੀਟਮੈਂਟਸ ਹੁੰਦੇ ਆ, ਜੇ ਕਹਿੰਦੇ ਇਹ ਜੀ ਪਲੇਸ ਤੇ ਤੁਸੀਂ ਜਾ ਸਕਦੇ ਹੋ ਜੇ ਤੁਸੀਂ ਬਹੁਤ ਜ਼ਿਆਦਾ ਬਿਊਟੀਫੁਲ ਲੱਗਣਾ ਚਾਹੁੰਦੇ ਹੋ। ਸੋ ਇੱਥੋਂ ਆਪਣਾ ਆਨਸਰ ਕਲੀਅਰ ਹੋ ਗਿਆ ਸੀਗਾ। ਹੁਣ ਇਸੇ ਤਰ੍ਹਾਂ ਨੈਕਸਟ ਪੈਰਾਗ੍ਰਾਫ ਤੇ ਆ ਜਾਣਾ ਸੀ ਕਾਰਲਟਨ ਹਿੱਲ ਤੇ। ਕਾਰਲਟਨ ਹਿੱਲ ਵਾਲੇ ਚੋਂ ਵੀ ਆਪਣਾ ਇੱਕ ਪਹਿਲਾਂ ਤਾਂ ਫਿਲਿਪ ਕਲੀਅਰ ਹੋ ਗਈ ਸੀਗੀ, ਕਿਉਂਕਿ ਆਨਸਰ ਜਿਹੜੀ ਆਪਣੀ ਫਿਲਿਪ ਹੈ 33, ਉਹ ਚ ਆਪਣਾ ਆਉਣਾ ਸੀ ਕਾਰਲਟਨ ਹਿੱਲ, ਠੀਕ ਹੈ। ਤੇ ਉਹ ਕਹਿੰਦੇ ਕਲੋਜ਼ ਹੋ ਜਾਂਦੀ ਹੈ। ਇਹਦੀ ਲੋਕੇਸ਼ਨ ਆਪਣੀ ਦੋ ਜਗ੍ਹਾ ਦਿੱਤੀ ਹੋਈ ਸੀਗੀ, ਕਹਿੰਦੇ ਐਂਟਰੈਂਸ ਔਨ ਪ੍ਰਿੰਸੈਸ ਸਟਰੀਟ ਬਾय ਵਾਟਰਲੂ ਪਲੇਸ। ਸੋ ਇਹ ਵੀ ਅਗੇਨ ਐਂਟਰੈਂਸ ਕਿਸ ਦੀ ਸੀ? ਪ੍ਰਿੰਸੈਸ ਸਟਰੀਟ ਦੀ। ਤੇ ਜਿਹੜਾ 33 ਕੁਐਸਚਨ ਸੀ ਕਾਰਲਟਨ ਹਿੱਲ ਹੀ ਆਉਣਾ ਸੀ, ਕਿਉਂਕਿ ਆਪਾਂ ਨੇ ਉਹਦੇ ਵਿੱਚ ਲੋਕੇਸ਼ਨ ਦੱਸਣੀ ਸੀ, ਪਲੇਸ ਦੱਸਣੀ ਸੀ। ਕਲਾਊਨਸ ਦੀ ਗੱਲ ਹੋ ਗਈ ਸੀ, ਨੈਕਸਟ ਇਜ਼ ਕਾਰਲਟਨ ਹਿੱਲ ਆ ਜਾਣਾ ਸੀ। ਫਿਲਿਪਸ ਸਾਰੀਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਨੇ ਕਾਰਲਟਨ ਹਿੱਲ 'ਚ ਇਹ ਦੇਖਣਾ ਸੀ ਵੀ ਕੋਈ ਹੋਰ ਪੈਰਾਗ੍ਰਾਫ ਦਾ ਆਨਸਰ ਤਾਂ ਨਹੀਂ ਮਿਲ ਰਿਹਾ। ਇਹਦੇ ਵਿੱਚੋਂ ਹੀ ਹੁਣ ਤੁਹਾਨੂੰ ਜੇ ਤੁਸੀਂ ਧਿਆਨ ਨਾਲ ਦੇਖੋ ਤਾਂ ਤੁਹਾਨੂੰ ਆਨਸਰ ਮਿਲ ਰਿਹਾ ਸੀ 29 ਦਾ, ਜਿਹਦਾ ਆਨਸਰ ਆਉਣਾ ਸੀ ਕਾਰਲਟਨ ਹਿੱਲ। ਕਿਉਂ ਆਉਣਾ ਸੀ 29 ਕੁਐਸਚਨ? ਕੀ ਕਹਿ ਰਿਹਾ ਸੀ ਉਹਦੇ ਵਿੱਚ? ਕਲਾਈਮ ਦੀ ਗੱਲ ਹੋਈ ਸੀ। ਦੇਖੋ ਕਹਿੰਦੇ a scenic climb that you start from Princess Street। ਹੁਣ ਸਟਾਰਟ ਕਿਉਂ ਪ੍ਰਿੰਸੈਸ ਸਟਰੀਟ ਤੋਂ ਹੋਈ? ਕਿਉਂਕਿ ਉਹਨਾਂ ਨੇ ਆਪਾਂ ਨੂੰ ਇਹਦੇ ਵਿੱਚ ਐਂਟਰੈਂਸ ਦੱਸਤੀ, ਸਟਾਰਟਿੰਗ ਇੱਥੋਂ ਹੋਊਗੀ, ਠੀਕ ਹੈ। ਤੇ ਕਲਾਈਮ ਦੀ ਗੱਲ ਉਹਨਾਂ ਨੇ ਇੱਥੇ ਸਟਾਰਟਿੰਗ 'ਚ ਹੀ ਦੱਸੀ ਹੋਈ ਸੀ। ਇਸੇ ਤਰ੍ਹਾਂ ਨੈਕਸਟ ਪੈਰਾਗ੍ਰਾਫ ਸੀਗਾ ਇਹ ਵਾਲਾ। ਇਹਦੇ ਵਿੱਚੋਂ ਜਸਟ ਆਪਣਾ ਇੱਕ ਕੁਐਸਚਨ ਕਵਰ ਹੋ ਰਿਹਾ ਸੀ 30th। ਮੋਸਟਲੀ ਨਾ ਲਾਸਟ ਵਾਲੇ ਚੋਂ ਹੀ ਕਵਰ ਹੋ ਰਹੇ ਸੀ, ਵੇਅਰ ਤੇ ਵੈਨ ਚੋਂ। 30th ਕੁਐਸਚਨ ਸੀ, ਕਹਿੰਦੇ ਯੂ ਮਾਈਟ ਨੀਡ 30th question देखो, you might need to take a bus to this place since it is a fairly long distance from the city center over 5 kilometer। ਕੀ ਕਹਿ ਰਹੇ ਨੇ? ਕਹਿੰਦੇ ਤੁਹਾਨੂੰ
ओवर 5 किलोमीटर की गल है, तुहानू की जरूरत पऊगी, बस लैन की जरूरत पऊगी क्योंकि बहुत ज्यादा डिस्टेंस आ। हुण आपां ने डिस्टेंस ही देखना सी, ओवर 5 किलोमीटर की जगह इन्होंने 8 किलोमीटर दिता सी, होर किसे च 8 किलोमीटर या 5 तो वध दी गल नहीं सी कीती। उन्होंने कहा सी की है जी, कहंदे 8 किलोमीटर फ्रॉम द सिटी। ठीक है जी, सो ये आंसर भी इत्थों क्लीयर हो गया सीगा। फिर इसे तरह नैक्सट पैराग्राफ रीड करना सीगा, शॉर्ट होल कोर्स वाला। ਇਹਦੇ ਵਿੱਚੋਂ ਆਪਾਂ ਨੂੰ ਅਗੇਨ ਜਿਹੜਾ ਆਨਸਰ ਸੀ ਲਾਸਟ ਚੋਂ ਕਲੀਅਰ ਹੋਇਆ। ਉਹਨੇ ਕੀ ਕਿਹਾ, ਕਹਿੰਦੇ ਇਫ ਗੋਲਫ not your game there's a fun fair too and during the festival this is where big circus acts tend to perform, it's generally safe, mostly commonly ਤਾਂ ਕਹਿੰਦੇ ਇਹ safe ਹੁੰਦਾ, but as those who have read transporting will know ਕਹਿੰਦੇ the areas best avoided on after dark, ਮਤਲਬ ਕਿ ਡਾਰਕ ਦੇ ਵਿੱਚ ਕੀ ਹੈ ਵੀ ਸੇਫ ਨਹੀਂ ਹੁੰਦਾ। ਇਹਦਾ ਮਤਲਬ ਇਹ ਸੀ, ਹੁਣ ਡਾਰਕ ਦਾ ਮਤਲਬ ਕੀ ਸੀ, ਇੱਥੇ ਰਾਤ ਨੂੰ ਲਗਾਇਆ ਗਿਆ ਸੀਗਾ। ਹੁਣ ਇੱਥੇ ਆਪਣਾ ਇੱਕ ਆਨਸਰ ਕਲੀਅਰ ਹੋ ਗਿਆ ਸੀ 37 ਦਾ। ਸੌਰੀ 39 ਕੁਐਸਚਨ ਕਲੀਅਰ ਹੋ ਗਿਆ ਸੀ ਆਪਣਾ। ਕਹਿੰਦੇ ਮਿਡੋਜ਼ ਗੋਲਫ ਕੋਰਸ ਮੇ ਨਾਟ ਬੀ ਇੰਟਾਇਰਲੀ ਸੇਫ ਐਟ ਨਾਈਟ। ਨਾਈਟ कहता, उधर डार्क कहता। डार्क ਦਾ ਮਤਲਬ ਵੀ ਇਹੀ ਹੁੰਦਾ ਕਿ ਜਦੋਂ ਹਨੇਰਾ ਹੋ ਜਾਵੇ। ਨਾਈਟ ਦਾ ਮਤਲਬ ਵੀ ਕੀ ਹੁੰਦਾ, ਜਦੋਂ ਰਾਤ ਦੀ ਗੱਲ। ਠੀਕ ਹੈ ਜੀ, ਸੋ ਤੁਹਾਡਾ ਆਨਸਰ ਕੀ ਲੱਗ ਗਿਆ ਇੱਥੋਂ, ਟਰੂ। ਹੁਣ ਨੈਕਸਟ ਇਸੇ ਤਰ੍ਹਾਂ ਇਸੇ ਦੇ ਵਿੱਚੋਂ ਇੱਕ ਹੋਰ ਕੁਐਸਚਨ ਸੀਗਾ ਆਪਣਾ ਨੈਕਸਟ ਪੈਰਾਗ੍ਰਾਫ ਦੇ ਵਿੱਚੋਂ, ਕਾਮਨਵੈਲਥ ਪੂਲ ਚੋਂ ਕੋਈ ਵੀ ਨਹੀਂ ਸੀ ਆਨਸਰ ਮਿਲ ਰਿਹਾ, ਇੱਕ ਆਨਸਰ ਰਹਿ ਗਿਆ ਸੀ, ਉਹ ਤੁਹਾਡਾ ਮਿਲਣਾ ਸੀਗਾ ਇੱਕ ਕਲਾਊਨਸ ਵਾਲੇ ਚੋਂ ਰਹਿ ਗਿਆ ਸੀਗਾ, ਉਹਦੇ ਚੋਂ ਮਿਲ ਗਿਆ ਸੀ, ਸੌਰੀ ਇੱਕ ਆਨਸਰ ਰਹਿ ਗਿਆ। ਸੋ ਉਹ WL ਆਨਸਰ ਆਉਣਾ ਹੈ। ਵੈਸੇ ਆਨਸਰ 28th ਦਾ ਰਹਿ ਗਿਆ। 28th क्वेश्चन की सी, कहते if you follow it you will get past a garden and art gallery but it is not a garden। so ਇਹ ਗੱਲ ਕਿੱਥੇ ਹੋਈ ਸੀ, ਆ ਵਾਲੇ ਪੈਰਾਗ੍ਰਾਫ ਚ। ਸੋ ਉਹਨਾਂ ਨੇ ਸਿੰਪਲੀ ਇਹੀ ਲਾਈਨ ਲਿਖੀ ਸੀ, ਕਹਿੰਦੇ ਰਿਵਰ ਹੈ ਉਹ, ਗਾਰਡਨ ਨਹੀਂ ਹੈਗਾ। ਪਹਿਲੀ ਗੱਲ ਤਾਂ a walk along here takes you past the botanic garden neoclassical ਸੀ, ਉਹਨਾਂ ਨੇ ਕਿਹਾ ਹੋਇਆ ਸੀਗਾ ਬਰਨਾਰਡਸ ਵੈਲ through the leafy gorge that contains Dean village and westwards towards Belford Road, home of the National Gallery of Modern Art and the recently opened Dean Gallery for walking। ਸੋ ਉਹਨਾਂ ਨੇ ਕੀ ਕਿਹਾ ਹੋਇਆ ਸੀ ਵੀ ਇਹਨੂੰ ਪਾਸਟ ਕਰਕੇ ਤੁਸੀਂ ਉੱਥੇ ਜਾ ਸਕਦੇ ਹੋ। ਸੋ ਇਹ ਤੋਂ ਆਨਸਰ ਹੋਣਾ ਸੀ ਆਪਣਾ 28। ਮਤਲਬ ਕਿ ਇੰਨਾ ਈਜ਼ੀ ਸੀ, ਸਿਰਫ ਤੁਹਾਨੂੰ ਡਰਾਉਣ ਦੇ ਲਈ 3 ਟਾਈਪ ਆਫ ਕੁਐਸਚਨ ਸੀ, ਬਟ ਕੁਐਸਚਨਸ ਬਹੁਤ ਹੀ ਜ਼ਿਆਦਾ ਈਜ਼ੀ ਦਿੱਤੇ ਹੋਏ ਸੀਗੇ। ਸੋ ਮੈਂ ਦੁਬਾਰਾ ਇੱਕ ਵਾਰੀ ਸਾਰੇ ਆਨਸਰ ਦੇ ਦਿੰਦੀ ਹਾਂ। ਜਿਹੜੇ ਬੱਚਿਆਂ ਨੇ ਹੁਣ ਨਹੀਂ ਕੀਤੀ ਨਾ ਇਹ ਰੀਡਿੰਗ, ਇਹਨੂੰ ਅਟੈਂਪਟ ਕਰਿਓ। 27 ਦਾ ਆਨਸਰ ਲਗਾ ਲਓ ਜੀ AS, 28 ਦਾ WL, 29 ਦਾ CH, 30th ਦਾ PV, 31 ਦਾ ਆਨਸਰ PS, 32 ਦਾ ਆਨਸਰ K, 33 ਦਾ ਸੀਗਾ ਕਾਰਲਟਨ ਹਿਲ, 34 ਦਾ ਪ੍ਰਿੰਸੈਸ ਸਟਰੀਟ ਗਾਰਡਨ, 35 ਦਾ ਡੌਨ ਟੂ ਡਸਕ, 36 ਦਾ ਆਉਣਾ ਸੀਗਾ ਸ਼ਾਰਟ ਹੋਲ ਕੋਰਸ, 37 ਦਾ ਆਨਸਰ ਆਉਣਾ ਸੀ ਦਾ ਮਿਡੋਜ਼। ਨੈਕਸਟ 38 to 40 ਦਾ ਆਨਸਰ ਸੀਗਾ ਜੀ 38 ਆਨਸਰ ਸੀ ਫਾਲਸ ਕਿਉਂ ਹੋਇਆ, ਪੈਰਲਰ ਦੇ ਕਾਰਨ। 39 ਦਾ ਕਰੈਕਟ ਕਿਉਂ ਹੋਇਆ, ਨਾਈਟ ਨੂੰ ਡਾਰਕ ਕਿਹਾ ਗਿਆ ਸੀ। 40 ਦਾ ਆਨਸਰ ਅਗੇਨ ਉਹ ਕਹਿੰਦੇ ਵੀ 350 ਸਾਲ ਪੁਰਾਣਾ, ਪਰ ਉਹ ਕਹਿੰਦੇ ਹੁਣ ਤਾਂ ਇਹ ਚੀਜ਼ ਲਾਈ ਨਹੀਂ ਕਰਦੀ, ਐਕਸਟਿੰਕਟ ਹੋ ਚੁੱਕੀ ਆ। ਸੋ ਇਹਦਾ ਆਨਸਰ ਵੀ ਤਾਂ ਕਰਕੇ ਕੀ ਹੋ ਗਿਆ, ਫਾਲਸ। ਬਹੁਤ ਸੌਖਾ ਪੈਰਾਗ੍ਰਾਫ ਸੀ। ਜਸਟ ਇਹ ਨਾ ਦੇਖ ਕੇ ਡਰ ਜਾ ਕਰੋ ਕਿ ਤੁਹਾਨੂੰ ਇੰਨੇ ਟਾਈਪ ਆਫ ਕੁਐਸਚਨ ਹੈ। ਜਿੰਨੇ ਟਾਈਪ ਆਫ ਕੁਐਸਚਨ ਹੈ ਉਨੀ ਰੀਡਿੰਗ ਈਜ਼ੀ ਹੁੰਦੀ ਆ। ਜਿਹੜੇ ਨੇ ਅਟੈਂਪਟ ਕੀਤੇ ਸੀ ਉਹਨਾਂ ਦੇ ਕਿੰਨੇ ਕੁਐਸਚਨ ਰੋਂਗ ਹੋਇਆ ਜੀ ਇਸ ਪੈਸੇਜ ਚੋਂ? मैम ਇੱਕ ਗੁੱਡ। ਠੀਕ ਹੈ ਜੀ, ਸੋ ਜਿਨ੍ਹਾਂ ਨੇ ਹੁਣ ਇਹਨੂੰ ਅਟੈਂਪਟ ਨਹੀਂ ਕੀਤਾ ਮੇਕ ਸ਼ੋਰ ਅਟੈਂਪਟ ਜ਼ਰੂਰ ਕਰ ਲਿਓ। ਮੈਂ ਕੱਲ ਵੀ ਕਿਹਾ ਸੀ ਕਾਫੀ ਇੰਪੋਰਟੈਂਟ ਪੈਸੇਜ ਹੈ ਇਹ, ਬਹੁਤ ਸਾਰੀਆਂ ਰੀਡਿੰਗਸ ਚ ਰਿਪੀਟ ਹੋਇਆ ਇਹ 3rd ਪੈਸੇਜ। ਠੀਕ ਹੈ,
ਸੋ ਹੁਣ ਤੁਸੀਂ ਜਿਹੜਾ ਕਲਾਸ ਦੇ ਵਿੱਚ ਰੀਡਿੰਗ ਕਰੋਗੇ, ਨੈਕਸਟ ਰੀਡਿੰਗ ਆਪਣੀ ਟੈਸਟ ਨੰਬਰ 10 ਨਿਊਯਾਰਕ ਲੇਟ ਸਟਾਰਟਰ ਸਟ੍ਰਿੰਗ ਆਰਕੈਸਟਰਾ। ਸੋ ਇਹਦੇ ਜਿਹੜੇ ਪਹਿਲੇ ਕੁਐਸਚਨਸ ਆ ਉਹ ਤੁਸੀਂ ਹੁਣੇ ਕਲਾਸ 'ਚ ਅਟੈਂਪਟ ਕਰੋਗੇ। ਫਸਟ 7 ਅਟੈਂਪਟ ਕਰੋ ਜੀ ਕੁਐਸਚਨ। ਟਰੂ ਫਾਲਸ ਨਾਟ ਗਿਵਨ ਨੇ। ਮੈਂ ਰੀਡ ਕਰਕੇ ਆਈਡੀਆ ਨਹੀਂ ਦਊਂਗੀ, ਤੁਸੀਂ ਖੁਦ ਹੀ ਰੀਡ ਕਰੋਗੇ ਤੇ ਖੁਦ ਹੀ ਚੂਜ਼ ਕਰੋਗੇ। ਇਹ ਕੁਐਸਚਨਸ ਕਰਨ ਦੇ ਲਈ ਤੁਹਾਡੇ ਕੋਲ 10 ਮਿੰਟਸ ਦਾ ਟਾਈਮ ਹੈ। ਐਗਜ਼ੈਕਟ 40 ਹੋਏ ਨੇ, 50 ਤੱਕ ਟਾਈਮ ਹੈ, ਮੈਂ ਕਿਸੇ ਨੂੰ ਵੀ ਆਨਸਰ ਪੁੱਛ ਸਕਦੀ ਹਾਂ।
ਹਾਂਜੀ ਤੁਹਾਡਾ ਟਾਈਮ ਹੋ ਚੁੱਕਿਆ ਸੋ ਆਪਾਂ ਆਨਸਰਸ ਚੈੱਕ ਕਰਦੇ ਹਾਂ ਜਿਹੜਾ ਤੁਹਾਡਾ ਰੋਂਗ ਹੋਇਆ ਫਿਰ ਮੈਨੂੰ ਪੁੱਛ ਲਿਓ ਫਸਟ ਆਨਸਰ ਇਜ਼ ਟਰੂ second answer is also true third answer is true fourth answer is not given fifth answer is false sixth answer is false seventh answer is not given ਜਿਹੜਾ ਵੀ ਡਾਊਟ ਹੈ ਜੀ ਪੁੱਛ ਲਓ ਮੈਮ ਥਰਡ ਥਰਡ Ma'am, ਥਰਡ fourth. ਤੋਂ ਪਹਿਲਾਂ third and fifth. ਥਰਡ ਫੋਰਥ ਫਿਫਥ ਥਰਡ ਕੁਐਸਚਨ ਸੀਗਾ ਕਹਿੰਦੇ the NYLSO might be unsuitable for very advanced level musicians ਕਿੰਨਾਂ ਦੇ ਲਈ suitable ਨਹੀਂ ਹੋਊਗਾ ਜਿਹੜੇ ਬਹੁਤ ਹੀ advanced level ਦੇ ਨੇ ਸੋ ਆਨਸਰ is true ਪੈਰਾਗ੍ਰਾਫ ਨੰਬਰ 2 ਦੇ ਵਿੱਚ ਦੇਖੋ ਜੀ ਉਹਨਾਂ ਨੇ ਜਿੱਥੇ ਤੁਹਾਨੂੰ ਲਾਈਨ ਲਿਖੀ ਹੈ if you have ever been paid to play your instrument ਆਹ ਵਾਲੀ ਲਾਈਨ ਥਰਡ ਲਾਈਨ ਕੀ ਦਿੱਤਾ ਹੋਇਆ ਉਹਨਾਂ ਨੇ ਕਹਿੰਦੇ your instrument recently graduated with a degree in performance or have been playing continuously since elementary school you may decide we are not the appropriate group for you ਸੋ ਤੁਹਾਨੂੰ ਹੀ ਡਿਸਾਈਡ ਕਰਨਾ ਪਊਗਾ ਵੀ ਅਸੀਂ ਤੁਹਾਡੇ ਲਈ ਇੱਕ ਐਪਰੋਪ੍ਰੀਏਟ ਜਿਹੜਾ ਗਰੁੱਪ ਨਹੀਂ ਹੈਗੇ ਨਾਟ ਦਾ ਐਪਰੋਪ੍ਰੀਏਟ ਮਤਲਬ ਕੀ ਸੀਗਾ ਮਾਈਟ ਨਾਟ ਬੀ ਸੁਟੇਬਲ ਸੋ ਮਿਊਜ਼ੀਸ਼ੀਅਨ ਦੀ ਗੱਲ ਉਹਨਾਂ ਨੇ ਕਿੱਥੇ ਕੀਤੀ ਹੋਈ ਸੀ ਇੰਸਟਰੂਮੈਂਟ ਨੂੰ ਦੱਸ ਰਹੇ ਸੀਗੇ ਪਰਫਾਰਮੈਂਸ ਨੂੰ ਦੱਸ ਰਹੇ ਸੀਗੇ ਸੋ ਇਹ ਸਾਰਾ ਆਪਾਂ ਨੂੰ ਕਿੱਧਰ ਸ਼ੋ ਕਰ ਰਿਹਾ ਸੀ ਜੀ ਮਿਊਜ਼ੀਸ਼ੀਅਨਸ ਦੀ ਸਾਈਡ ਸੋ ਆਨਸਰ ਇਜ਼ ਟਰੂ ਫੋਰਥ ਹੋ ਗਿਆ ਥਰਡ ਹੋ ਗਿਆ ਫੋਰਥ ਦੇਖੋ ਫੋਰਥ ਆਨਸਰ ਨਾਟ ਗਿਵਨ ਹੈ ਜੀ fourth ਕੀ ਸੀ ਕਹਿੰਦੇ NYLSO concerts are free to members families and friends ਕੀ ਕਹਿੰਦਾ ਮਤਲਬ ਸੀਗਾ fourth ਚ are free to members ਜਿਹੜੇ ਮੈਂਬਰ ਨੇ ਉਹਨਾਂ ਦੀ family and friends ਦੇ ਲਈ ਹੁਣ ਆਪਾਂ ਨੇ ਕੀ ਇਨਫੋਰਮੇਸ਼ਨ ਦਿੱਤੀ ਸੀ ਥਰਡ ਪੈਰਾਗ੍ਰਾਫ ਚ ਦਿੱਤਾ ਤਾਂ ਸੀ ਪਰ ਆਪਾਂ ਨੇ concert ਇਹ ਗੱਲ ਨਹੀਂ ਕੀਤੀ ਕਿ ਉਹ free ਆ ਉਹਨਾਂ ਨੇ ਗੱਲ ਕੀਤੀ ਸੀ friends and family ਦੀ ਬਟ ਉਹਨਾਂ ਨੇ ਇਹ ਇਨਫੋਰਮੇਸ਼ਨ ਕਿਤੇ ਵੀ ਨਹੀਂ ਦਿੱਤੀ ਵੀ ਉਹਨਾਂ ਦੇ ਲਈ free ਆ ਦੱਸੋ ਜੀ ਜਿਹੜੇ ਦਾ ਰੋਂਗ ਹੋਇਆ ਫਿਫਥ ਵੀ ਦੇਖੋ ਹੁਣ ਕਹਿੰਦੇ rehearsals always involve the full orchestra playing together you see rehearsals ਕੀ ਹੁੰਦੀਆਂ ਨੇ practice always involve the full orchestra playing together always include ਕਰਦੇ ਆ ਉਹਨਾਂ ਨੇ ਕਿਹਾ ਸੀ not always ਇਹ ਚੀਜ਼ ਨੂੰ ਉਹਨਾਂ ਨੇ ਇਹ ਲਿਖਿਆ ਸੀਗਾ it is fine if you miss an entire rehearsal period when an emergency arises ਸੋ ਇਹਦਾ ਮਤਲਬ ਇਹ ਸੀ ਕਿ ਹਮੇਸ਼ਾ ਹੀ ਉਹਨਾਂ ਨੂੰ ਇਨਕਲੂਡ ਨਹੀਂ ਕੀਤਾ ਜਾਂਦਾ ਕਹਿੰਦੇ ਤੁਸੀਂ ਲੀਵ ਕਰ ਸਕਦੇ ਹੋ ਜੇ ਤੁਹਾਨੂੰ ਕੋਈ ਐਮਰਜੈਂਸੀ ਆ ਜਾਂਦੀ ਹੈ if it is fine if you miss an entire rehearsal period when an emergency arises
ਹਾਂਜੀ ਹੋਰ ਕੋਈ ਡਾਊਟ ਹੈ ਤਾਂ ਦੱਸੋ ਜੀ ਇਹਦੇ ਵਿੱਚੋਂ। ਬਾਕੀ ਠੀਕ ਨੇ ਜੀ। यस मैम। ਹੁਣ ਨੈਕਸਟ ਰੀਡਿੰਗ ਦਾ ਹੋਮਵਰਕ ਕਰਨਾ ਹੈ ਔਰ ਸਾਰੇ ਸਟੂਡੈਂਟਸ ਨੇ ਇਹਨੂੰ ਅਟੈਂਪਟ ਕਰਨਾ ਜੀ। ਸਿਰਫ 8 to 14 ਕਰਨੇ ਇੱਕ ਸੈਕਿੰਡ ਪੈਸੇਜ ਨੂੰ ਫੁੱਲ ਕਰਨਾ 26 ਜਾਂ 27 ਤੱਕ ਹੋਣਗੇ ਫਿਲਅਪਸ ਨੇ ਤੇ ਇਹ ਹੈਗੇ ਆ ਅਗੇਨ ਤੁਹਾਨੂੰ ਪੈਰਾਗ੍ਰਾਫ ਮੈਚਿੰਗ ਪੈਰਾਗ੍ਰਾਫ ਦੇ ਨਾਲ ਮੈਚ ਕਰਨਾ ਸੋ ਤੁਸੀਂ ਇਹ 27 ਤੱਕ ਕੁਐਸਚਨਸ ਨੂੰ ਅਟੈਂਪਟ ਕਰਨਾ ਹੈ ਤੁਹਾਡਾ ਹੋਮਵਰਕ ਆ ਸਾਰਿਆਂ ਦਾ ਠੀਕ ਹੈ ਜੀ। ਇਸ ਤੋਂ ਬਿਨਾ ਹੋਰ ਕੁਝ ਵੀ ਨਹੀਂ ਕਰਨਾ ਜਸਟ 27 ਤੱਕ ਅਟੈਂਪਟ ਕਰ ਲਓ ਬਟ ਸਾਰੇ ਹੀ ਅਟੈਂਪਟ ਕਰ ਲਿਓ। ਸੋ ਜਸਟ ਹੁਣ 2 ਮਿੰਟ ਕਰੋ ਵੇਟ। ਹੋ ਸਕਦਾ ਹਾਂ ਕਲਚਰਲ ਟ੍ਰੈਡੀਸ਼ਨ ਦੀਆਂ ਮੋਰਲ ਵੈਲਿਊਜ਼ ਵੀ ਸਿੱਖ ਸਕਦੇ ਹਾਂ।
ਜੇ ਲੋਕਾਂ ਨਾਲ ਕਮਿਊਨਿਟੀ ਦੇ ਨਾਲ ਕੰਮ ਕਰਦੇ ਨੇ ਚੱਲ ਜਦੋਂ ਕਰਦੇ ਆ ਸਿੱਖ ਸਕਦੇ ਆ
ਹਾਂਜੀ, good morning students. Good morning, ma'am. Good morning, ma'am. Very good morning. Good mo- Good morning ਜੀ, good morning. So class ਦੇ ਵਿੱਚ ਕੋਈ new student ਤਾਂ ਨਹੀਂ ਅੱਜ ਜਿਹਦੀ first class ਹੋਵੇ? ਹਾਂਜੀ ਸਟੂਡੈਂਟਸ, ਸੋ ਕੋਈ ਨਿਊ ਸਟੂਡੈਂਟ ਨਹੀਂ ਹੈ ਅੱਜ ਕਲਾਸ ਦੇ ਵਿੱਚ। ਸੋ ਟੌਪਿਕ ਸਟੇਟਮੈਂਟ ਨੂੰ ਸਮਝੋ। ਟਾਸਕ 2 ਦੀ ਸਟੇਟਮੈਂਟ ਕੀ ਕਹਿ ਰਹੀ ਆ? ਸਮ ਪੀਪਲ ਥਿੰਕ ਦੈਟ all teenagers should be required to do unpaid work in their free time to help the local community. ਅਨਪੇਡ ਵਰਕ ਬੱਚੇ ਕਿਹੜਾ ਵਰਕ ਹੁੰਦਾ ਹੈ ਜਿਹੜਾ ਫ੍ਰੀ ਆਫ ਕਾਸਟ ਕੀਤਾ ਜਾਵੇ, ਜਿਹਦਾ ਆਪਾਂ ਨੂੰ ਇਹ ਨਾ ਹੋਵੇ ਕਿ ਆਪਾਂ ਨੂੰ ਇਨ ਰਿਟਰਨ ਦੇ ਵਿੱਚ ਕੁਝ ਮਿਲੂਗਾ। ਜਿਹੜਾ ਵੋਲੰਟਰੀ ਵਰਕ ਹੁੰਦਾ ਹੈ ਉਹ ਕਿਹੜਾ ਹੁੰਦਾ ਹੈ? ਅਨਪੇਡ ਵਰਕ। ਸਪੈਸ਼ਲੀ ਇਹਦੇ ਲਈ ਇੱਕ ਵਰਡ ਯੂਜ਼ ਹੁੰਦਾ ਹੈ, ਵੋਲੰਟਰੀ ਵਰਕ ਕਿਹਾ ਜਾਂਦਾ ਹੈ। ਵੋਲੰਟਰੀ ਵਰਕ ਜਿਹੜਾ ਸਮਾਜ ਦੀ ਭਲਾਈ ਲਈ ਕੀਤਾ ਜਾਂਦਾ, ਬਟ ਉਹਦੇ ਲਈ ਆਪਾਂ ਕੋਈ ਰਿਟਰਨ 'ਚ ਇਹ ਨਹੀਂ ਰੱਖਦੇ ਕਿ ਆਪਾਂ ਨੂੰ ਇਹਦੇ ਲਈ ਰਿਟਰਨ 'ਚ ਕੁਝ ਮਿਲੇ। ਸੋ ਸਟੇਟਮੈਂਟ ਪਹਿਲਾਂ ਕੀ ਕਹਿ ਰਹੀ ਹੈ ਕਿ ਕੁਝ ਲੋਕ ਸੋਚਦੇ ਆ ਵੀ ਜਿੰਨੇ ਵੀ ਟੀਨੇਜਰਸ ਨੇ ਉਹਨਾਂ ਨੂੰ ਕੀ ਚਾਹੀਦਾ ਹੈ? ਉਹਨਾਂ ਨੂੰ ਚਾਹੀਦਾ ਕਿ ਉਹ ਅਨਪੇਡ ਵਰਕ ਕਰਨ ਫ੍ਰੀ ਟਾਈਮ 'ਚ। ਉਹਨਾਂ ਨੇ ਇਹ ਨਹੀਂ ਕਿਹਾ ਵੀ ਹਰ ਟਾਈਮ ਹੀ ਵਰਕ ਕਰਨ, ਉਹ ਕਹਿੰਦੇ ਜਦੋਂ ਉਹਨਾਂ ਕੋਲ ਫ੍ਰੀ ਟਾਈਮ ਹੈ ਉਦੋਂ ਉਹ ਅਨਪੇਡ ਵਰਕ ਕਰਨ। ਅਨਪੇਡ ਮਤਲਬ ਵੀ ਕੋਈ ਵੀ ਕਾਸਟ ਨਾ ਲੈਣ, ਜਿਹਦੇ ਕਾਰਨ ਕਹਿੰਦੇ ਹੈਲਪ ਹੋ ਸਕੇ ਲੋਕਲ ਕਮਿਊਨਿਟੀ ਦੀ। ਦੇ ਬਲੀਵ, ਉਹ ਕੀ ਸੋਚਦੇ ਨੇ? ਕਹਿੰਦੇ ਦੇ ਬਲੀਵ ਦਿਸ ਵੁੱਡ ਬੈਨੀਫਿਟ ਬੋਥ ਦਾ ਇੰਡੀਵਿਜੂਅਲ ਟੀਨੇਜਰ ਐਂਡ ਸੋਸਾਇਟੀ। ਉਹ ਸੋਚਦੇ ਨੇ ਇਹਦੇ ਨਾਲ ਕਹਿੰਦੇ ਦੋਨਾਂ ਦਾ ਹੀ ਫਾਇਦਾ ਹੋਊਗਾ, ਇੰਡੀਵਿਜੂਅਲ ਟੀਨੇਜਰਸ ਦਾ ਵੀ ਪਲੱਸ ਸੋਸਾਇਟੀ ਦਾ ਐਜ਼ ਅ ਹੋਲ। ਉਹ ਸੋਚਦੇ ਨੇ ਜੇ ਉਹ ਫ੍ਰੀ ਆਫ ਕਾਸਟ ਕੰਮ ਕਰਦੇ ਨੇ ਆਪਣੇ ਟੀਨੇਜਰਸ ਕਿਹੜੇ ਹੁੰਦੇ ਆ? ਜਿਹੜਾ ਅੱਜ ਕੱਲ ਦਾ ਯੂਥ ਹੈ, ਯੰਗਸਟਰਸ, ਠੀਕ ਹੈ। ਟੀਨੇਜਰਸ ਜਿਹੜੇ ਆਪਾਂ ਕਹਿ ਦਈਏ ਟੀਨੇਜ ਦੇ ਵਿੱਚ ਨੇ, ਠੀਕ ਹੈ। ਟੀਨੇਜਰਸ ਦੀ ਏਜ ਜਿਵੇਂ 18 19 17 ਇਹ ਸਾਰੇ ਹੀ ਟੀਨ ਦੇ ਵਿੱਚ ਆਉਂਦੇ ਆ। ਸੋ ਕਹਿੰਦੇ ਅੱਜ ਕੱਲ ਦਾ ਜਿਹੜਾ ਯੂਥ ਆ, Hello, ma'am. ਯੰਗ Good ਵਨਸ morning. ਨੇ, ਯੰਗਸਟਰਸ ਨੇ। ਹਾਂਜੀ ਗੁੱਡ ਮਾਰਨਿੰਗ। ਸੋ ਉਹਨਾਂ ਦਾ ਕਹਿਣਾ ਇਹ ਆ ਕਿ ਉਹਨਾਂ ਨੂੰ ਕੀ ਕਰਨਾ ਚਾਹੀਦਾ? ਵੋਲੰਟਰੀ ਵਰਕ ਕਰਨਾ ਚਾਹੀਦਾ, ਅਨਪੇਡ ਵਰਕ ਕਰਨਾ ਚਾਹੀਦਾ। ਸੋ ਧਿਆਨ ਨਾਲ ਸਟੇਟਮੈਂਟ ਨੂੰ ਦੁਬਾਰਾ ਸਮਝੋ। ਤੁਹਾਨੂੰ ਡੇਲੀ ਇਹੀ ਕਲਾਸ ਦੇ ਵਿੱਚ ਕਿਹਾ ਜਾਂਦਾ ਕਿ ਐਟਲੀਸਟ 3 to 4 ਟਾਈਮ ਸਟੇਟਮੈਂਟ ਨੂੰ ਰੀਡ ਕਰੋ। ਹੁਣ ਦੁਬਾਰਾ ਰੀਡ ਕਰੋ ਸਟੇਟਮੈਂਟ ਨੂੰ। ਕਹਿੰਦੇ some people think that all teenagers should be required to do unpaid work in their free time to help the local community. ਲੋਕਲ ਕਮਿਊਨਿਟੀ ਕਿਹੜੀ ਹੈ? ਜਿਹੜੇ ਸਮਾਜ ਦੇ ਵਿੱਚ ਉਹ ਰਹਿੰਦੇ ਨੇ। ਸੋ ਇੱਥੇ ਇਨਫੋਰਮੇਸ਼ਨ ਕੀ ਦਿੱਤੀ ਗਈ ਆ? ਕਹਿੰਦੇ ਕੁਝ ਲੋਕ ਸੋਚਦੇ ਨੇ ਵੀ ਜਿਹੜੇ ਸਾਰੇ ਟੀਨੇਜਰਸ ਨੇ, ਟੀਨੇਜਰਸ ਜਿਹੜੇ ਯੰਗ ਵਨਸ ਨੇ, ਯੰਗਸਟਰਸ ਨੇ, ਕੀ ਕਰਨਾ ਚਾਹੀਦਾ? ਉਹਨਾਂ ਨੂੰ ਅਨਪੇਡ ਕੰਮ ਕਰਨਾ ਚਾਹੀਦਾ। ਕਾਹਦੇ ਲਈ? ਸਮਾਜ ਦੀ ਭਲਾਈ ਦੇ ਲਈ। ਆਪਣੇ ਫ੍ਰੀ ਟਾਈਮ ਦੇ ਵਿੱਚ ਕਹਿੰਦੇ ਉਹ ਵੋਲੰਟਰੀ ਵਰਕ ਕਰਨ ਤਾਂ ਕਿ ਉਹਨਾਂ ਦੀ ਸੁਸਾਇਟੀ ਦਾ ਭਲਾ ਹੋ ਸਕੇ। ਕਿਉਂ? ਕਹਿੰਦੇ ਉਹ ਸੋਚਦੇ ਆ ਕਹਿੰਦੇ ਇਹਦੇ ਨਾਲ ਇੱਕ ਤਾਂ ਇੰਡੀਵਿਜੂਅਲ ਦੀ ਭਲਾਈ ਹੋਊਗੀ, ਠੀਕ ਹੈ, ਦੂਸਰਾ ਉਹਨਾਂ ਦੀ ਸੁਸਾਇਟੀ ਦੀ ਹੋਏਗੀ। ਹੁਣ ਤੁਹਾਡਾ ਟੌਪਿਕ ਕੀ ਆ ਅੱਜ ਦਾ? ਅਗਰੀ ਤੇ ਡਿਸਐਗਰੀ। ਜਦੋਂ ਆਪਾਂ ਐਗਰੀ ਤੇ ਡਿਸਐਗਰੀ ਟੌਪਿਕ ਕਰਦੇ ਆ ਤਾਂ ਆਪਾਂ ਇੱਕ ਸਾਈਡ ਹੀ ਲਿਖਣਾ ਹੁੰਦਾ। ਜਦੋਂ ਆਪਾਂ ਇੱਕ ਸਾਈਡ, ਜਦੋਂ ਤੁਹਾਨੂੰ ਇਹ ਸਟੇਟਮੈਂਟ ਹੋਵੇ ਤਾਂ ਆਪਾਂ ਨੇ ਸਿਰਫ ਕੀ ਲਿਖਣਾ ਹੁੰਦਾ ਜੀ? ਇੱਕ ਸਾਈਡ। ਹੁਣ ਤੁਸੀਂ ਮੈਨੂੰ ਦੱਸੋ ਕਿ ਤੁਸੀਂ ਕਿਸ ਸਾਈਡ ਲਿਖੋਗੇ ਸਾਰੇ ਸਟੂਡੈਂਟਸ? ਐਗਰੀ ਜਾਓਗੇ ਕਿ ਡਿਸਐਗਰੀ ਜਾਓਗੇ? Agree. Agree, ma'am. Agree, ma'am.
ਸੋ ਬਿਲਕੁਲ ਸਟੂਡੈਂਟਸ ਤੁਸੀਂ ਬਿਲਕੁਲ ਸਹੀ ਹੋ। ਵੈਸੇ ਤਾਂ ਅੱਜ ਤੁਹਾਡੀ ਟਰਨ ਆ ਲਿਖਣ ਦੀ, ਬਟ ਫਿਰ ਵੀ ਆਪਾਂ ਪੁਆਇੰਟਸ ਡਿਸਕਸ ਕਰਾਂਗੇ, ਦੈਨ ਫਿਰ ਉਸ ਤੋਂ ਬਾਅਦ ਤੁਹਾਨੂੰ ਟਾਈਮ ਦਿੱਤਾ ਜਾਊਗਾ। ਸੋ ਐਗਰੀ ਦੇ ਵਿੱਚ ਆਪਾਂ ਪਹਿਲਾ ਪੁਆਇੰਟ ਕੀ ਦੇ ਸਕਦੇ ਹਾਂ ਫਿਰ? मैम वो ਵੀ ਉਹਨਾਂ ਨੂੰ ਐਕਸਪੀਰੀਅੰਸ ਮਿਲ ਸਕਦਾ ਮੈਮ, ਲਾਈਕ ਕੋਆਪਰੇਸ਼ਨ, ਕ੍ਰਾਈਮ ਵਿੱਚ ਇੰਗੇਜ ਕਰਨਗੇ। ਰੌਂਗ Okay. ਐਕਟੀਵਿਟੀਜ਼ ਚ ਇੰਡਲਜ ਨਹੀਂ ਹੋਣਗੇ। ਹਾਂਜੀ ਬਿਲਕੁਲ ਸਹੀ ਹੈ ਜੀ। ਤੁਹਾਡੇ ਦੋਨੇ ਪੁਆਇੰਟ ਜਿਹੜੇ ਤੁਸੀਂ ਸਟੂਡੈਂਟਸ ਨੇ ਦਿੱਤੇ ਆ, ਜੇ ਉਹ ਕਹਿੰਦੇ ਆਪਣੇ ਫ੍ਰੀ ਟਾਈਮ ਦੇ ਵਿੱਚ ਸਮਾਜ ਦੀ ਭਲਾਈ ਦੇ ਲਈ ਕੰਮ ਕਰਨਗੇ ਤਾਂ ਉਹ ਕੀ ਹੈ, ਕਿਸੇ ਵੀ ਕ੍ਰਾਈਮ ਦੇ ਵਿੱਚ ਇੰਡਲਜ ਨਹੀਂ ਹੋਣਗੇ। ਠੀਕ ਹੈ, ਵੈਲਿਊਏਬਲ ਥਿੰਗਸ ਵੀ एक्सपीरियंस मिलूगा तो स्किल्स भी गेन करेंगे। 15 ਮਿੰਟ ਰੱਖ ਲਾ ਮੈਨੂੰ। ਜਿੰਨਾਂ ਨਾਲ ਉਹਨਾਂ ਨੂੰ ਅੱਛਾ, 10 ਮਿੰਟ ਲਗਾਓ ਨਾ। ਫਾਈਂਡ ਕਰਨ ਦੀ ਕੋਈ ਪ੍ਰੋਬਲਮ ਨਹੀਂ ਆਊ। ਠੀਕ ਹੈ ਜੀ। ਦੇਖੋ ਹੁਣ ਦੋ ਮੇਨ ਪੁਆਇੰਟ ਲਿਖਣੇ ਹੁੰਦੇ ਆ ਆਪਾਂ, ਠੀਕ ਹੈ। ਸੋ ਦੋ ਮੇਨ ਪੁਆਇੰਟ ਆਪਣੇ ਇਹੀ ਬਣਨਗੇ। ਪਹਿਲਾ ਪੁਆਇੰਟ ਇਹ ਹੋਊਗਾ, ਜੇ ਉਹ ਅਨਪੇਡ ਵਰਕ ਕਰਨਗੇ ਦੈਨ ਉਹਦੇ ਨਾਲ ਕੀ ਹੋਊਗਾ ਜੀ, ਉਹਨਾਂ ਨੂੰ ਬਹੁਤ ਸਾਰੀਆਂ ਓਪਰਚੁਨਿਟੀਜ਼ ਮਿਲਣਗੀਆਂ ਜਿਹਦੇ ਨਾਲ ਆਪਣੇ ਸਕਿੱਲਸ ਤੇ ਨੌਲੇਜ ਨੂੰ ਵਧਾ ਸਕਣਗੇ। ਠੀਕ ਹੈ, ਜਦੋਂ ਕਹਿੰਦੇ ਉਹ ਅਲੱਗ-ਅਲੱਗ ਫੀਲਡਸ ਦੇ ਵਿੱਚ ਕੰਮ ਕਰਨਗੇ ਤਾਂ ਉਹਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦਾ ਐਕਸਪੀਰੀਅੰਸ ਗੇਨ ਹੋਏਗਾ। ਇਹਦੇ ਨਾਲ ਕਹਿੰਦੇ ਕੀ ਆ, ਉਹ ਆਪਣੀ ਨੌਲੇਜ ਨੂੰ ਕਾਫੀ ਹੱਦ ਤੱਕ ਵਧਾ ਸਕਦੇ ਨੇ। ਠੀਕ ਹੈ, ਇਹਦੇ ਨਾਲ ਉਹ ਆਪਣਾ ਕੌਨਫੀਡੈਂਸ ਹੀ ਨਹੀਂ, ਪਲੱਸ ਉਹਨਾਂ ਦੇ ਹੋਰ ਕਾਫੀ ਸਾਰੇ ਜਿਹੜੇ ਸਕਿੱਲਸ ਨੇ ਹਨਾ, ਉਹਨਾਂ ਦੇ ਵਿੱਚ ਇੰਪਰੂਵਮੈਂਟ ਹੋਏਗੀ। ਇਹਦੇ ਨਾਲ ਫਿਰ ਇਹਦਾ ਰਿਜ਼ਲਟ ਵੀ ਦੱਸ ਦਾਂਗੇ। ਦੈਨ ਉਹਨਾਂ ਨੂੰ ਕਹਿੰਦੇ ਪ੍ਰੋਪਰ ਮਨੀ ਨੂੰ ਯੂਟਿਲਾਈਜ਼ ਕਿਵੇਂ ਕਰਨਾ, ਉਹਨਾਂ ਨੂੰ ਸਾਰਾ ਕੁਝ ਸਮਝ ਆ ਜਾਊਗਾ। ਬਿਲਕੁਲ ਨੌਲੇਜ ਐਂਡ ਕੌਨਫੀਡੈਂਸ ਵਧੂਗਾ ਮੈਮ। ਠੀਕ ਹੈ ਜੀ। ਰੀਅਲਮੀ ਕਿਸੇ ਬੱਚੇ ਨੇ ਪੁਆਇੰਟ ਦਿੱਤਾ ਸੀ, ਤੁਸੀਂ ਇਹਨੂੰ ਰਿਲੇਟ ਕਰਕੇ ਹੀ ਲਿਖਣਾ ਹੈ। ਠੀਕ ਹੈ, ਸੋ ਧਿਆਨ ਨਾਲ ਸਮਝੋ। ਦੁਬਾਰਾ ਮੈਂ ਪੁਆਇੰਟ ਦੇ ਰਹੀ ਹਾਂ, ਇਹਨੂੰ ਰਿਲੇਟ ਕਰਕੇ ਦੇਣਾ ਹੈ। ਹੁਣ ਕਿਵੇਂ ਸਟਾਰਟਿੰਗ ਕਰਦੇ ਹੁੰਦੇ ਹੋ? ਇੰਟਰੋ ਦੇ ਵਿੱਚ ਆਪਾਂ ਨੇ ਕੀ ਕੀ ਲਿਖਣਾ ਹੁੰਦਾ ਹੈ? ਪਹਿਲਾਂ ਆਪਾਂ ਨੇ ਪੈਰਾਫਰੇਜ਼ ਕਰਨਾ ਹੈ ਕੁਐਸਚਨ ਨੂੰ। ਪੈਰਾਫਰੇਜ਼ ਤੋਂ ਬਾਅਦ ਆਪਾਂ ਨੇ ਥੀਸਿਸ ਲਾਈਨ ਲਿਖਣੀ ਆ। ਪੈਰਾਫਰੇਜ਼ਿੰਗ ਦਾ ਮਤਲਬ ਕੀ ਹੁੰਦਾ ਹੈ ਕਿ ਆਪਾਂ ਨੇ ਸੇਮ ਮੀਨਿੰਗ ਆਫ ਸੈਂਟੈਂਸ ਕੱਢ ਕੇ ਉਹਨੂੰ ਆਪਣੀ ਵਰਡਿੰਗ ਦੇ ਵਿੱਚ ਲਿਖ ਦੇਣਾ ਹੈ। ਇੰਡੀਵਿਜੂਅਲਸ ਕਹਿ ਦਾਂਗੇ ਪੀਪਲ ਨੂੰ, ਟੀਨੇਜਰਸ ਨੂੰ ਆਪਾਂ ਯੰਗ ਵਨਸ ਕਹਿ ਦਾਂਗੇ। ਠੀਕ ਹੈ, ਅਨਪੇਡ ਵਰਕ ਨੂੰ ਵਲੰਟਰੀ ਵਰਕ ਕਹਿ ਦਾਂਗੇ। ਠੀਕ ਹੈ, ਹੈਲਪ ਦੇ ਲਈ ਅਸਿਸਟੈਂਸ ਵਰਡ ਯੂਜ਼ ਕਰ ਸਕਦੇ ਹਾਂ। ਕਮਿਊਨਿਟੀ ਦੇ ਲਈ ਆਪਾਂ ਸੋਸਾਇਟੀ ਵਰਡ ਯੂਜ਼ ਕਰ ਦਾਂਗੇ। ਸੋ ਸਿੰਪਲੀ ਇਹਨੂੰ ਪੈਰਾਫਰੇਜ਼ ਕਰ ਦਾਂਗੇ। ਸੋ ਉਸ ਤੋਂ ਬਾਅਦ ਆਪਾਂ ਥੀਸਿਸ ਲਾਈਨ ਲਿਖਾਂਗੇ। ਥੀਸਿਸ ਲਾਈਨ ਦੇ ਵਿੱਚ ਆਪਾਂ ਸਿਰਫ ਇਹੀ ਦੱਸਾਂਗੇ, I agree with this perspective due to various reasons which will be discussed in the upcoming paragraph। ਉਸ ਤੋਂ ਬਾਅਦ ਜਦੋਂ ਮੇਰਾ ਪੈਰਾਗ੍ਰਾਫ ਸਟਾਰਟ ਹੋਊਗਾ ਤਾਂ ਮੈਂ ਕਿੱਦਾਂ ਸਟਾਰਟ ਕਰ ਸਕਦੀ ਹਾਂ ਉਹਨੂੰ? ਟੂ ਕਮੈਂਸ ਵਿਦ ਜਾਂ ਵਿਦ ਦਾ ਵਿਊ ਟੂ ਡਿਸਕਸ। ਉਸ ਤੋਂ ਬਾਅਦ ਆਪਾਂ ਵਾਈ ਦੇ ਨਾਲ ਕੁਐਸਚਨ ਬਣਾ ਦਾਂਗੇ, ਵਾਈ ਇਟ ਇਜ਼ ਇੰਪੋਰਟੈਂਟ ਜਾਂ ਵਾਈ ਇਟ ਇਜ਼ ਕ੍ਰੂਸ਼ੀਅਲ ਟੂ ਇਨਕਰੇਜ ਜੁਵੇਨਾਈਲਸ ਟੂ ਡੂ ਅਨਪੇਡ ਵਰਕ। ਹੁਣ ਤੁਸੀਂ ਯੰਗ ਵਨਸ ਲਿਖ ਸਕਦੇ ਹੋ, ਯੰਗ ਵਨਸ ਤੁਸੀਂ ਲਿਖ ਸਕਦੇ ਹੋ। ਠੀਕ ਹੈ, ਯੂਥ ਵਰਡ ਲਿਖ ਸਕਦੇ ਹੋ, ਬਟ ਜਿੱਥੇ ਲਾਈਨ 'ਚ ਸੁਟੇਬਲ ਹੋਊਗਾ। ਯੂਵੇਨਾਈਲ ਵਰਡਸ ਵੀ ਆਪਾਂ ਟੀਨੇਜਰਸ ਦੇ ਲਈ ਲਿਖ ਸਕਦੇ ਹਾਂ, ਟੀਨੇਜਰਸ ਵੀ ਤੁਸੀਂ ਕਹਿ ਸਕਦੇ ਹੋ। ਠੀਕ ਹੈ ਜੀ, ਸੋ ਇਹ ਵਰਡਸ ਤੁਸੀਂ ਇਹਨਾਂ ਦੇ ਲਈ ਯੂਜ਼ ਕਰੋਗੇ। ਹੁਣ ਉਹਦੇ ਵਿੱਚ ਆਪਾਂ ਪਹਿਲਾਂ ਇਹੀ ਲਿਖਾਂਗੇ, ਕਹਿੰਦੇ ਵਾਈ ਇਟ ਇਜ਼ crucial to encourage teenagers to do voluntary work। ਹੁਣ ਪਹਿਲਾ ਮੇਰਾ ਪੁਆਇੰਟ ਇੱਥੋਂ ਹੀ ਸਟਾਰਟ ਹੋਗਾ ਨਾ, ਕਹਿੰਦੇ ਕਿਉਂ ਆਪਾਂ ਨੂੰ ਟੀਨੇਜਰਸ ਨੂੰ ਇਨਕਰੇਜ ਕਰਨਾ ਚਾਹੀਦਾ ਕਿ ਉਹ ਵਲੰਟਰੀ ਵਰਕ ਕਰਨ। ਜਿਵੇਂ ਫਿਰ ਤੁਸੀਂ ਅੱਗੇ ਲਿਖਦੇ ਹੋ ਵੀ ਮੇਨ ਕਾਰਨ ਇਹ ਹੈ ਕਿ ਉਹਦੇ ਨਾਲ ਉਹਨਾਂ ਨੂੰ ਬਹੁਤ ਸਾਰੀਆਂ ਓਪਰਚੁਨਿਟੀ ਮਿਲਣਗੀਆਂ ਜਿਹਦੇ ਨਾਲ ਉਹ ਆਪਣੀ ਨੌਲੇਜ ਨੂੰ ਇੰਪਰੂਵ ਕਰ ਸਕਣਗੇ। ਫਿਰ ਉਹਨੂੰ ਅੱਗੇ ਤੁਸੀਂ ਐਕਸਪਲੇਨ ਕਰ ਦੋਗੇ, ਕਿਉਂਕਿ ਕਹਿੰਦੇ ਜਦੋਂ ਉਹ ਅਲੱਗ-ਅਲੱਗ ਫੀਲਡਸ ਦੇ ਵਿੱਚ, ਅਲੱਗ-ਅਲੱਗ ਸੈਕਟਰਸ ਦੇ ਵਿੱਚ ਕੰਮ ਕਰਨਗੇ ਤਾਂ ਉਹਨਾਂ ਨੂੰ ਕੀ ਹੋਊਗੀ, ਡਿਫਰੈਂਟ ਬੈਕਗਰਾਊਂਡ ਦਾ ਪਤਾ ਲੱਗੂਗਾ, ਡਿਫਰੈਂਟ ਐਕਸਪੀਰੀਅੰਸ ਗੇਨ ਕਰਨਗੇ। ਸੋ ਇਹਦੇ ਨਾਲ ਕੀ ਹੋਊਗਾ, ਰਿਜ਼ਲਟ ਦੱਸ ਦੋਗੇ ਵੀ ਇਹਦੇ ਨਾਲ ਨਾ ਉਹ ਆਪਣਾ ਕੌਨਫੀਡੈਂਸ ਇੰਪਰੂਵ ਕਰ ਪਾਉਣਗੇ, ਬਟ ਬਹੁਤ ਸਾਰੀਆਂ ਸਕਿੱਲਸ ਵੀ ਇੰਪਰੂਵ ਕਰ ਪਾਉਣਗੇ। ਸੋ ਇਸ ਤਰ੍ਹਾਂ ਇੱਕ ਪੁਆਇੰਟ ਹੋ ਗਿਆ। ਠੀਕ ਹੈ, ਬਹੁਤ ਸਹੀ ਪੁਆਇੰਟ ਦਿੱਤਾ। ਹੁਣ ਆਪਾਂ ਨੇ ਅਗਲਾ ਪੈਰਾਗ੍ਰਾਫ, ਹੁਣ ਇਹੀ ਪੁਆਇੰਟ ਅੱਗੇ ਮਤਲਬ ਕਿ ਆਪਾਂ ਨੇ ਐਗਰੀ ਸਾਈਡ ਹੀ ਪੁਆਇੰਟ ਦੇਣਾ। ਤਾਂ ਮੇਰਾ ਨੈਕਸਟ ਪੈਰਾਗ੍ਰਾਫ ਸਟਾਰਟ ਹੋਏਗਾ ਫਰਦਰ ਮੋਰ ਤੋਂ ਜਾਂ ਮੋਰ ਓਵਰ ਤੋਂ। ਉਹਦੇ ਵਿੱਚ ਮੈਂ ਸੈਕਿੰਡ ਪੁਆਇੰਟ ਇਹ ਲਿਖ ਦੂੰਗੀ ਕਿ ਜੇ ਜਿਹੜੇ ਟੀਨੇਜਰਸ ਨੇ ਅਨਪੇਡ ਸਰਵਿਸਿਜ਼ ਕਰਨਗੇ ਤਾਂ ਉਹਦੇ ਨਾਲ ਉਹ ਕੀ ਸਿੱਖਣਗੇ, ਮੋਰਲ ਤੇ ਐਥੀਕਲ ਵੈਲਿਊਜ਼ ਵੀ ਸਿੱਖਣਗੇ। ਇੱਕ ਪੁਆਇੰਟ ਤਾਂ ਮੈਂ ਰਿਲੇਟ ਕਰਤਾ ਨੌਲੇਜ ਤੇ ਕੌਨਫੀਡੈਂਸ ਦੇ ਨਾਲ ਇੱਕ ਪੈਰਾਗ੍ਰਾਫ ਦੇ ਵਿੱਚ।
ਦੂਸਰੇ ਦੇ ਵਿੱਚ ਮੈਂ ਦੱਸਦਾ ਕਿ ਇਹਦੇ ਨਾਲ ਉਹਨਾਂ ਦੀਆਂ ਮੋਰਲ ਵੈਲਿਊਜ਼ ਵੀ ਬੂਸਟ ਅਪ ਹੋਣਗੀਆਂ, ਐਥੀਕਲ ਵੈਲਿਊਜ਼ ਵੀ ਉਹ ਸਿੱਖ ਪਾਉਣਗੇ, ਕਿਉਂਕਿ ਉਹਨਾਂ ਨੂੰ ਰਿਸਪੌਂਸਿਬਲ ਬਣ ਜਾਣਗੇ ਉਹ ਜ਼ਿਆਦਾ। ਹੁਣ ਜਦੋਂ ਉਹ ਸੁਸਾਇਟੀ ਦੀ ਭਲਾਈ ਦੇ ਨਾਲ ਲਈ ਕੰਮ ਕਰਨਗੇ ਤਾਂ ਡੈਫੀਨੇਟਲੀ ਉਹ ਮੋਰ ਰਿਸਪੌਂਸਿਬਲ ਬਣ ਜਾਣਗੇ। ਦੈਨ ਜਦੋਂ ਕਹਿੰਦੇ ਉਹ ਵਲੰਟਰਿੰਗ ਐਕਟੀਵਿਟੀਜ਼ ਕਰਨਗੇ ਦੈਨ ਉਹਨਾਂ ਨੂੰ ਸੋਸ਼ਲ ਗਰੁੱਪਸ ਦੇ ਨਾਲ ਜੁੜਨ ਦਾ ਮੌਕਾ ਮਿਲੂਗਾ। ਮੋਸਟਲੀ ਵਲੰਟਰੀ ਜਿਵੇਂ ਹੁਣ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਅਨਪੇਡ ਵਰਕ ਕਰਦੀਆਂ ਨੇ, ਸੋ ਉਹ ਸੋਸ਼ਲ ਵਰਕਰਸ ਹੀ ਨੇ। ਸੋ ਕਹਿੰਦੇ ਜਦੋਂ ਉਹ ਇਦਾਂ ਦੀਆਂ ਆਰਗੇਨਾਈਜੇਸ਼ਨਸ ਦੇ ਨਾਲ ਕੰਮ ਕਰਨਗੇ ਜਿੱਥੇ ਫ੍ਰੀ ਆਫ ਕਾਸਟ ਕੰਮ ਕੀਤਾ ਜਾਂਦਾ ਤਾਂ ਉਹ ਸੋਸ਼ਲ ਨੈਟਵਰਕਸ ਦੇ ਨਾਲ ਜੁੜਨਗੇ। ਦੈਨ ਉਹਨਾਂ ਨੂੰ ਕਹਿੰਦੇ ਕੀ ਹੋਊਗਾ, ਉਹ ਨੀਡੀ ਪੀਪਲ ਦੀ ਹੈਲਪ ਕਰਨਗੇ। ਹੁਣ ਜਿਵੇਂ ਅਨਮੋਲ ਕਵਾਤਰਾ ਹੀ ਆ, ਠੀਕ ਹੈ, ਉਹ ਵੀ ਤਾਂ ਇੱਕ ਸੋਸ਼ਲ ਪਰਸਨ ਹੀ ਆ। ਉਹ ਕੀ ਕਰਦਾ, ਉੱਥੇ ਜਿਹੜੇ ਗਰੀਬ ਲੋਕ ਹੁੰਦੇ ਨੇ, ਕਿਸੇ ਨੂੰ ਆਪਰੇਸ਼ਨ ਦੇ ਲਈ ਚਾਹੀਦੇ ਹੁੰਦੇ, ਕਿਸੇ ਨੂੰ ਕੋਈ ਟ੍ਰੀਟਮੈਂਟ ਦੇ ਲਈ ਪੈਸੇ ਚਾਹੀਦੇ ਹੁੰਦੇ ਆ, ਤਾਂ ਇਹ ਸਾਰੀਆਂ ਸੋਸ਼ਲ ਆਰਗੇਨਾਈਜੇਸ਼ਨਸ ਨੇ। ਕਹਿੰਦੇ ਜਦੋਂ ਹੁਣ ਲੋਕ ਉਹਨਾਂ ਦੇ ਨਾਲ ਜੁੜਨਗੇ ਤਾਂ ਉਹ ਰਿਸਪੌਂਸਿਬਲ ਹੋ ਜਾਣਗੇ, ਉਹ ਲੋਕਾਂ ਦੀ ਜ਼ਰੂਰਤਮੰਦ ਨੀਡੀ ਪੀਪਲ ਦੀ ਹੈਲਪ ਕਰਨਗੇ। ਦੈਨ ਨੀਡੀ ਪੀਪਲ ਦੀ ਹੈਲਪ ਕਰਨਗੇ ਦੈਨ ਫਿਊਚਰ 'ਚ ਉਹ ਕੀ ਹੈ, ਕਹਿੰਦੇ ਇੱਕ ਰਿਸਪੌਂਸਿਬਲ ਮੈਂਬਰ ਬਣ ਜਾਣਗੇ ਸੋਸਾਇਟੀ ਦਾ। ਦੈਨ ਜੋ ਕਿ ਹਮੇਸ਼ਾ ਹੀ ਲਾਈਕ ਕੋਈ ਨਾ ਕੋਈ ਹੈਲਪ ਕਰਨ ਲਈ ਤਿਆਰ ਕਰਨਗੇ। ਈਵਨ ਇਹਦੇ ਵਿੱਚ ਇਹ ਪੁਆਇੰਟ ਵੀ ਲਿਖ ਸਕਦੇ ਹੋ ਕਿ ਉਹਨਾਂ ਨੂੰ ਮਨੀ ਦੀ ਵੈਲਿਊ ਵੀ ਸਮਝ ਆ ਜਾਊਗੀ। ਮੈਮ ਇਹਦੇ ਵਿੱਚ ਆਪਾਂ ਅਨਮੋਲ ਕਵਾਤਰਾ ਦੀ ਐਗਜ਼ਾਮਪਲ ਦੇ ਸਕਦੇ ਹਾਂ? ਦੇ ਸਕਦੇ ਹਾਂ ਜੀ, ਉਹ ਵਰਲਡ ਵਾਈਡ ਫੇਮਸ ਆ, ਬਿਲਕੁਲ ਦੇ ਸਕਦੇ ਹੋ, ਰੀਅਲ ਐਗਜ਼ਾਮਪਲ ਆ। ਓਕੇ ਮੈਮ। ਠੀਕ ਹੈ, ਹੋਰ ਕੋਈ ਪਰਸਨ, ਕੋਈ ਸੈਲੀਬ੍ਰਿਟੀ ਆ, ਉਹਦਾ ਵੀ ਤੁਸੀਂ ਦੇ ਸਕਦੇ ਹੋ। ਸਿੰਪਲੀ ਅਗਰ ਤੁਸੀਂ ਨਾਮ ਨਹੀਂ ਲਿਖਣਾ ਤਾਂ ਤੁਸੀਂ ਸਿਰਫ ਆਰਗੇਨਾਈਜੇਸ਼ਨ ਕਹਿ ਸਕਦੇ ਹੋ, ਜਾਂ ਚੈਰਿਟੀ ਆਰਗੇਨਾਈਜੇਸ਼ਨ ਹੈ, ਜਾਂ NGO ਹੈ ਜੋ ਕਿ ਨੀਡੀ ਪੀਪਲ ਦੀ ਹੈਲਪ ਕਰਦਾ, ਹਨਾ, ਜਾਂ ਕੋਈ ਤੁਸੀਂ ਏਦਾਂ ਇਨਫੋਰਮੇਸ਼ਨ ਦੇਣੀ ਚਾਹੁੰਦੇ ਹੋ। ਸੋ ਉਸ ਤੋਂ ਬਾਅਦ ਫਿਰ ਕਨਕਲੂਜਨ 'ਚ ਇਹੀ 2 ਪੁਆਇੰਟ ਲਿਖਣੇ ਆ। ਤੁਹਾਨੂੰ ਹਮੇਸ਼ਾ ਇਹੀ ਚੀਜ਼ ਸਿਖਾਈ ਗਈ ਹੈ ਕਿ ਕਨਕਲੂਜਨ ਦੇ ਵਿੱਚ ਆਪਾਂ ਨੇ ਕੋਈ ਨਵਾਂ ਅਲੱਗ ਤੋਂ ਪੁਆਇੰਟ ਨਹੀਂ ਲੈ ਕੇ ਆਉਣਾ, ਆਪਾਂ ਨੇ ਇੰਨੇ ਦੋਨੇ ਪੁਆਇੰਟਾਂ ਨੂੰ ਕਨਕਲੂਡ ਕਰਕੇ ਲਿਖ ਦੇਣਾ ਕਿ ਇਹਦੇ ਨਾਲ ਕੀ ਹੋਏਗਾ ਇਨ ਕਨਕਲੂਜਨ। ਠੀਕ ਹੈ, ਆਈ ਰਿਟਰੇਟ ਦੈਟ, ਕਹਿੰਦੇ ਮੋਟੀਵੇਟ ਕਰਨ ਨਾਲ ਟੀਨੇਜਰਸ ਨੂੰ ਆਪਾਂ ਕੀ ਕਰ ਸਕਦੇ ਹਾਂ, ਉਹਨਾਂ ਨੂੰ ਬਹੁਤ ਜ਼ਿਆਦਾ ਰਿਸਪੌਂਸਿਬਲ ਬਣਾ ਸਕਦੇ ਹਾਂ, ਤੇ ਉਹ ਕਹਿੰਦੇ ਕੀ ਕਰ ਸਕਦੇ ਆ, ਆਪਣੇ ਸਕਿੱਲਸ ਨੂੰ ਇੰਪਰੂਵ ਕਰ ਸਕਦੇ ਹਾਂ। ਬਸ ਆ 2 ਲਾਈਨਾਂ ਦੇ ਵਿੱਚ ਤੁਸੀਂ ਆਪਣਾ ਕਨਕਲੂਜਨ ਦੇ ਦੇਣਾ। ਠੀਕ ਹੈ, ਸੋ ਹੁਣ ਤਾਂ ਜਿਹੜੇ ਨਿਊ ਸਟੂਡੈਂਟ ਨੇ ਅੱਜ ਕਲਾਸ ਦੇ ਵਿੱਚ, ਬਾਕੀ ਸਾਰੇ ਸਟੂਡੈਂਟਸ ਦੇ ਲਈ ਟਾਈਮ ਦੱਸ ਰਹੀ ਹੈ ਕਿਉਂਕਿ ਤੁਹਾਡੀ ਖੁਦ ਦੀ ਟਰਨ ਹੈ। ਬਾਕੀ ਸਾਰੇ ਸਟੂਡੈਂਟਸ ਨੂੰ ਇੱਕ ਵਾਰੀ ਮੀਟਿੰਗ ਲੀਵ ਕਰਨਗੇ, ਠੀਕ ਹੈ, ਕਿਉਂਕਿ ਜੇ ਤੁਸੀਂ ਮੀਟਿੰਗ ਨਾ ਲੀਵ ਕੀਤੀ ਫਿਰ ਤੁਸੀਂ ਉਹੀ ਆਨਸਰ ਜਿਹੜਾ ਮੈਂ ਦੂਸਰੇ ਬੱਚਿਆਂ ਨੂੰ ਕਰਾਉਣਾ ਹੋਊ ਤੁਸੀਂ ਉਹੀ ਆਨਸਰ ਲਿਖ ਦੇਣਾ। 10 20 ਹੋਏ ਨੇ, 21 ਹੋ ਗਏ ਨੇ, 11 5 ਤੱਕ ਤੁਹਾਨੂੰ ਟਾਈਮ ਦੇਤਾ ਪਿਕਚਰ ਵਗੈਰਾ ਖਿੱਚ ਕੇ ਭੇਜਣ ਦਾ, ਇਸ ਤੋਂ ਐਕਸਟਰਾ ਟਾਈਮ ਨਹੀਂ ਲਗਾਉਣਾ। ਠੀਕ ਹੈ, ਸੇਮ ਨੰਬਰ ਤੇ ਤੁਸੀਂ ਆਪਣੀ ਰਾਈਟਿੰਗ ਸ਼ੇਅਰ ਕਰਨੀ ਆ। ਠੀਕ ਹੈ ਜੀ, ਤੇ ਬਾਕੀ ਸਟੂਡੈਂਟ ਹੁਣ ਲੀਵ ਕਰ ਜਾਣ। ਜਿਹੜੇ ਸਟੂਡੈਂਟਸ ਦਾ ਅੱਜ ਪਹਿਲਾ ਦਿਨ ਹੈ ਉਹ ਕਲਾਸ ਦੇ ਵਿੱਚ ਰਹਿਣ ਬਸ। ਬਾਕੀ ਸਟੂਡੈਂਟਸ ਦੁਬਾਰਾ 11:05 ਤੇ ਮੀਟਿੰਗ ਨੂੰ ਜੁਆਇਨ ਕਰਨ। ਜਿਹੜੇ ਸਟੂਡੈਂਟਸ ਨਿਊ ਨੇ ਜਾਂ ਜਿਨ੍ਹਾਂ ਨੂੰ ਲੱਗਦਾ ਹੈ ਕਿ ਅਸੀਂ ਨਹੀਂ ਲਿਖ ਸਕਦੇ, ਠੀਕ ਹੈ, ਸੋ ਉਹ ਕਲਾਸ ਦੇ ਵਿੱਚ ਰਹਿਣ, ਬਾਕੀ ਖੁਦ ਤੋਂ ਅਟੈਂਪਟ ਕਰਨ, ਲੀਵ ਕਰ ਜਾਣ ਮੀਟਿੰਗ ਤੇ ਦੁਬਾਰਾ 11:05 ਤੇ ਜੁਆਇਨ ਕਰ ਲਓ। ਮੈਮ ਵਲੰਟਰੀ ਦਾ ਸਿਨੋਨੀਅਮ ਕੀ ਦੱਸਿਆ ਸੀ ਤੁਸੀਂ? ਵਲੰਟਰੀ, ਅਨਪੇਡ ਵਰਕ, ਫ੍ਰੀ ਆਫ ਕਾਸਟ ਵਰਕ, ਵਲੰਟਰਿੰਗ ਐਕਟੀਵਿਟੀਜ਼ ਬੱਚੇ। ਓਕੇ ਮੈਮ, ਥੈਂਕ ਯੂ। ਠੀਕ ਹੈ ਜੀ, ਸੋ ਬਾਕੀ ਸਟੂਡੈਂਟਸ ਲੀਵ ਕਰ ਜਾਓ। ਹਾਂਜੀ ਸਰਬਜੀਤ, ਕੋਈ ਗੱਲ ਨਹੀਂ, ਤੁਸੀਂ 3 ਵਜੇ ਤੱਕ ਭੇਜ ਦਿਓ, ਬਟ ਬਾਕੀਆਂ ਨੇ ਨਹੀਂ ਏਦਾਂ ਕਰਨਾ, ਬਾਕੀਆਂ ਨੂੰ ਹੁਣੇ ਟਾਈਮ ਦਿੱਤਾ ਗਿਆ, ਸੋ ਉਹ ਸਟੂਡੈਂਟਸ ਹੁਣੇ ਭੇਜਣ। ਠੀਕ ਹੈ ਮੈਮ। ਠੀਕ ਹੈ, ਜਿਹੜੇ ਨਿਊ ਸਟੂਡੈਂਟ ਨੇ ਬੱਚੇ ਉਹਨਾਂ ਨੂੰ ਤਾਂ ਮੈਂ ਲਿਖਣ ਲਈ ਕਿਹਾ ਨਹੀਂ, ਠੀਕ ਹੈ, ਸੋ ਕਲਾਸ 'ਚ ਕੁਝ ਨਿਊ ਸਟੂਡੈਂਟਸ ਨੇ, ਬਾਕੀ ਲੀਵ ਕਰਨ ਮੀਟਿੰਗ ਫਟਾਫਟ, ਤੇ ਜਿਹੜੇ ਸਮਝਣਾ ਚਾਹੁੰਦੇ ਆ ਉਹ ਐਸੇ ਦੇ ਲਈ ਕਲਾਸ ਦੇ ਵਿੱਚ ਰਹਿ ਜਾਓ। ਠੀਕ ਹੈ, ਓਕੇ ਜੀ। ਹੁਣ ਜਿਹੜੇ ਨਿਊ ਸਟੂਡੈਂਟ ਨੇ ਜਾਂ ਜਿਹੜਿਆਂ ਨੂੰ ਥੋੜੇ ਕੁ ਦਿਨ ਹੀ ਕਲਾਸ ਜੁਆਇਨ ਨੂੰ ਹੋਏ ਨੇ, ਉਹ ਦੁਬਾਰਾ ਸਮਝੋ ਟਾਸਕ 2 ਅਗਰ ਤੁਹਾਨੂੰ ਆ ਜਾਂਦਾ, ਠੀਕ ਹੈ, ਸਾਰੇ ਸਟੂਡੈਂਟਸ ਨੂੰ ਪਤਾ ਹੈ ਕਿ ਜਿਹੜਾ ਤੁਹਾਡਾ ਟਾਸਕ 2 ਦਾ ਟੌਪਿਕ ਆ ਉਹ 6 ਬੈਂਡ ਸਕੋਰ ਦਾ ਹੁੰਦਾ ਤੇ ਇਹਦੀਆਂ ਕਾਫੀ ਸਾਰੀਆਂ ਟਾਈਪਸ ਨੇ।
ਜਿਹੜੀ ਅੱਜ ਟਾਈਪ ਕਰ ਰਹੇ ਹੋ ਤੁਸੀਂ ਜਸਟ ਉਹ ਸਮਝੋ, ਕਿਉਂਕਿ ਜਿਹੜਾ ਆਪਣਾ ਪੈਟਰਨ ਰਹਿੰਦਾ ਬੱਚੇ ਉਹ ਇਹੀ ਰਹਿੰਦਾ ਕਿ ਇੱਕ ਵੀਕ ਸੇਮ ਐਸੇ ਚੱਲਦਾ ਹੈ ਮੰਡੇ ਟੂ ਫਰਾਈਡੇ, ਦੈਨ ਸੈਟਰਡੇ ਉਸੇ ਟਾਈਪ ਆਫ ਐਸੇ ਦਾ ਟੈਸਟ ਲਿਆ ਜਾਂਦਾ ਹੈ। ਮੰਡੇ ਨੂੰ ਤੁਹਾਡੀ ਕਲਾਸ ਦੇ ਵਿੱਚ ਸੈਂਪਲ ਹੁੰਦਾ ਹੈ ਤੇ ਇੱਕ ਹੋਰ ਦਿਨ ਤੁਹਾਡੀ ਕਲਾਸ 'ਚ ਸੈਂਪਲ ਹੁੰਦਾ ਹੈ। ਉਸ ਤੋਂ ਬਿਨਾਂ ਬੱਚਿਆਂ ਨੇ ਖੁਦ ਲਿਖਣਾ ਹੁੰਦਾ ਜਾਂ ਫਿਰ ਪੁਆਇੰਟਸ ਦੀ ਡਿਸਕਸ਼ਨ ਹੁੰਦੀ ਆ। ਸੋ ਅੱਜ ਬੱਚਿਆਂ ਦੀ ਟਰਨ ਸੀ ਲਿਖਣ ਦੀ, ਬਟ ਜਿਹੜੇ ਨਹੀਂ ਲਿਖਣਾ ਚਾਹੁੰਦੇ ਜਾਂ ਜਿਹੜੇ ਸਮਝਣਾ ਚਾਹੁੰਦੇ ਆ ਦੁਬਾਰਾ ਕਲੀਅਰਲੀ ਸਮਝ ਲਓ। ਟਾਸਕ 2 ਦੇ ਵਿੱਚ ਸਿੰਪਲੀ ਆਪਾਂ ਨੇ ਕੁਝ ਨਹੀਂ ਕਰਨਾ। ਜੇ ਤੁਹਾਨੂੰ ਲੱਗਦਾ ਕਿ ਵੈਸੇ ਜਿਹੜੀ ਇੰਟਰੋਡਕਸ਼ਨ ਹੁੰਦੀ ਆ ਉਹਦੇ ਵਿੱਚ ਆਪਾਂ 3 ਸਟੈਪਸ ਫੋਲੋ ਕਰਦੇ ਆ, ਬਟ ਮੈਂ ਬਹੁਤ ਵਾਰੀ ਬੱਚਿਆਂ ਨੂੰ ਕਿਹਾ ਕਿ ਜੇ ਤੁਹਾਨੂੰ ਜਨਰਲ ਲਾਈਨ ਨਹੀਂ ਬਣਦੀ ਨਾ ਰਿਲੇਟ ਕਰਦੀ ਹੋਈ ਸੈਂਟੈਂਸ ਦੀ, ਜਨਰਲ ਲਾਈਨ ਆਪਸ਼ਨਲ ਹੁੰਦੀ ਆ ਤਾਂ ਉਹਨੂੰ ਛੱਡ ਦਿਓ, ਕੋਈ ਇਸ਼ੂ ਨਹੀਂ ਜੇ ਤੁਸੀਂ ਇਹਨੂੰ ਛੱਡ ਦਿਓ। ਸੈਕਿੰਡ ਸਟੈਪ ਮੇਨ ਹੈ ਜਿਹੜਾ ਆਪਾਂ ਨਹੀਂ ਛੱਡ ਸਕਦੇ, ਉਹ ਹੁੰਦਾ ਪੈਰਾਫਰੇਜ਼ ਕਰਨਾ। ਪੈਰਾਫਰੇਜ਼ ਦਾ ਮਤਲਬ ਕੀ ਹੁੰਦਾ ਹੈ ਕਿ ਜਿਹੜੀ ਮੇਰੀ ਕੁਐਸਚਨ ਸਟੇਟਮੈਂਟ ਆ ਉਹਦਾ ਸੇਮ ਮੀਨਿੰਗ ਨਿਕਲੇ ਤੇ ਮੈਂ ਉਹਨੂੰ ਆਪਣੀ ਵਰਡਿੰਗ ਦੇ ਵਿੱਚ ਲਿਖਦਾ। ਇਹਦਾ ਸਕੋਰ ਮਿਲਣਾ ਤੁਹਾਨੂੰ ਰੀਅਲ ਐਗਜ਼ਾਮ ਦੇ ਵਿੱਚ। ਸੇਮ ਉਹੀ ਸੈਂਸ ਬਣੇ, ਬਟ ਇਹ ਵੀ ਨਹੀਂ ਕਿ ਉੱਥੇ ਕੋਈ ਵਰਡ ਸੁਟੇਬਲ ਨਹੀਂ ਹੈਗਾ ਮੈਂ ਉਹਦਾ ਵੀ ਮੀਨਿੰਗ ਚੇਂਜ ਕਰੀ ਚੱਲਾਂ, ਸਿਰਫ ਉਹਦਾ ਚੇਂਜ ਕਰੋ ਜਿਹੜਾ ਆਪਣਾ ਉੱਥੇ ਸੁਟੇਬਲ ਆ। ਥਰਡ ਸਟੈਪ ਹੁੰਦਾ ਆਪਣੀ ਥੀਸਿਸ ਲਾਈਨ। ਥੀਸਿਸ ਲਾਈਨ ਜਦੋਂ ਤੱਕ ਤੁਹਾਨੂੰ ਕਲੀਅਰ ਨਹੀਂ ਹੈ ਨਾ ਕਿ ਥੀਸਿਸ ਲਾਈਨ ਮੈਂ ਕੀ ਲਿਖਾਂ, ਤਾਂ ਤੁਹਾਡਾ ਐਸੇ ਇਨਕੰਪਲੀਟ ਆ। ਹੁਣ ਬੱਚੇ ਇੱਥੇ ਗਲਤੀ ਮਾਰ ਖਾ ਜਾਂਦੇ ਆ, ਉਹ ਥੀਸਿਸ ਦੇ ਵਿੱਚ ਉੱਪਰ ਕਹਿ ਜਾਂਦੇ ਆ ਮੈਂ ਐਗਰੀ ਆ ਤੇ ਪੁਆਇੰਟ ਉਹਨਾਂ ਦੇ ਅੱਗੇ ਜਾ ਕੇ ਕੰਟਰਾਡਿਕਟ ਕਰ ਰਹੇ ਹੁੰਦੇ ਆ, ਲਿਖ ਉਹ ਡਿਸਐਗਰੀ ਤੇ ਰਹੇ ਹੁੰਦੇ ਆ। ਜੇ ਮੈਂ ਉੱਪਰ ਆਪਣੀ ਥੀਸਿਸ ਲਾਈਨ ਦੇ ਵਿੱਚ ਲਿਖਤਾ ਨਾ ਕਿ ਮੈਂ ਇਸ ਐਸੇ ਦੇ ਨਾਲ ਐਗਰੀ ਆ, ਤਾਂ ਮੈਨੂੰ ਸਾਰੇ ਹੀ ਪੁਆਇੰਟਸ ਕੀ ਦੇਣੇ ਪੈਣੇ ਆ ਕਿ ਯੰਗਸਟਰਸ ਨੂੰ ਵਲੰਟਰੀ ਵਰਕ ਕਰਨਾ ਚਾਹੀਦਾ। ਕਿਉਂ ਕਰਨਾ ਚਾਹੀਦਾ? ਉਹਦੇ ਨਾਲ ਉਹਨਾਂ ਦੀ ਕੀ ਇੰਪਰੂਵਮੈਂਟ ਹੋਊ, ਮੇਰਾ ਸਾਰਾ ਐਸੇ ਇਸੇ ਤੇ ਹੋਊਗਾ। ਇਹ ਨਹੀਂ ਮੈਂ ਕਹੂੰਗੀ ਵੀ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ, ਉਹਦੇ ਨਾਲ ਇਹ ਨੁਕਸਾਨ ਹੋਊਗਾ, ਉਹਨਾਂ ਦੀ ਟਾਈਮ ਦੀ ਵੇਸਟੇਜ ਹੋਊਗੀ, ਨਹੀਂ। ਮੈਂ ਸਾਰਾ ਐਸੇ, ਜਦੋਂ ਤੁਹਾਨੂੰ ਔਰ ਪੁੱਛਿਆ ਗਿਆ ਤਾਂ ਤੁਸੀਂ ਆਪਣੇ ਐਸੇ ਨੂੰ ਸਿਰਫ ਇੱਕ ਸਾਈਡ ਲਿਖਣਾ ਹੁੰਦਾ। ਐਗਰੀ ਔਰ ਡਿਸਐਗਰੀ ਦਾ ਮਤਲਬ ਇਹੀ ਆ ਵੀ ਜਾਂ ਤਾਂ ਐਸੇ ਨੂੰ ਐਗਰੀ ਲਿਖ ਦਿਓ ਸਾਰਾ ਜਾਂ ਫਿਰ ਡਿਸਐਗਰੀ ਲਿਖ ਦਿਓ। ਜਿਹੜਾ ਵੀ ਸਾਈਡ ਲਿਖਦੇ ਹੋ ਬਸ ਉਹਦੇ ਪਿੱਛੇ ਰੀਜ਼ਨ ਹੋਣੇ ਚਾਹੀਦੇ ਆ। ਜ਼ਰੂਰੀ ਨਹੀਂ ਹੁੰਦਾ ਕਿ ਮੇਰੀ ਸੋਚ ਤੁਹਾਡੇ ਨਾਲ ਮਿਲੇ ਜਾਂ ਤੁਹਾਡੀ ਸੋਚ ਮੇਰੇ ਨਾਲ ਮਿਲੇ, ਬਟ ਜਿਹੜੇ ਤੁਸੀਂ ਪੁਆਇੰਟਸ ਦੇ ਰਹੇ ਹੋ ਉਹਦੇ ਪਿੱਛੇ ਤੁਹਾਡਾ ਇੱਕ ਐਗਜ਼ੈਕਟ ਰੀਜ਼ਨ ਹੋਣਾ ਜ਼ਰੂਰੀ ਹੈ। ਹੁਣ ਇਸ ਐਸੇ ਨੂੰ ਆਪਾਂ ਸਟਾਰਟ ਕਿਵੇਂ ਕਰਾਂਗੇ? ਇਹਦੀ ਇੰਟਰੋ ਆਪਾਂ ਸਟਾਰਟ ਕਰਾਂਗੇ। ਕਹਿੰਦੇ ਇਟ ਇਜ਼ ਬਿਲੀਵਡ ਬਾय ਸਰਟਨ ਇੰਡੀਵਿਜੂਅਲਸ। ਸਰਟਨ ਕੀ ਹੁੰਦਾ ਬੱਚੇ? ਸਮ, ਬਟ ਹਰੇਕ ਕਿਤੇ ਆਪਾਂ ਸਰਟਨ ਨਹੀਂ ਲਗਾ ਸਕਦੇ, ਠੀਕ ਹੈ। ਕਹਿੰਦੇ ਇਟ ਇਜ਼ ਬਿਲੀਵਡ ਬਾय ਸਰਟਨ ਇੰਡੀਵਿਜੂਅਲਸ ਦੈਟ, ਇੰਗੇਜਿੰਗ ਦਾ ਮਤਲਬ ਹੁੰਦਾ ਹੈ ਪਾਰਟਿਸਿਪੇਟਿੰਗ, ਕਿਸੇ ਚੀਜ਼ ਦੇ ਵਿੱਚ ਪਾਰਟਿਸਿਪੇਟ ਕਰਨਾ, ਇਨਵੋਲਵ ਹੋਣਾ, ਠੀਕ ਹੈ। ਇੰਗੇਜ ਤੋਂ ਬਣਿਆ ਇੱਕ ਵੋਕੈਬ ਵਰਡ ਹੈ। ਕਹਿੰਦੇ ਇੰਡੀਵਿਜੂਅਲਸ ਇੰਗੇਜਿੰਗ ਯੰਗ ਵਨਸ ਇਨ ਵੋਲੰਟਰੀ ਵਰਕ। ਵੋਲੰਟਰੀ ਕਾਦੇ ਲਈ ਕਿਹਾ ਆਪਾਂ ਨੇ? ਅਨਪੇਡ ਦੇ ਲਈ। ਵਿਦਆਊਟ ਮੋਨੇਟਰੀ ਬੈਨੀਫਿਟਸ। ਮੋਨੇਟਰੀ ਬੈਨੀਫਿਟਸ ਕਿਹੜੇ ਹੁੰਦੇ ਆ? ਕਿ ਆਪਾਂ ਨੂੰ ਪੈਸੇ ਦਾ ਕੋਈ ਵੀ ਲਾਲਚ ਨਾ ਹੋਵੇ। ਵਿਦਆਊਟ ਮਨੀ ਵੀ ਲਿਖ ਸਕਦੇ ਸੀ। ਮੋਨੇਟਰੀ ਬੈਨੀਫਿਟਸ ਹੁੰਦੇ ਆ ਵੀ ਬਿਨਾਂ ਕਿਸੇ ਪੈਸੇ ਦੇ ਬੈਨੀਫਿਟ ਦੀ ਬਜਾਏ ਫ੍ਰੀ ਕੰਮ ਕਰਨਾ। ਇਨ ਸਪੇਅਰ ਟਾਈਮ। ਸਪੇਅਰ ਟਾਈਮ ਕਿਹੜਾ ਹੁੰਦਾ? ਫ੍ਰੀ ਟਾਈਮ। ਕੈਨ ਬੀ ਫਰੂਟਫੁਲ ਫॉर the well-being of both teenagers and society। ਕਹਿੰਦੇ ਇਹ ਬਹੁਤ ਜ਼ਿਆਦਾ ਫਰੂਟਫੁਲ ਹੁੰਦਾ ਹੈ, ਬੈਨੀਫੀਸ਼ੀਅਲ ਹੋ ਸਕਦਾ ਹੈ ਜੀ ਟੀਨੇਜਰਸ ਦੇ ਲਈ ਵੀ ਪਲੱਸ ਸੁਸਾਇਟੀ ਦੇ ਲਈ ਵੀ। ਆਪਾਂ ਸੇਮ ਮੀਨਿੰਗ ਦਾ ਸੈਂਟੈਂਸ ਲਿਖਤਾ, ਉਹਨਾਂ ਨੇ ਵੀ ਆਪਾਂ ਨੂੰ ਇਹੀ ਕਿਹਾ ਸੀ, ਆਪਾਂ ਨੇ ਸਿਰਫ ਵਰਡਸ ਚੇਂਜ ਕਰਤੇ। ਆਪਾਂ ਨੇ ਸੋ ਇਹਦੇ ਵਿੱਚ ਆਪਾਂ ਡਾਇਰੈਕਟਲੀ ਇੱਥੋਂ ਵੀ ਸਟਾਰਟ ਕਰ ਸਕਦੇ ਸੀਗੇ, ਠੀਕ ਹੈ। ਸਮ ਪੀਪਲ, ਜਿਵੇਂ ਇਹਨਾਂ ਨੇ ਸਮ ਪੀਪਲ ਲਿਖਿਆ, ਆਪਾਂ ਇੱਥੋਂ ਵੀ ਸਟਾਰਟ ਕਰ ਸਕਦੇ ਸੀ, ਬਟ ਇੱਥੇ ਇਹ ਇੱਕ ਕਨੈਕਟਰ ਦੇ ਤੌਰ ਤੇ ਆਪਾਂ ਇਹਨੂੰ ਇੱਕ ਲਿੰਕ ਕਰਤਾ। ਕਹਿੰਦੇ ਬਹੁਤਿਆਂ ਦੇ ਥਰੂ ਬਲੀਵ ਕੀਤਾ ਗਿਆ ਕਿ ਯੰਗ ਵਨਸ ਦਾ ਇੰਗੇਜ ਹੋਣਾ, ਇਨਵੋਲਵ ਹੋਣਾ ਵੋਲੰਟਰੀ ਵਰਕ ਦੇ ਵਿੱਚ ਕੋਈ ਵੀ ਪੈਸੇ ਦੇ ਬੈਨੀਫਿਟ ਤੋਂ ਬਿਨਾਂ, ਕਹਿੰਦੇ ਉਹਨਾਂ ਦੇ ਫ੍ਰੀ ਟਾਈਮ ਦੇ ਵਿੱਚ ਉਹਨਾਂ ਦੇ ਲਈ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੋ ਸਕਦਾ ਹੈ, ਉਹਨਾਂ ਦੇ ਲਈ ਵੀ ਤੇ ਸੁਸਾਇਟੀ ਦੇ ਲਈ ਵੀ। ਜੇ ਇੱਥੇ ਸੁਸਾਇਟੀ ਨਹੀਂ ਲਿਖਣਾ ਤਾਂ ਕਮਿਊਨਿਟੀ ਲਿਖ ਦਿਓ, ਕਮਿਊਨਿਟੀ ਨਹੀਂ ਲਿਖਣਾ ਤਾਂ ਸੁਸਾਇਟੀ ਲਿਖ ਦਿਓ, ਠੀਕ ਹੈ। ਉਸ ਤੋਂ ਬਾਅਦ ਮੈਂ ਕੀ ਕਿਹਾ? ਜੇ ਤਾਂ ਤੁਸੀਂ ਇਹ ਵਰਡ ਲਿਖ ਸਕਦੇ ਹੋ ਆਈ ਹੋਲ ਹਾਰਟedly, ਸਪੈਲਿੰਗ ਮਿਸਟੇਕ ਨਹੀਂ ਕਰੋਗੇ ਤਾਂ ਤੁਸੀਂ ਇਹ ਵਰਡ ਲਿਖ ਦਿਓ। ਇਹਦਾ ਮਤਲਬ ਹੁੰਦਾ ਕੰਪਲੀਟਲੀ। ਜੇ ਤੁਹਾਨੂੰ ਲੱਗਦਾ ਕਿ ਨਹੀਂ ਅਸੀਂ ਗਲਤੀ ਕਰ ਦਾਂਗੇ, ਯਾਦ ਨਹੀਂ ਰਹਿਣਾ, ਤਾਂ ਤੁਸੀਂ ਸਿੰਪਲੀ ਇੱਥੇ I totally, I fully, I completely ਕੋਈ ਵੀ ਵਰਡ ਯੂਜ਼ ਕਰ ਸਕਦੇ ਹੋ।
ਕਹਿੰਦੇ ਵਿਦ ਦਿਸ ਪਰਸਪੈਕਟਿਵ ਦਾ ਮਤਲਬ ਵੀ ਜਿਹੜੀ ਇਹ ਉਹਨਾਂ ਦੀ ਥਿੰਕਿੰਗ ਹੈ ਡਿਊ ਟੂ ਵੇਰੀਅਸ ਰੀਜ਼ਨਸ which will be discussed in the upcoming paragraph. ਇੰਟਰੋ ਸਮਝ ਆਈ ਜੀ? ਜਿਹੜੇ ਜਿਹੜੇ ਸਟੂਡੈਂਟ ਨੇ ਕਲਾਸ ਦੇ ਵਿੱਚ ਇੰਟਰੋ ਸਮਝ ਰਹੇ ਨੇ? ਯੈਸ ਮੈਮ। ਠੀਕ ਹੈ ਜੀ। ਸੋ ਹੁਣ ਆਪਣੀ ਇੰਟਰੋ ਦੀ ਕਹਾਣੀ ਹੋ ਗਈ ਖਤਮ। ਇੰਟਰੋ ਦੀ ਕਹਾਣੀ ਤੋਂ ਮੈਨੂੰ ਹੁਣ ਜੇ ਮੈਂ ਨਾ ਅੱਗੇ ਤੁਹਾਡਾ ਐਸੇ ਨਾ ਵੀ ਪੜਾਂ, ਕੱਲੀ ਇੰਟਰੋ ਹੀ ਤੁਸੀਂ ਮੈਨੂੰ ਲਿਖੋ, ਮੈਂ ਇੰਟਰੋ ਹੀ ਪੜਾਂ, ਤਾਂ ਮੈਨੂੰ ਇੱਥੋਂ ਇਹ ਚੀਜ਼ ਕਲੀਅਰ ਹੋ ਗਈ ਕਿ ਤੁਹਾਡਾ ਸਾਰਾ ਐਸੇ ਇੱਕ ਸਾਈਡ ਜਾਣ ਵਾਲਾ ਹੈ, ਉਹ ਜਾਏਗਾ ਐਗਰੀ ਸਾਈਡ। ਮਤਲਬ ਕਿ ਤੁਸੀਂ ਸਟੂਡੈਂਟਸ ਦੇ ਲਈ ਬੈਨੀਫਿਟ ਲਿਖੋ। ਹੁਣ ਆਪਾਂ ਪੈਰਾਗ੍ਰਾਫ ਤੇ ਮੂਵ ਕਰਦੇ ਹਾਂ ਜੀ BP1 ਤੇ। ਠੀਕ ਹੈ, BP1 ਦੀ ਸਟਾਰਟਿੰਗ ਤੁਸੀਂ ਕਿਸੇ ਵੀ ਤਰੀਕੇ ਨਾਲ ਕਰ ਸਕਦੇ ਹੋ, ਜ਼ਰੂਰੀ ਨਹੀਂ ਤੁਸੀਂ ਵਿਦ ਦਾ ਵਿਊ ਟੂ ਡਿਸਕਸ ਕਰਨਾ, ਤੁਸੀਂ ਇੱਥੇ ਤੋਂ ਕਮੈਂਟਸ ਵਿਦ ਵੀ ਕਰ ਸਕਦੇ ਹੋ। ਬਟ ਅਗਲਾ ਕੁਐਸਚਨ ਟਰਾਈ ਕਰਿਓ ਕਿ ਤੁਹਾਡਾ ਵਾਈ ਦੇ ਨਾਲ ਬਣੇ। ਹੁਣ ਮੈਂ ਇੱਥੇ ਲਾਈਨ ਲਿਖਿਆ, ਕਹਿੰਦੇ ਵਾਈ ਇਟ ਇਜ਼ ਇੰਡਿਸਪੈਂਸਿਬਲ ਟੂ ਇਨਕਰੇਜ ਜੁਵੇਨਾਈਲਸ ਟੂ ਡੂ ਅਨਪੇਡ ਵਰਕ। ਹੁਣ ਐਡਾ ਭਾਰੀ ਵਰਡ ਦੇਖ ਕੇ ਡਰ ਨਹੀਂ ਜਾਣਾ, ਤਾਂ ਤੁਸੀਂ ਸਿੰਪਲੀ ਇਹ ਲਿਖ ਸਕਦੇ ਹੋ, ਕਹਿੰਦੇ why it is important to encourage ਜਾਂ to motivate teenagers to do unpaid work। ਕਹਿੰਦੇ ਕਿਉਂ ਆਪਾਂ ਨੂੰ ਇਨਕਰੇਜ ਕਰਨਾ ਚਾਹੀਦਾ ਹੈ, ਮੋਟੀਵੇਟ ਕਰਨਾ ਚਾਹੀਦਾ ਹੈ ਕਿ ਜਿਹੜੇ ਅਨਪੇਡ ਵਰਕ ਕੀਤਾ ਜਾਵੇ ਟੀਨੇਜਰਸ ਦੇ ਦੁਆਰਾ। ਸਿੰਪਲੀ ਆਪਾਂ ਅੱਗੇ ਲਿਖਣਾ ਤਾਂ ਇਹੀ ਚਾਹੁੰਦੇ ਹਾਂ ਨਾ ਸਾਰੇ ਐਸੇ ਦੇ ਵਿੱਚ। ਸੋ ਕਹਿੰਦੇ ਕਿਉਂ ਕਰਨਾ ਚਾਹੀਦਾ ਹੈ, ਤਾਂ ਆਪਾਂ ਨੇ ਇੱਕ ਹਮੇਸ਼ਾ ਡੇਲੀ ਆਪਣੇ ਇਹੀ ਕਨੈਕਟਰ ਰਹਿੰਦੇ ਆ ਬੱਚੇ, ਤਾਂ ਇਹ ਕਨਫਿਊਜ਼ ਨਾ ਹੋਇਓ ਵੀ ਡੇਲੀ ਤੁਹਾਡਾ ਕਨੈਕਟਰ ਚੇਂਜ ਕਰ ਦਾਂਗੇ। ਡੇਲੀ ਸੇਮ ਇਦਾਂ ਹੀ ਸਟਾਰਟਿੰਗ ਹੋ, ਸਿਰਫ ਇੱਥੇ ਟੌਪਿਕ ਚੇਂਜ ਹੋ ਜਾਊ। ਮੇਨ ਕਨੈਕਟਰ ਆਪਣਾ ਇਹੀ ਰਹੂਗਾ, ਦ ਪ੍ਰੋਮੀਨੈਂਟ ਵਨ। ਕਹਿੰਦੇ ਮੇਨ ਕਾਰਨ ਕੀ ਆ, ਮੇਨ ਰੀਜ਼ਨ ਕੀ ਆ? ਦ ਪ੍ਰੋਮੀਨੈਂਟ ਵਨ ਇਜ਼ ਦੈਟ such opportunities can enhance their skills as well as knowledge। ਇਹਦੇ ਨਾਲ ਕਹਿੰਦੇ ਕੀ ਹੋਊਗਾ, ਇਹ opportunities ਕਿਹੜੀਆਂ ਨੇ ਵੀ ਜੇ ਉਹ ਵਲੰਟਰੀ ਵਰਕ ਕਰਨਗੇ, ਇਹਦੇ ਨਾਲ ਕੀ ਇਨਕਰੀਜ਼ ਹੋਊਗਾ ਉਹਨਾਂ ਦਾ? ਇਨਹਾਂਸ ਦਾ ਮਤਲਬ ਸਕਿੱਲਸ ਇੰਪਰੂਵ ਹੋਣਗੇ। ਫੋਸਟਰ ਵਰਡ ਵੀ ਲਿਖ ਸਕਦੇ ਸੀ, ਫੋਸਟਰ ਦਾ ਮਤਲਬ ਹੁੰਦਾ ਡਿਵੈਲਪ। ਠੀਕ ਹੈ, ਕਹਿੰਦੇ ਇਹਦੇ ਨਾਲ ਕੀ ਆ, ਉਹਨਾਂ ਦੇ ਸਕਿੱਲਸ ਨੂੰ ਬਹੁਤ ਜ਼ਿਆਦਾ ਇੰਪਰੂਵ ਹੋਣਗੇ, ਪਲੱਸ ਉਹਨਾਂ ਦੀ ਨੌਲੇਜ ਵੀ ਵਧੂਗੀ। ਟੂ ਐਕਸਪਲੇਨ ਇਟ ਮੋਰ, ਹੁਣ ਇਹੀ ਪੁਆਇੰਟ ਨੂੰ ਕਹਿੰਦੇ ਮੈਂ ਹੋਰ ਐਕਸਪਲੇਨ ਕਰਨਾ ਚਾਹੁੰਦੀ ਆ, ਤਾਂ ਉਹਦੇ ਲਈ ਮੈਂ ਕਨੈਕਟਰ ਲਗਾਤਾ ਇਹਨੂੰ ਹੋਰ ਐਕਸਪਲੇਨ ਕਰਨ ਦੇ ਲਈ। ਕਹਿੰਦੇ while working in distinct fields, distinct ਦਾ ਮਤਲਬ ਬੱਚੇ ਕੀ ਹੁੰਦਾ ਕਿ ਅਲੱਗ-ਅਲੱਗ ਫੀਲਡ ਦੇ ਵਿੱਚ, ਡਿਫਰੈਂਟ ਜਿਹਨੂੰ ਆਪਾਂ ਵਰਡ ਲਿਖਦੇ ਹਾਂ, ਸੈਕਟਰਸ ਵੀ ਲਿਖ ਸਕਦੇ ਸੀ। ਜੇ ਕਹਿੰਦੇ ਉਹ ਅਲੱਗ-ਅਲੱਗ ਫੀਲਡਸ ਦੇ ਵਿੱਚ ਕੰਮ ਕਰਨਗੇ, ਉਹ ਹੁਣ ਮੈਂ ਆ, ਠੀਕ ਹੈ, ਮੈਂ ਅਗਰ ਅਨਪੇਡ ਵਰਕ ਕਰ ਰਹੀ ਹਾਂ, ਹੁਣ ਅਨਮੋਲ ਕਵਾਤਰਾ ਦੀ ਐਗਜ਼ਾਮਪਲ ਲਗਾਈਏ, ਹੁਣ ਉਹ ਇੱਕ ਸਿਟੀ 'ਚ ਥੋੜੀ ਨਾ ਰਹਿੰਦਾ, ਜਿੱਥੇ ਉਹਨਾਂ ਨੂੰ ਲੱਗਦਾ ਕਿ ਨੀਡੀ ਪੀਪਲ ਆ ਉੱਥੇ ਜਾਂਦੇ ਆ, ਉੱਥੇ ਜਾ ਕੇ ਕੰਮ ਕਰਦੇ ਆ, ਸੋਸ਼ਲ ਕੰਮ ਕਰਦੇ ਆ। ਸੋ ਸੇਮ ਮੀਨਿੰਗ ਹੈ, ਕਹਿੰਦੇ ਜੇ ਉਹ ਅਲੱਗ-ਅਲੱਗ ਜਗ੍ਹਾ ਤੇ ਫੀਲਡ ਤੇ ਜਾਣਗੇ, ਉਹ ਐਕਸਪਲੋਰ ਕਰਨਗੇ। ਦੇ ਐਕਸਪਲੋਰ ਪੀਪਲ ਹੂ ਹੈਵ ਡਿਫਰੈਂਟ ਬੈਕਗਰਾਉਂਡ ਐਂਡ ਐਕਸਪੀਰੀਐਂਸਿਸ। ਹੁਣ ਉਹ ਲੋਕ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਾ ਕੇ ਐਕਸਪਲੋਰ ਕਰਨਗੇ, ਉਹਨਾਂ ਨੂੰ ਅਲੱਗ-ਅਲੱਗ ਲੋਕ ਮਿਲਣਗੇ, ਨਵੇਂ ਲੋਕ ਮਿਲਣਗੇ, ਨਵਾਂ ਐਕਸਪੀਰੀਅੰਸ ਮਿਲੂਗਾ। ਇਹਦੇ ਨਾਲ ਕੀ ਹੋਊਗਾ, ਉਹਨਾਂ ਨੂੰ ਸਿੱਖਣ ਨੂੰ ਮਿਲੂਗਾ। ਕਹਿੰਦੇ ਬਾਏ ਦਿਸ, ਇਸ ਦੇ ਕਾਰਨ, ਬਾਏ ਦਿਸ teenagers can broaden the horizons of their knowledge। broaden the horizon ਮਤਲਬ ਹੁੰਦਾ improve their knowledge। ਕਹਿੰਦੇ along with it, ਇਸ ਦੇ ਨਾਲ ਹੀ ਕਹਿੰਦੇ they not only improve their confidence but also other vital skills such as cooperation, patience level, communication and so on। ਇਹਦੇ ਨਾਲ ਕਹਿੰਦੇ ਹੋਰ ਕੀ ਹੋ, along with, ਪਹਿਲਾਂ ਮੈਂ ਕਨੈਕਟਰ ਯੂਜ਼ ਕੀਤਾ ਇੱਕ by this, ਇਸ ਦੇ ਕਾਰਨ, ਇਸ ਦੇ ਨਾਲ ਹੀ ਕਹਿੰਦੇ along with it, ਇਹਦੇ ਨਾਲ ਹੋਰ ਕੀ ਹੋ ਜਾਊਗਾ, ਇਹਦੇ ਨਾਲ ਕਹਿੰਦੇ ਉਹ ਨਾ ਤਾਂ ਸਿਰਫ not only but also ਆਪਾਂ ਉਦੋਂ ਲਗਾਉਂਦੇ ਆ ਜਦੋਂ ਆਪਾਂ ਦੋ ਜਾਂ ਤਾਂ ਪੋਜ਼ਿਟਿਵ ਦੱਸਣੇ ਜਾਂ ਫਿਰ ਦੋ ਨੈਗੇਟਿਵ ਦੱਸਣੇ। ਹੁਣ ਆਪਾਂ ਦੋਨੇ ਪੋਜ਼ਿਟਿਵ ਦੱਸ ਰਹੇ ਹਾਂ ਕਿ ਨਾ ਤਾਂ ਉਹ ਸਿਰਫ ਆਪਣਾ ਕੌਨਫੀਡੈਂਸ ਨੂੰ ਇਨਕਰੀਜ਼ ਕਰ ਸਕਣਗੇ, ਪਲੱਸ ਕਹਿੰਦੇ ਉਹ ਆਪਣੇ ਵਾਈਟਲ ਹੋਰ ਜ਼ਰੂਰੀ ਸਕਿੱਲਸ ਨੂੰ ਵੀ ਇੰਪਰੂਵ ਕਰ ਸਕਣਗੇ। ਉਹ ਜ਼ਰੂਰੀ ਸਕਿੱਲਸ ਤੁਸੀਂ ਦੱਸਦੇ, ਜਿਵੇਂ ਕਿ ਕਹਿੰਦੇ ਕੋਆਪਰੇਸ਼ਨ ਹੋ ਗਿਆ, ਠੀਕ ਹੈ, ਕਿਵੇਂ ਕੋਆਪਰੇਟ ਕਰਨਾ, ਦੂਸਰੇ ਦੀ ਹੈਲਪ ਕਿਵੇਂ ਕਰਨੀ ਹੈ, ਪੇਸ਼ੈਂਸ, ਧੀਰਜ ਕਿਵੇਂ ਰੱਖਣਾ, ਠੀਕ ਹੈ, ਹਾਈਪਰ ਨਹੀਂ ਹੋਣਾ, ਕਮਿਊਨੀਕੇਸ਼ਨ, ਪਲੱਸ ਕਹਿੰਦੇ ਹੋਰ ਵੀ ਸਕਿੱਲਸ।
which in turn ਜਿਹਦੇ ਨਾਲ ਕਹਿੰਦੇ ਕੀ ਹੋਊਗੀ helpful for them in their long run to get jobs in renowned companies that require experienced staff। ਹੁਣ ਇਹਦੇ ਨਾਲ ਕਹਿੰਦੇ ਉਹਨਾਂ ਨੂੰ ਬਹੁਤ ਵਧੀਆ ਮੌਕਾ ਮਿਲੂਗਾ ਕਿ ਵਧੀਆ ਕੰਪਨੀਆਂ ਦੇ ਵਿੱਚ ਜੌਬ, ਕਿਉਂਕਿ ਉਹ ਇੰਨੇ ਸਕਿੱਲਸ ਸਿੱਖ ਜਾਣਗੇ। thus ਕਹਿੰਦੇ it will easily for them to earn adequate amount of money in order to cater their fundamental needs। ਤੇ ਕਹਿੰਦੇ ਕੀ ਹੋਊਗਾ, ਇਹ ਉਹਨਾਂ ਦੇ ਲਈ easy ਹੋ ਜਾਊਗਾ। it will easy for them ਆਪਾਂ ਲਿਖਾਂਗੇ ਇੱਥੇ। ਠੀਕ ਹੈ ਜੀ, ਚਾਹੇ ਇਹਦਾ ਰਿਜ਼ਲਟ ਇਹ ਦੇ ਸਕਦੇ ਸੀ, ਚਾਹੇ ਇਹਦਾ ਰਿਜ਼ਲਟ ਤੁਸੀਂ ਇੱਥੋਂ ਵੀ ਦੇ ਸਕਦੇ ਸੀ। ਫਿਰ ਆ ਲਿਖਣ ਦੀ ਜ਼ਰੂਰਤ ਨਹੀਂ ਸੀ, ਸਿੰਪਲੀ ਤੁਸੀਂ ਲਿਖ ਦਿੰਦੇ ਐਜ਼ ਅ ਰਿਜ਼ਲਟ ਜਾਂ ਕਨਸੀਕੁਐਂਟਲੀ। ਕਹਿੰਦੇ ਇਹਦੇ ਨਾਲ ਕੀ ਹੋਊਗਾ, ਦੇ ਵਿਲ ਇੰਪਰੂਵ देयर ਓਵਰਆਲ ਡਿਵੈਲਪਮੈਂਟ। ਠੀਕ ਹੈ, ਵੀ ਇਹਦੇ ਨਾਲ ਕੀ ਹੈ, ਉਹਨਾਂ ਦੀ ਜਿਹੜੀ ਓਵਰਆਲ ਡਿਵੈਲਪਮੈਂਟ ਆ ਉਹ ਹੋ ਜਾਏਗੀ, ਵੱਧ ਜਾਏਗੀ ਉਹਦੇ ਨਾਲ। ਜੇ ਇਹਨੂੰ ਇਹ ਪੁਆਇੰਟ ਨੂੰ ਇਹ ਨਾਲ ਆਪਾਂ ਜੌਬ ਦਾ ਰਿਲੇਟ ਕਰਤਾ, ਜੇ ਨਹੀਂ ਵੀ ਰਿਲੇਟ ਕਰਦੇ ਤਾਂ ਵੀ ਇਹ ਪੁਆਇੰਟ ਬਹੁਤ ਇਨਫ ਹੈ। ਹੁਣ ਇਸ ਤੋਂ ਬਾਅਦ ਮੈਂ ਦੂਸਰਾ ਪੁਆਇੰਟ ਦੇਣਾ। ਹੁਣ ਮੈਨੂੰ ਪਤਾ ਹੈ ਕਿ ਮੈਂ ਕੋਈ ਕੰਟਰਡਿਕਸ਼ਨ ਤਾਂ ਦੇਣੀ ਨਹੀਂ। ਹੁਣ ਆਪਾਂ ਕੰਟਰਡਿਕਸ਼ਨ ਵਗੈਰਾ ਵਰਡ ਉਦੋਂ ਲਿਖਦੇ ਹੁੰਦੇ ਆ ਜਦੋਂ ਆਪਾਂ ਦੂਸਰੀ ਸਾਈਡ ਤੇ ਦੱਸਣਾ ਹੋ। ਹੁਣ ਇਹ ਤਾਂ ਮੈਨੂੰ ਪਤਾ ਮੈਂ ਐਗਰੀ ਤੇ ਲਿਖਣਾ, ਤਾਂ ਮੇਰੇ ਅੱਗੇ ਕਨੈਕਟਰ ਫਰਦਰ ਮੋਰ ਹੀ ਲੱਗੂ ਜਾਂ ਮੋਰ ਓਵਰ ਲੱਗੂ। ਕਹਿੰਦੇ societies can also benefited by the unpaid service because it will boost moral values and ethical values among youth and also great way to make them more responsible towards their community। ਸੋ ਇਹਦੇ ਨਾਲ ਕੀ ਹੋਊਗਾ, ਕਹਿੰਦੇ ਉਹ ਐਥੀਕਲ ਵੈਲਿਊਜ਼ ਸਿੱਖਣਗੇ, ਮੋਰਲ ਵੈਲਿਊਜ਼ ਸਿੱਖਣਗੇ, ਜਿਹਦੇ ਨਾਲ ਕਹਿੰਦੇ ਉਹ ਆਪਣੀ ਸੋਸਾਇਟੀ ਦੇ ਲਈ ਹੋਰ ਜ਼ਿਆਦਾ ਰਿਸਪੌਂਸਿਬਲ ਬਣ ਜਾਣਗੇ। ਟੂ elucidate ਦਾ ਮਤਲਬ ਵੀ ਕੀ ਹੁੰਦਾ, ਟੂ ਕਲੀਅਰ ਇਟ, ਟੂ ਐਕਸਪਲੇਨ ਇਟ। ਕਹਿੰਦੇ ਬਾਈ ਡੂਇੰਗ ਵਲੰਟਰਿੰਗ ਐਕਟੀਵਿਟੀਜ਼ ਦੇ ਮੇ, ਕਹਿੰਦੇ ਕੀ ਹੋਊਗਾ, opportunity they may get opportunity to work in social groups। ਉਹਨਾਂ ਨੂੰ ਕਹਿੰਦੇ ਹੋਰ ਕਾਹਦੀ opportunity ਮਿਲੂਗੀ, ਉਹਨਾਂ ਨੂੰ ਇੱਕ opportunity ਮਿਲੂਗੀ, ਕਹਿੰਦੇ ਉਹ ਸੋਸ਼ਲ ਗਰੁੱਪਸ ਦੇ ਨਾਲ ਕੰਮ ਕਰ ਪਾਉਣਗੇ। ਠੀਕ ਹੈ, ਸੋਸ਼ਲ ਗਰੁੱਪਸ ਦੇ ਨਾਲ ਦੈਨ ਉਹਦੇ ਨਾਲ ਕੀ ਹੋਊਗਾ, ਇਨ ਵਿਚ ਦੇ ਹੈਲਪ ਨੀਡੀ ਪੀਪਲ। ਇਹਦੇ ਨਾਲ ਕਹਿੰਦੇ ਉਹ ਹੈਲਪ ਕਰ ਸਕਣਗੇ ਜ਼ਰੂਰਤਮੰਦ ਲੋਕਾਂ ਦੀ। ਵਿਦ ਦਿਸ ਦੇ ਮੇ ਫੈਮਿਲੀਅਰ ਵਿਦ ਸੋਸ਼ਲ ਇਸ਼ੂਜ਼ ਦੇ ਨਾਲ ਫੈਮਿਲੀਅਰ ਹੋਣਗੇ, ਜਾਣਕਾਰੀ ਮਿਲੂਗੀ। therefore in future they will become more responsible member of society who always ready to serve or help। serve ਦਾ ਮਤਲਬ ਹੁੰਦਾ ਹਮੇਸ਼ਾ ਹੈਲਪ ਦੇ ਲਈ ਤਿਆਰ ਰਹਿਣਗੇ for his or her community। ਠੀਕ ਆ, ਜਾਂ ਜੇ ਇੱਥੇ ਆਪਾਂ ਨੇ ਇੱਥੇ ਇੱਕ ਮੈਂਬਰ ਦੀ ਗੱਲ ਕੀਤੀ ਹੈ ਤਾਂ ਇੱਥੇ his her ਲਗਾਇਆ। ਜੇ ਇੱਥੇ ਆਪਾਂ people ਦੀ ਗੱਲ ਕਰਦੇ ਫਿਰ ਆਪਾਂ ਕੀ ਲਗਾਉਂਦੇ, their word use ਕਰ ਦਿੰਦੇ। ਸੋ ਇਸ ਗੱਲ ਦਾ ਵੀ ਧਿਆਨ ਰੱਖਣਾ ਹੈ, ਗਲਤੀ ਨਹੀਂ ਕਰਨੀ। ਸਿੰਗੂਲਰ ਪਲੂਰਲ ਦਾ ਹਮੇਸ਼ਾ ਧਿਆਨ ਰੱਖ ਕੇ ਹੀ ਸੈਂਟੈਂਸ ਬਣਾਉਣਾ ਹੁੰਦਾ। ਸੋ ਕਨਕਲੂਜਨ ਆਪਾਂ ਇਹੀ ਕਹਾਂਗੇ, ਕਹਿੰਦੇ I believe ਜਾਂ I reckon that motivate teenagers to do work without money। ਸੋ ਮੋਟੀਵੇਟ ਕਰਨਾ ਕਹਿੰਦੇ ਟੀਨੇਜਰਸ ਨੂੰ ਤਾਂ ਕਿ ਉਹ ਕੰਮ ਕਰਨ ਵਿਦਆਊਟ ਮਨੀ ਜਾਂ ਵਿਦਆਊਟ ਟੇਕਿੰਗ ਮਨੀ। ਡੈਫੀਨੇਟਲੀ appropriate, surely ਇੱਕ appropriate way ਆ to make them more responsible for society and it can strengthen their imperative skills। ਤੇ ਇਹਦੇ ਨਾਲ ਕਹਿੰਦੇ ਉਹਨਾਂ ਦੇ ਬਹੁਤ ਜਿਹੜੇ ਸਕਿੱਲਸ ਨੇ ਉਹ ਕੀ ਹੋ ਜਾਣਗੇ, ਮਜ਼ਬੂਤ ਹੋ ਜਾਣਗੇ। ਸਟਰੈਂਥ ਮਤਲਬ ਇਨਕਰੀਜ਼ ਹੋ ਜਾਣਗੇ। ਠੀਕ ਹੈ ਸਟੂਡੈਂਟਸ, ਸੋ ਜਿਹੜਿਆਂ ਨੇ ਹੁਣ ਐਸੇ ਨਹੀਂ ਲਿਖਿਆ ਉਹ ਇਹਨੂੰ ਰੀਡ ਕਰ ਲਓ ਚੰਗੀ ਤਰ੍ਹਾਂ। ਕੁਛ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਤਾਂ ਪੁੱਛ ਸਕਦੇ ਹੋ। ਅਗਰ ਤੁਸੀਂ ਹੁਣ ਲਿਖਣਾ ਸਟਾਰਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਹੁਣ ਲਿਖਣਾ ਸਟਾਰਟ ਕਰ ਸਕਦੇ ਹੋ। ਬਹੁਤ ਟਾਈਮ ਪਿਆ ਬਿਕੋਜ਼ 11:05 ਤੱਕ ਟਾਈਮ ਆ, ਹਲੇ ਜਸਟ ਟਾਈਮ 10:37 ਹੀ ਹੋਇਆ। ਸੋ ਹੁਣ ਜਿਹੜੇ ਸਟੂਡੈਂਟਸ ਲਿਖਣਾ ਚਾਹੁੰਦੇ ਆ ਲਿਖ ਸਕਦੇ ਆ ਬਿਕੋਜ਼ ਤੁਹਾਡੀ ਟਾਈਮਿੰਗ 11:05 ਤੱਕ ਦਿੱਤੀ ਗਈ ਆ ਕਲਾਸ ਦੇ ਵਿੱਚ। ਜਿੰਨਾ ਕੁ ਵੀ ਤੁਹਾਨੂੰ ਸਮਝ ਆਇਆ, ਜਿਹੜੇ ਨੂੰ ਲੱਗਦਾ ਕਿ ਅਸੀਂ ਸਿਰਫ ਹਲੇ ਹਾਫ ਲਿਖ ਸਕਦੇ ਆ ਉਹ ਹਾਫ ਲਿਖ ਦਿਓ। ਜਿਹੜਾ ਨੂੰ ਲੱਗਦਾ ਅਸੀਂ ਇੰਟਰੋਡਕਸ਼ਨ ਬਣਾ ਸਕਦੇ ਹਾਂ ਇੰਟਰੋਡਕਸ਼ਨ ਬਣਾ ਦਿਓ, ਬਟ ਲਿਖੋ ਤੇ ਇਸ ਨੰਬਰ ਤੇ ਸੈਂਡ ਕਰੋ। ਸੋ 11:05 ਤੱਕ ਹੁਣ ਸਾਰੇ ਸਟੂਡੈਂਟਸ ਕੋਲ ਟਾਈਮ ਆ, ਇਸ ਐਸੇ ਨੂੰ ਲਿਖਣਾ ਸਟਾਰਟ ਕਰ ਦਿਓ ਤੇ ਸੈਂਡ ਕਰ ਦਿਓ। 11:05 ਤੋਂ ਜ਼ਿਆਦਾ ਟਾਈਮ ਨਹੀਂ ਦਿੱਤਾ ਜਾਣਾ। Excuse me, ma'am. ਹਾਂਜੀ ਦੱਸੋ। Ma'am, fruitful ਦਾ meaning ਕੀ ਹੁੰਦਾ ਹੈ? ਬੈਨੀਫੀਸ਼ੀਅਲ ਜੀ। Okay, ma'am.
ਠੀਕ ਹੈ ਫਰੂਟਫੁਲ ਬੈਨੀਫੀਸ਼ੀਅਲ ਇੱਥੇ ਬੈਨੀਫਿਟ ਵਰਡ ਲਿਖਿਆ ਸੀ ਇਸ ਕਰਕੇ ਆਪਾਂ ਨੇ ਫਰੂਟਫੁਲ ਲਿਖਤਾ ਜੇ ਇੱਥੇ ਆਪਾਂ ਨੂੰ ਫਰੂਟਫੁਲ ਲਿਖਿਆ ਹੁੰਦਾ ਆਪਾਂ ਬੈਨੀਫੀਸ਼ੀਅਲ ਲਿਖ ਦਿੰਦੇ
ਲਿਆ ਦੇ ਮਿਰਚ। ਮੈਮ ਹੋ ਗਿਆ। ਮੈਮ ਹੋ ਗਿਆ। ਸੋ ਬੱਚੇ ਹੁਣ ਤੁਹਾਨੂੰ ਆਨਸਰ ਸ਼ੋ ਕੀਤਾ ਜਾਊ ਜਿਹਦਾ ਤੁਸੀਂ ਸਕਰੀਨਸ਼ਾਟ ਲਓਗੇ ਤੇ ਉਹਨੂੰ ਘਰੋਂ ਰੀਡ ਕਰੋਗੇ ਕਿ ਕੀ ਲਿਖ ਸਕਦੇ ਸੀ। ਆਹ ਸੈਂਪਲ ਆ, ਇਹਦਾ ਸਕਰੀਨਸ਼ਾਟ ਲਓ ਜੀ। ਹਾਂਜੀ ਕੁਲਵਿੰਦਰ ਬੱਚੇ ਪੁੱਛ ਸਕਦੇ ਹੋ। ਸ਼ੋ ਨਹੀਂ ਹੋ ਰਿਹਾ ਜੀ? नो मैम। ਮੈਮ ਹੋ ਰਿਹਾ ਹੈ। मैम मैनू नहीं हो रहा शो। ਲਓ ਜੀ ਲਓ, ਹੁਣ ਹੋ ਗਿਆ। ਹੁਣ ਦੇਖ ਲਓ। ਹੈਲੋ ਮੈਮ। ਮੈਮ ਜਿਹੜੀ ਹਾਂਜੀ ਉਹ ਬੱਚੇ। ਐਸੇ ਦੀ ਟਾਈਪ ਆ ਜਿਹੜੀ ਇੱਕ ਪੋਜ਼ਿਟਿਵ ਤੇ ਨੈਗੇਟਿਵ ਡਿਵੈਲਪਮੈਂਟ ਵਾਲੀ ਜਿਹਦੇ ਵਿੱਚ ਇੱਕ ਰੀਜ਼ਨ ਹਾਂਜੀ ਤੇ ਉਹ ਦੱਸਣਾ ਹੁੰਦਾ ਮੈਮ। ਮੈਮ ਜਿਹੜਾ ਫਰਸਟ ਬੀਪੀ ਦੇ ਵਿੱਚ ਆਪਾਂ ਨੇ ਜਿਹੜਾ ਰੀਜ਼ਨ ਦਿੱਤਾ ਉਹਦੀ ਉਹ ਡਿਵੈਲਪਮੈਂਟ ਦੱਸਣੀ ਹੈਗੀ ਹੈ ਨਾ, ਪੋਜ਼ਿਟਿਵ ਔਰ ਨੈਗੇਟਿਵ। ਹਾਂਜੀ ਹਾਂਜੀ ਕਿ ਹੁਣ ਕੁਐਸਚਨ ਪੁੱਛਿਆ ਵੀ ਇਜ਼ ਇਟ ਅ ਪੋਜ਼ਿਟਿਵ ਡਿਵੈਲਪਮੈਂਟ ਔਰ ਇਜ਼ ਇਟ ਅ ਨੈਗੇਟਿਵ। ਹੁਣ ਇੱਕ ਸਾਈਡ ਜਾਓਗੇ ਕਿਉਂਕਿ ਇੱਕ ਸਾਈਡ ਜਾਣਾ ਤਾਂ ਦੋਨੇ ਬੀਪੀ ਪੋਜ਼ਿਟਿਵ ਦੇ ਤੇ ਉਹ ਕਿਵੇਂ ਪੋਜ਼ਿਟਿਵ ਆ ਉਹ ਦੱਸੋਗੇ, ਹਾਊ ਇਟ ਇਜ਼ ਪੋਜ਼ਿਟਿਵ ਜਾਂ ਕੀ ਰੀਜ਼ਨ ਆ ਇਹਦੇ ਪੋਜ਼ਿਟਿਵ ਹੋਣ ਦੇ ਪਿੱਛੇ। ਓਕੇ ਮੈਮ। ਮਤਲਬ ਮੈਮ ਜਿਹੜਾ ਠੀਕ ਆਪਾਂ ਹੈ ਨੇ ਜੀ। ਰੀਜ਼ਨ ਦਿੱਤਾ ਫਰਸਟ ਬੀਪੀ ਦੇ ਵਿੱਚ ਉਹਦੇ ਲਿਖਣਾ ਨਾ ਮੈਮ, ਮਤਲਬ ਉਹਨੂੰ ਰਿਲੇਟ ਕਰਕੇ ਲਿਖਣਾ ਅਗਲੇ ਬੀਪੀ ਵਿੱਚ। ਹਾਂਜੀ ਹਾਂਜੀ ਉਦੋਂ ਅਗਲਾ ਨਹੀਂ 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 ਇੱਕ ਬੀਪੀ ਚ ਇੱਕ ਦਾ ਪੋਜ਼ਿਟਿਵ ਦੱਸ ਦੋ, ਦੂਸਰੇ ਬੀਪੀ ਚ ਦੂਸਰਾ ਪੋਜ਼ਿਟਿਵ ਦੱਸ ਦੋ। ਨਹੀਂ ਸਮਝ ਮੈਮ ਗਏ? मैम ਮੈਮ एक ਜਿਵੇਂ बीपी का रीजन दसांगे। ਹਾਂਜੀ ਮੈਮ ਇੱਕ ਬੀਪੀ ਵਿੱਚ ਵੀ ਕਿਉਂ ਇਹ ਮਤਲਬ ਜਿਵੇਂ ਮੈਮ ਅੱਛਾ ਲਿਖਿਆ ਤੁਸੀਂ ਇੱਕ। ਉਹ ਪੁੱਛ ਰਹੇ ਹੋ, ਠੀਕ ਹੈ ਪਹਿਲੇ ਬੀਪੀ ਚ ਰੀਜ਼ਨ ਜਿਹਦੇ ਹਾਂਜੀ ਵਿੱਚ ਮੈਮ। ਪਹਿਲਾਂ ਪੁੱਛਿਆ ਹੁੰਦਾ ਵਾਈ ਇਟ ਇਜ਼ ਦਿਸ ਔਰ ਇਜ਼ ਇਟ ਅ ਪੋਜ਼ਿਟਿਵ ਔਰ ਨੈਗੇਟਿਵ। ਠੀਕ ਹੈ ਯੈਸ ਸੋ ਮੈਮ। ਪਹਿਲੇ ਬੀਪੀ ਚ ਰੀਜ਼ਨ, ਦੂਸਰੇ ਬੀਪੀ ਚ ਦੱਸੋਗੇ ਵੀ ਜਿਹੜੀ ਡਿਵੈਲਪਮੈਂਟ ਹੈ ਜਾਂ ਜਿਹੜਾ ਤੁਸੀਂ ਰੀਜ਼ਨ ਦੇ ਰਹੇ ਹੋ ਉਹ ਕਿਵੇਂ ਉਹਦੇ ਨਾਲ ਉਹ ਪੋਜ਼ਿਟਿਵ ਜਾਂ ਨੈਗੇਟਿਵ ਹੈਗੀ। ਹਾਂ ਮਤਲਬ ਮੈਮ ਉਹੀ ਪੁੱਛ ਰਹੀ ਹਾਂ ਵੀ ਮਤਲਬ ਹਾਂਜੀ ਜਿਹੜਾ ਆਪਾਂ ਹਾਂਜੀ ਨੇ। ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ ਉਹੀ। ਥੈਂਕ ਯੂ ਮੈਮ। ਮੋਸਟ ਵੈਲਕਮ ਜੀ। ਕੈਬਿਨ ਚ ਨਹੀਂ। ਸੋ ਹੁਣ ਬੱਚੇ ਸਪੀਕਿੰਗ ਦੀ ਕਲਾਸ ਵੱਲ ਅੱਗੇ ਵਧਦੇ ਹਾਂ। ਦੱਸੋ ਜੀ ਸਪੀਕਿੰਗ ਦੀ ਕਲਾਸ ਚ ਕੀ ਕਰਨਾ। मैम एक 42 क्यों का था ਉਹਦੇ ਫॉलोअप्स ਕਰਵਾ ਦਿਓ ਥੋੜੀ ਮੈਮ। ਮੈਮ ਇੱਕੋ ਡੇ ਆਫ ਵਾਲਾ ਇੰਟਰੋ ਦਾ ਪਾਰਟ ਕਰਾ ਦਿਓ। ਓਕੇ ਸਟੇ ਡੇ ਆਫ ਤੇ ਸਟੇ ਅਪ ਲੇਟ ਦੋ ਸੀਗੇ, ਪਹਿਲਾਂ ਉਹ ਕਰਦੇ ਆ।
ਡੇ ਆਫ ਹੁੰਦਾ ਛੁੱਟੀ ਮਾਰਨੀ। ਹੁਣ ਮੈਂ 10 ਦਿਨ ਆਪਦੀ ਜੌਬ ਤੇ ਲਗਾਤਾਰ ਆ ਰਹੀ ਹਾਂ, ਇੱਕ ਦਿਨ ਮੈਂ ਵਿੱਚੋਂ ਦੀ ਛੁੱਟੀ ਮਾਰ ਲਈ, ਮਤਲਬ ਉਹ ਮੇਰਾ ਕੀ ਆ, ਡੇ ਆਫ ਆ। ਠੀਕ ਹੈ ਜੀ। ਸੋ ਪਹਿਲਾ ਕੁਐਸਚਨ ਹੈ, when was the last time you had a few days off? ਕਹਿੰਦੇ ਲਾਸਟ ਟਾਈਮ ਤੁਹਾਨੂੰ ਪਤਾ ਵੀ ਕਦੋਂ ਤੁਸੀਂ ਕੁਝ ਕੁ ਦਿਨਾਂ ਦੀ ਛੁੱਟੀ ਮਾਰੀ ਸੀਗੀ? ਤੁਸੀਂ ਕੀ ਕਹਿ ਸਕਦੇ ਹੋ, having a day off। ਮਤਲਬ ਵੀ ਛੁੱਟੀ ਲੈਣੀ ਕੀ ਚੀਜ਼ ਹੈ, ਕਹਿੰਦੇ ਕੀ ਹੈਗਾ, thing which every working individual student need to take a relax their exhausted mind। ਕਹਿੰਦੇ ਛੁੱਟੀ ਲੈਣੀ ਭਾਵੇਂ ਦੀ ਉਹ ਬੰਦਾ ਕੰਮ ਕਰਦਾ ਭਾਵੇਂ ਦੀ ਉਹ ਸਟੱਡੀ ਕਰਦਾ, ਕਹਿੰਦੇ ਉਹਦੇ ਲਈ ਇੱਕ ਹੈਗਾ ਜ਼ਰੂਰੀ ਹੈ। ਕਿਉਂ? ਉਹਨੂੰ ਲੋੜ ਹੁੰਦੀ ਹੈ ਵੀ ਜਿਹੜਾ ਉਹ ਤਾਂ ਰੋਜ਼ ਵਾਲਾ ਹੈਟਿਕ ਸਕੈਜੂਅਲ ਆ ਉਹਦੇ ਉੱਤੋਂ ਉਹਨੂੰ ਕੀ ਮਿਲ ਜਾਂਦਾ, ਇੱਕ ਬ੍ਰੇਕ ਮਿਲ ਜਾਂਦਾ। ਕਹਿੰਦੇ I vividly remember that last month I had a few days off during my sister marriage, my friend marriage, during my final exams। ਜਦੋਂ ਵੀ ਕੁਝ ਵੀ ਕਹਿ ਸਕਦੇ ਹੋ, ਮੇਨਲੀ ਤੁਸੀਂ ਮੈਰਿਜ ਕਹਿ ਦਿਓ ਵੀ ਮੇਰੀ ਕਜ਼ਨ ਸਿਸਟਰ ਦੀ ਮੈਰਿਜ ਸੀ, ਉਦੋਂ ਮੈਂ 3 to 4 ਡੇਜ਼ ਦਾ ਇੱਕ ਡੇ ਆਫ ਲੈਤਾ ਸੀ। ਕਲੀਅਰ? ਯੈਸ ਮੈਮ। ਕਹਿੰਦੇ what do you usually do when you have your day offs? ਕਹਿੰਦੇ ਤੁਸੀਂ ਅਕਸਰ ਕੀ ਕਰਦੇ ਹੋ ਜਦੋਂ ਤੁਹਾਡੇ ਡੇ ਆਫਸ ਹੁੰਦੇ ਨੇ, ਮਤਲਬ ਜਦੋਂ ਤੁਸੀਂ ਛੁੱਟੀ ਤੇ ਹੁੰਦੇ ਹੋ। ਦੋ ਤਰੀਕੇ ਨੇ, I spend quality time with myself, ਜਾਂ ਤਾਂ ਮੈਂ ਆਪਣੇ ਆਪ ਨਾਲ quality time spend ਕਰਦਾ, ਠੀਕ ਹੈ, ਜਾਂ ਕਹਿ ਦੋਗੇ ਫੈਮਿਲੀ ਤੇ ਫਰੈਂਡਸ ਨਾਲ ਟਾਈਮ ਸਪੈਂਡ ਕਰਦਾ, ਜਿੱਥੇ ਮੈਂ ਉਹਨਾਂ ਨਾਲ ਆਊਟਿੰਗਸ ਕਰਦਾ, ਸ਼ਾਰਟ ਪਿਕਨਿਕ ਤੇ ਜਾਣਾਗਾ, ਠੀਕ ਹੈ, ਉਹਨਾਂ ਨਾਲ ਡਿਨਰ ਤੇ ਜਾਣਾਗਾ, ਸਿਨੇਮੇ 'ਚ ਮੂਵੀਜ਼ ਦੇਖਣ ਜਾਣਾ। ਤਾਂ ਜਿਹੜਾ ਵੀ ਤੁਸੀਂ ਕਹਿਣਾ ਚਾਹੁੰਦੇ ਹੋ ਤੁਸੀਂ ਉਹ ਇਹਦੇ ਵਿੱਚ ਕਹਿ ਸਕਦੇ ਹੋ। ਅਗਲਾ ਹੈਗਾ, do you usually spend your day offs with your parents or with your friends? ਕਹਿੰਦੇ ਤੁਸੀਂ ਆਪਣੇ ਘਰਦਿਆਂ ਨਾਲ ਆਪਣੀਆਂ ਛੁੱਟੀਆਂ ਮਨਾਉਂਦੇ ਹੋ ਕਿ ਆਪਣੇ ਦੋਸਤਾਂ ਨਾਲ? So it depends on situation to situation. Sometime I give preference to spend my day offs with my friends। ਜਦੋਂ ਮੈਨੂੰ ਮੇਰੇ ਫਰੈਂਡਸ ਨਾਲ ਕੋਈ ਪਲਾਨ ਹੁੰਦੇ ਨੇ at that moment ਮੈਂ ਉਹਨਾਂ ਨਾਲ ਜਾਣਾ, but when it comes to my family then ਮੈਂ usually ਜਦੋਂ day offs ਲੈਣਾ ਤਾਂ ਮੈਂ ਆਪਣੀ ਫੈਮਿਲੀ ਨਾਲ ਵੀ ਟਾਈਮ ਸਪੈਂਡ ਕਰਦਾ। ਠੀਕ ਹੈ, ਮੈਂ both ਨਾਲ ਕਰਦਾ। ਲਾਸਟ ਤੇ ਕਹਿ ਦਿਓ। ਐਂਡ ਲਾਸਟ ਕੁਐਸਚਨ ਹੈਗਾ ਜੀ, what would you like to do if you had a day off tomorrow? ਕਹਿੰਦੇ ਜੇ ਤੁਹਾਡਾ ਕੱਲ ਨੂੰ ਛੁੱਟੀ ਹੋਵੇ ਤਾਂ ਤੁਸੀਂ ਕੀ ਕਰੋਗੇ? ਕੀ ਕਹੋਗੇ? ਫਾਈਨਲੀ ਜੇ ਫ੍ਰੈਂਕਲੀ ਸਪੀਕਿੰਗ ਜੇ ਮੈਨੂੰ ਇਹ ਓਪਰਚੁਨਿਟੀ ਮਿਲੂਗੀ then I will wake up late। ਕਹਿੰਦੇ ਪਹਿਲਾਂ ਤਾਂ ਮੈਂ ਸਵੇਰੇ ਲੇਟ ਉੱਠੂੰਗਾ, ਉਸ ਤੋਂ ਬਾਅਦ ਕੀ ਕਰੂੰਗਾ, I will go for shopping with my kith and kins, my near and dear ones। ਉਹਨਾਂ ਨਾਲ ਮੈਂ ਸ਼ਾਪਿੰਗ ਤੇ ਜਾਊਂਗਾ, ਡਿਨਰ ਕਰੂੰਗਾ ਤੇ ਆਪਣੇ ਡੇ ਨੂੰ ਸਪੈਂਡ ਕਰੂੰਗਾ ਹੈਪੀਨੈਸ ਦੇ ਨਾਲ, ਜੋਇਫੁਲ ਦੇ ਨਾਲ। ਠੀਕ ਹੈ, ਕੁਝ ਵੀ ਕਹਿ ਦਿਓ, ਜਿਹਨੇ ਸ਼ਾਪਿੰਗ ਕਰਨਾ ਹੈ ਸ਼ਾਪਿੰਗ ਤੇ ਕਹਿ ਦਿਓ, ਜਿਹਨੇ ਮੈਮ ਮੂਵੀ ਇਹਦੇ ਦੇਖ ਵਿੱਚ ਇੱਕ ਵਰਡ ਆ, ਆਈ ਵਿਲ ਵਿਜ਼ਿਟ ਦਾ ਔਰਫਨ। ਆਰਫਨ ਹੁੰਦਾ ਜੀ ਜਿਹੜੇ ਬੱਚਿਆਂ ਦੇ ਮੰਮੀ ਡੈਡੀ ਨਹੀਂ ਹੁੰਦੇ, ਅਨਾਥ ਬੱਚੇ, ਉਹਨਾਂ ਨੂੰ ਆਰਫਨ ਚਾਈਲਡ ਕਹਿੰਦੇ ਆ। ਠੀਕ ਹੈ, ਯੈਸ ਮੈਮ। ਸੋ ਡੇ ਆਫ ਟਾਪਿਕ ਕਲੀਅਰ? ਦੁਬਾਰਾ ਰਿਪੀਟ ਕਰੋ। ਆਰਫਨ ਜਿਨ੍ਹਾਂ ਦੇ ਮੰਮੀ ਡੈਡੀ ਨਹੀਂ ਹੁੰਦੇ, ਅਨਾਥ ਬੱਚੇ ਜੀ। ਓਕੇ ਮੈਮ, ਓਕੇ। ਕਲੀਅਰ? ਸੋ ਮੈਮ ਅਗਲਾ ਟਾਪਿਕ ਉਹਦਾ ਦੱਸ ਸਕਦੇ ਹੋ ਵੀ ਜਿੱਦਾਂ ਆਪਾਂ ਮਤਲਬ ਡੀਜੇ ਵਗੈਰਾ ਆਰਗੇਨਾਈਜ਼ ਕਰਦੇ ਆ, ਆਪਾਂ ਉਹਨੂੰ ਕੀ ਕਹਾਂਗੇ? ਪਾਰਟੀ ਬੱਚੇ, ਮਿਊਜ਼ਿਕ ਪਾਰਟੀ ਕਹਿ ਦੋ, ਜਾਂ ਆਈ ਆਰਗੇਨਾਈਜ਼ਡ ਡੀਜੇ ਸਿਸਟਮ, ਡੀਜੇ ਸਿਸਟਮ ਵੀ ਉਹਨੂੰ ਕਹਿ ਦਿੰਦੇ ਆ, ਕਿਉਂਕਿ ਡੀਜੇ ਓਕੇ ਸਿਸਟਮ ਤਾਂ ਡੀਜੇ ਸਿਸਟਮ ਹੀ ਰਹੂਗਾ ਨਾ। ਓਕੇ ਮੈਮ, ਤੇ ਮੈਮ ਜਿਹੜਾ ਮਤਲਬ ਉਹਨੂੰ ਚਲਾ ਰਿਹਾ ਆ, ਜੋ ਵੀ ਹੁੰਦਾ ਆ, ਉਹਨੂੰ ਆਪਾਂ ਕੀ ਕਵਾਂਗੇ? ਮਿਊਜ਼ੀਸ਼ੀਅਨ ਹੀ ਕਹਿੰਦੇ ਨੇ ਜੀ, ਜਾਂ ਉਹਨੂੰ ਪਤਾ ਸੌਰੀ। ਨਹੀਂ, ਇੱਕ ਮਿੰਟ ਰੁਜੇ।
ਬੱਚੇ ਉਹਨੂੰ ਡੀਜੇ ਕੰਟਰੋਲਰ ਕਹਿ ਦਿੰਦੇ ਨੇ, ਪਰ ਉਹਦੇ ਲਈ ਕੋਈ ਸਪੈਸੀਫਿਕ ਵਰਡ ਨਹੀਂ ਬਣਿਆ ਹੋਇਆ ਵੀ ਜਿਵੇਂ ਆਪਾਂ ਕਹਿ ਦਈਏ ਵੀ ਉਹਦੇ ਲਈ ਕੋਈ ਵਰਡ ਹੋਊਗਾ। ਓਕੇ ਮੈਮ ਓਕੇ। ਠੀਕ ਹੈ ਮੈਮ ਜੀ। ਇੱਕ ਇੰਟਰੋ ਵਿੱਚ ਮੈਪ ਦੇ ਰਿਲੇਟਡ ਕੁਐਸਚਨ ਹੈ, ਡੂ ਯੂ ਹੈਵ ਮੈਪਸ ਐਟ ਹੋਮ? ਮੈਮ ਇਹਦੇ ਵਿੱਚ ਆਪਾਂ ਕੀ ਲਿਖ ਸਕਦੇ ਹਾਂ? ਤੁਸੀਂ ਇਹਦੇ ਵਿੱਚ ਇਹ ਕਹਿ ਸਕਦੇ ਹੋ ਵੀ ਇਨ ਦਿਸ ਡਿਜੀਟਲ ਏਜ ਮੇਰੇ ਫੋਨ ਦੇ ਵਿੱਚ I usually use electronic maps, that's why I have no need to take maps at home। ठीक है, so that's why मेरे को है नहीं गे, क्योंकि all my family members also use electronic maps, there is no need। ਓਕੇ ਮੈਮ ਥੈਂਕ ਯੂ। ਮੈਮ so 15 अगला ਵਾਲਾ ਦੱਸ ਦਿਓ ਰੋਬਰਟਸ ਤੇ ਆਪਾਂ ਕੀ ਕਹਿ ਸਕਦੇ ਹਾਂ? कीते जी ਰੋਬਰਟਸ 15 ਵਾਲਾ। ਹਾਂਜੀ ਉਹ ਵੀ ਕਰਦੇ। ਇੱਕ ਸਟੇ ਅਪ ਲੇਟ ਹੈ, ਪਹਿਲਾਂ ਉਹ ਵੀ ਪੁੱਛਿਆ ਗਿਆ ਸੀ। ਕਹਿੰਦੇ ਡੂ ਯੂ ਆਫਨ ਸਟੇ ਅਪ ਲੇਟ, ਮਤਲਬ ਤੁਸੀਂ ਰਾਤ ਤੱਕ ਜਾਗਦੇ ਹੋ। ਜਿਹੜਾ ਬੰਦਾ ਰਾਤ ਤੱਕ ਜ਼ਿਆਦਾ ਟਾਈਮ ਜਾਗਦਾ ਉਹਨੂੰ ਕਹਿੰਦੇ ਹੁੰਦੇ ਆ ਸਟੇ ਅਪ ਲੇਟ। ਹੁਣ ਤੁਸੀਂ ਕਹਿੰਦੇ ਡੂ ਯੂ ਆਫਨ ਸਟੇ ਅਪ ਲੇਟ, ਪੋਜ਼ਿਟਿਵ ਜਾਂ ਨੈਗੇਟਿਵ ਦੋਨੇ ਦੇ ਸਕਦੇ ਹੋ। ਜੇ ਤਾਂ ਤੁਸੀਂ ਜਾਗਦੇ ਹੋ, yes definitely I usually stay up late because I want to score good ਜਾਂ flying colors in my study, that's why I burnt the midnight oil। ਹਾਂਜੀ ਅਕਸਰ ਜਾਗਦਾ ਕਿਉਂਕਿ ਮੈਂ ਮੇਰੀ ਪੜ੍ਹਾਈ 'ਚ ਚੰਗੇ ਨੰਬਰ ਲੈਣੇ ਨੇ, ਤਾਂ ਕਰਕੇ ਮੈਂ ਰਾਤ ਨੂੰ ਬਹੁਤ ਮਿਹਨਤ ਕਰਦਾ। ਅਗਲਾ ਹੈਗਾ ਜੀ ਡਿਡ ਯੂ ਸਟੇ ਅਪ ਲੇਟ ਵੈਨ ਯੂ ਵਰ ਅ ਕਿਡ। ਕਹਿੰਦੇ ਜਦੋਂ ਤੁਸੀਂ ਬੱਚੇ ਸੀਗੇ, ਛੋਟੇ ਸੀਗੇ, ਤੁਸੀਂ ਉਦੋਂ ਸਟੇ ਅਪ ਲੇਟ ਕਰਦੇ ਸੀ। ਐਕਚੁਅਲੀ ਤੁਸੀਂ ਕਹਿ ਸਕਦੇ ਹੋ ਆਈ ਡੂ ਨਾਟ ਰਿਕਾਲਡ ਐਗਜ਼ੈਕਟ ਅਬਾਊਟ ਮਾਈ ਚਾਈਲਡਹੁੱਡ ਹੈਬਿਟਸ। ਕਹਿੰਦੇ ਮੈਨੂੰ ਪੂਰੀ ਤਰ੍ਹਾਂ ਮੇਰੀਆਂ ਬਚਪਨ ਦੀਆਂ ਆਦਤਾਂ ਬਾਰੇ ਪਤਾ ਨਹੀਂ, ਬਟ ਮਾਈ ਮਦਰ used to tell me that she made me sleep early when I was a kid by citing a sleeping song or stories। ਪਰ ਕਹਿੰਦੇ ਮੇਰੀ ਮੰਮੀ ਨੇ ਮੈਨੂੰ ਦੱਸਿਆ ਸੀ ਵੀ ਜਦੋਂ ਮੈਂ ਬੱਚਾ ਸੀ ਤਾਂ ਉਹ ਮੈਨੂੰ ਛੇਤੀ ਸਵਾ ਦਿੰਦੇ ਸੀ, ਕਾਹਦੇ ਨਾਲ? ਕਹਾਣੀਆਂ ਸੁਣਾ ਕੇ ਜਾਂ ਗਾਣੇ ਸੁਣਾ ਕੇ। ਥਰਡ, what do you do when you stay up late? ਤੁਸੀਂ ਕੀ ਕਰਦੇ ਹੋ? ਤੁਸੀਂ ਕਹੋਗੇ as I mentioned earlier when I usually stay up late at that moment I prefer to listen music, prefer to watch movies, ਜਾਂ ਮੈਂ ਮੇਰੀ ਸਟੱਡੀਜ਼ ਕਰਦਾ, ਮੇਰੀ ਫੈਮਿਲੀ ਨਾਲ ਕੁਆਲਿਟੀ ਆਫ ਟਾਈਮ ਸਪੈਂਡ ਕਰਦਾ, ਬੁੱਕਸ ਰੀਡ ਕਰਦਾ। ਠੀਕ ਹੈ, ਜਾਂ ਮੇਰਾ ਪੈਂਡਿੰਗ ਵਰਕ ਕੰਪਲੀਟ ਕਰਦਾ ਮੈਂ। ਕਲੀਅਰ ਜੀ? Yes, ma'am. ਅਗਲਾ ਹੈਗਾ ਜੀ ਇਹਦਾ ਕੁਐਸਚਨ ਹਾਊ ਡਜ਼ ਇਟ ਫੀਲ ਇਨ ਦਾ ਨੈਕਸਟ ਮਾਰਨਿੰਗ ਇਫ ਯੂ ਸਟੇ ਅਪ ਲੇਟ। ਕਹਿੰਦੇ ਕਿਵੇਂ ਦਾ ਮਹਿਸੂਸ ਹੁੰਦਾ ਜੇ ਤੁਸੀਂ ਰਾਤ ਨੂੰ ਲੇਟ ਉੱਠਦੇ ਹੋ, ਰਾਤ ਨੂੰ ਲੇਟ ਸੌਂਦੇ ਹੋਗੇ। ਦੈਨ ਉਸ ਦਾ ਆਨਸਰ ਹੈਗਾ honestly speaking ਜਾਂ frankly speaking I feel tired to the next day due to lack of sleep। ਕਹਿੰਦੇ ਮੈਂ ਟਾਇਰਡ ਜਾਂ ਥੱਕਿਆ ਜਿਹਾ ਮਹਿਸੂਸ ਕਰਦਾ ਕਿਉਂਕਿ ਮੇਰੇ ਕੋਲ lack of sleep ਹੁੰਦੀ ਹੈ and it is not a cup of tea for me to get up early in the morning। ਤੇ ਕਹਿੰਦੇ ਮੇਰੇ ਲਈ ਸੌਖਾ ਟਾਸਕ ਵੀ ਹੈ ਨਹੀਂ ਮੈਂ ਸਵੇਰੇ ਛੇਤੀ ਉੱਠ ਖੜਾ, so I do not feel fresh and cannot concentrate on my work properly। ਸੋ ਤਾਂ ਕਰਕੇ ਮੈਂ ਫਰੈਸ਼ ਨਹੀਂ ਫੀਲ ਕਰਦਾ ਤੇ ਆਪਣੇ ਕੰਮ ਦੇ ਉੱਤੇ ਪ੍ਰੋਪਰ ਧਿਆਨ ਨਹੀਂ ਦੇ ਸਕਦਾ ਹੁਣ। ਠੀਕ ਹੈ ਜੀ, ਸਟੇ ਅਪ ਲੇਟ ਕਲੀਅਰ? ਯੈਸ ਮੈਮ। ਹੁਣ Yes, ਅਗਲਾ ma'am. ਸ਼ਰਨ ਜੀ ਜਿਹੜਾ ਤੁਹਾਡਾ ਕੁਐਸਚਨ ਹੈ ਕਿ ਵਟ ਮਿਊਜ਼ੀਕਲ ਇੰਸਟਰੂਮੈਂਟ ਡੂ ਯੂ ਲਿਸਨ ਦਾ ਮੋਸਟ, ਤੁਸੀਂ ਇਹਦੇ ਵਿੱਚ ਕੋਈ ਵੀ ਮਿਊਜ਼ੀਕਲ ਇੰਸਟਰੂਮੈਂਟ ਕਹਿ ਸਕਦੇ ਹੋ। ਕਹਿ ਦਿਓ ਆਈ ਯੂਜ਼ਲੀ ਲਾਈਕ ਟੂ ਲਿਸਨ, ਕਿਹੜਾ ਗਿਟਾਰ ਪਸੰਦ ਹੈ, ਕਿਉਂ? ਕਿਉਂਕਿ ਮੈਨੂੰ ਇਹ ਵਧੀਆ ਲੱਗਦੀ ਹੈ, ਆਈ ਲਵ ਟੂ ਲਿਸਨ ਇਟ। Ma'am, gift ਵਾਲੇ ਦੱਸ ਦਿਓ ਥੋੜੇ ਜਿਹੇ। ਪਿਆਨੋ ਕਹਿ ਸਕਦੇ ਹੋ, ਠੀਕ ਹੈ, ਜੋ ਵੀ ਤੁਹਾਡਾ ਦਿਲ ਆ ਉਹ ਕਹਿ ਸਕਦੇ ਹੋ। ਉਹਦਾ ਬਸ ਇੱਕ ਟਾਈਪ ਦੇ ਦਿਓ ਕਿ ਵੈਲ ਆਈ ਲਾਈਕ ਟੂ ਲਿਸਨ ਆਲ ਟਾਈਪ ਆਫ ਮਿਊਜ਼ਿਕ ਬਟ one of my favorite is listening guitar, listening piano because I like it a lot। whenever I listen it then I feel relaxed and calm। clear? ਮੈਮ ਥੈਂਕ ਯੂ। ਮੈਮ ਗਿਫਟ ਵਾਲੇ fresh ਦੱਸ as ਦਿਓ। daisy ਮਤਲਬ ਬੱਚੇ ਜਿਵੇਂ ਇੱਕ ਡੇਜ਼ੀ ਕੀ ਹੁੰਦਾ, ਇੱਕ ਫਲਾਵਰ ਦਾ ਨਾਮ ਆ। idiom ਆ ਵੀ ਜਦੋਂ ਆਪਾਂ ਬਹੁਤ ਜ਼ਿਆਦਾ ਫਰੈਸ਼ ਫੀਲ ਕਰਦੇ ਉਦੋਂ ਯੂਜ਼ ਹੁੰਦਾ fresh as a daisy। ਠੀਕ ਹੈ ਜੀ, ਹੋਰ ਦੱਸ ਦਿਓ ਬੱਚੇ। ਮੈਮ ਜਿੱਦਾਂ ਆਪਾਂ ਕਹਿੰਦੇ ਹੁੰਦੇ ਆ ਵੀ ਇਹ ਕਿਸੇ ਵੀ ਪਾਰਟਿਕੂਲਰ ਚੀਜ਼ ਨੂੰ ਵੀ ਆਪਾਂ ਮੈਮ ਇਹ ਚੀਜ਼ ਨੇ 4 ਚੰਦ ਲਾਤੇ ਨੇ ਹਨਾ ਮੈਮ, ਉਹਨੂੰ ਆਪਾਂ ਫਿਰ ਆਈਸਿੰਗ ਔਨ ਦਾ ਕੇਕ ਬੋਲਾਂਗੇ। ਹਾਂਜੀ, ਆਈਸਿੰਗ ਔਨ ਦਾ ਕੇਕ। ਓਕੇ ਮੈਮ ਠੀਕ ਹੈ ਥੈਂਕ ਯੂ। ਗਗਨ ਤੁਸੀਂ ਵੀ ਕੋਈ ਡਾਊਟ ਪੁੱਛ ਰਹੇ ਸੀ? ਮੈਮ ਗਿਫਟ ਵਾਲੇ ਦੱਸ ਦਿਓ ਕੁਐਸਚਨ 16 ਨੰਬਰ, ਉਹਦਾ ਥਰਡ ਕੁਐਸਚਨ ਨਹੀਂ ਮੈਮ ਸਮਝਿਆ ਹੈ। ਥਰਡ ਹੈਗਾ ਜੀ what do you consider when choosing a gift। ਕਹਿੰਦੇ ਤੁਸੀਂ ਕਿਹੜੀ ਚੀਜ਼ ਦਾ ਧਿਆਨ ਰੱਖਦੇ ਹੋ ਜਦੋਂ ਤੁਸੀਂ ਗਿਫਟ ਚੂਜ਼ ਕਰਦੇ ਹੋ। ਤਾਂ ਤੁਸੀਂ ਕੀ ਕਹਿ ਸਕਦੇ ਹੋ?
ਕਹਿੰਦੇ ਚੂਜ਼ਿੰਗ ਗਿਫਟ, ਜੇ ਤਾਂ ਤੁਸੀਂ ਕਹਿਣਾ ਵੀ ਮੇਰੇ ਲਈ ਔਖਾ ਤਾਂ ਤੁਸੀਂ ਕਹਿ ਦੋਗੇ ਇਜ਼ ਲਾਈਕ ਅ ਹਾਰਡ ਨਟ ਟੂ ਕ੍ਰੈਕ ਫॉर ਮੀ, ਮੇਰੇ ਲਈ ਬਹੁਤ ਔਖਾ। ਜਦ ਤੁਸੀਂ ਕਹਿ ਦੋਗੇ ਜਦੋਂ ਕਹਿਣਾ ਵੀ ਇਹ ਸੌਖਾ, ਦੈਨ ਇਟ ਇਜ਼ ਲਾਈਕ ਅ ਪੀਸ ਆਫ ਕੇਕ ਫॉर ਮੀ, ਮੇਰੇ ਲਈ ਕੀ ਇੱਕ ਪੀਸ ਆਫ ਕੇਕ ਆ, ਮਤਲਬ ਬਹੁਤ ਜ਼ਿਆਦਾ ਸੌਖਾ ਟਾਸਕ ਆ। ਕਹਿੰਦੇ ਆਈ ਪ੍ਰੈਫਰ, ਪਹਿਲਾਂ ਤਾਂ ਮੈਂ ਸੌਰੀ ਆਈ ਕੰਸੀਡਰ, ਪਹਿਲਾਂ ਤਾਂ ਮੈਂ ਮੇਰਾ ਬਜਟ ਵੀ ਮੈਂ ਕਿੰਨੇ ਪੈਸੇ ਲਾ ਸਕਦਾ, ਪਹਿਲਾਂ ਤਾਂ ਮੈਂ ਉਸ ਚੀਜ਼ ਦਾ ਧਿਆਨ ਰੱਖਦੀ ਹਾਂ ਕਿ ਮੈਂ ਕਿੰਨੇ ਪੈਸੇ ਲਾ ਸਕਦਾ ਉਹਦੇ ਉੱਤੇ। ਸੈਕਿੰਡ, ਜਿਹੜਾ ਰੈਸਿਪਟੈਂਟ ਆ ਮਤਲਬ ਜਿਹਨੂੰ ਮੈਂ ਦੇਣਾਗਾ ਉਹਦੀ ਚੋਇਸ ਕੀ ਆ, ਉਹਦੀ ਕਲਰ ਚੋਇਸ ਕੀ ਆ, ਵਟ ਕੈਟੇਗਰੀ ਉਹਦੀ ਸੌਰੀ ਟਾਈਪ ਆਫ ਥਿੰਗਸ ਉਹਨੂੰ ਕੀ ਪਸੰਦ ਨੇ, ਉਹਨੂੰ ਸਟੇਸ਼ਨਰੀ ਪਸੰਦ ਆ, ਉਹਨੂੰ ਬੁੱਕਸ ਪਸੰਦ ਆ, ਸੌਰੀ ਉਹਨੂੰ ਕਲੋਥਸ ਪਸੰਦ ਆ, ਉਹਨੂੰ ਕੀ ਪਸੰਦ ਆ, ਮੈਂ ਉਹਦੀ ਚੋਇਸ ਦਾ ਧਿਆਨ ਰੱਖਦਾ। ਠੀਕ ਹੈ। ਅਗਲਾ ਟੌਪਿਕ ਤੁਸੀਂ ਪੁੱਛ ਰਹੇ ਹੋ ਫਿਕਸਿੰਗ ਥਿੰਗਸ, ਉਹ ਹੈਗਾ ਦੇਖੋ ਜੀ, ਡੂ ਯੂ ਆਫਨ ਫਿਕਸ ਥਿੰਗਸ, ਕਹਿੰਦੇ ਤੁਸੀਂ ਅਕਸਰ ਕੀ ਕਰਦੇ ਹੋ, ਚੀਜ਼ਾਂ ਨੂੰ ਫਿਕਸ ਕਰਦੇ ਹੋ। ਤੁਸੀਂ ਕਹਿ ਸਕਦੇ ਹੋ ਵੈਲ ਆਈ ਐਮ ਕੈਪੇਬਲ ਆਫ ਫਿਕਸਿੰਗ ਥਿੰਗਸ, ਸੌਰੀ ਕਹਿੰਦੇ ਪਹਿਲਾਂ ਤੁਸੀਂ ਕਹਿ ਸਕਦੇ ਹੋ ਵੀ ਇਫ ਆਈ ਐਮ ਏਬਲ ਟੂ ਫਿਕਸ them then I will definitely fix, but ਜੇ ਉਹ ਚੀਜ਼ ਮੇਰੇ ਲਈ impossible ਆ then I do not like to fix things at that moment, I prefer to throw it in the garbage। ਅਗਲਾ ਹੈ did you learn fixing things when you were young, ਜਦੋਂ ਤੁਸੀਂ ਛੋਟੇ ਸੀ ਤੁਸੀਂ ਉਹਨੂੰ ਫਿਕਸ ਕਰਨਾ ਸਿੱਖਿਆਗਾ। ਉਹ ਹੈਗਾ ਜੀ ਤੁਸੀਂ ਕਹਿ ਸਕਦੇ ਹੋ when I am a child, ਜਾਂ when I was in my childhood, at that moment my parents taught me how to fix things, mostly I use glue to fix them। ਠੀਕ ਹੈ। ਅਗਲਾ ਹੈ what do you do when one thing is broken and cannot be fixed, ਕਹਿੰਦੇ ਤੁਸੀਂ ਕੀ ਕਰਦੇ ਹੋ ਜੋ ਇੱਕ ਚੀਜ਼ ਟੁੱਟ ਗਈ ਤੇ ਉਹ ਫਿਕਸ ਨਹੀਂ ਹੋ ਸਕਦੀ। ਤੁਸੀਂ ਇਹਨੂੰ ਕਹਿ ਸਕਦੇ ਹੋ when one thing is broken and cannot be fixed, then I decide if I have a emotional attachment with it, ਤੇ ਜੇ ਕਹਿੰਦੇ ਮੈਨੂੰ ਉਹਦੇ ਨਾਲ ਇੱਕ emotional attachment ਹੈਗੀ ਆ, then I like to take it for a long period as ਜਿਹੜੀ ਵੀ ਉਹ ਕੰਡੀਸ਼ਨ ਦੇ ਵਿੱਚ ਹੈਗੀ ਆ। ਬਟ ਜੇ ਮੇਰਾ ਉਹਦੇ ਨਾਲ ਕੋਈ ਕਨੈਕਸ਼ਨ ਨਹੀਂ ਤਾਂ ਮੈਨੂੰ ਗਾਰਬੇਜ ਦੇ ਵਿੱਚ ਸੁੱਟ ਦੇਣਾਗਾ। ਠੀਕ ਹੈ ਜੀ। ਐਂਡ ਅਗਲਾ ਹੈਗਾ do you think it is necessary for people to learn to fix things, ਕਹਿੰਦੇ ਤੁਹਾਨੂੰ ਲੱਗਦਾ ਵੀ ਜ਼ਰੂਰੀ ਹੈ ਲੋਕਾਂ ਨੂੰ fixing things ਸਿੱਖਣਾ। yes definitely it is crucial for people learn how to fix things, because ਕੀ ਕਰਦਾ ਉਹਨਾਂ ਨੂੰ emergency situation ਦੇ ਵਿੱਚ ਉਹਨਾਂ ਦੀ ਹੈਲਪ ਕਰੂਗਾ ਤੇ ਉਹਨਾਂ ਦੀ basic knowledge ਵੀ enhance ਹੋਊਗੀ ਇਹਦੇ ਨਾਲ। ਰਾਜਿੰਦਰ ਔਜਲਾ, ਸਮਝ ਆਇਆ ਬੱਚੇ ਟੌਪਿਕ? ਹਾਂਜੀ ਮੈਮ। ਓਕੇ ਮੈਮ ਕਿਊ ਕਾਰਡ ਕਰਵਾਉਣੇ ਨੇ ਤੁਸੀਂ? ਹਾਂਜੀ ਬੱਚੇ, ਤੁਸੀਂ ਇੱਕ ਵਾਰੀ ਨਾ ਅਮਨਦੀਪ ਜਿਹੜਾ ਹਿਸਟੋਰੀਕਲ ਪੀਰੀਅਡ ਵਾਲਾ ਰੂਪ ਮੈਮ ਦੀ ਵੀਡੀਓ ਆ ਉਹ ਦੇਖ ਲਿਓ, ਉਹਨੂੰ ਧਿਆਨ ਨਾਲ ਸੁਣ ਲਿਓ। ਜੇ ਤੁਹਾਨੂੰ ਫਿਰ ਵੀ ਨਾ ਸਮਝ ਆਇਆ ਦਿਨ ਆਪਾਂ ਕੱਲ ਨੂੰ ਇਹੀ ਕਿਊ ਕਾਰਡ ਕਲਾਸ ਦੇ ਵਿੱਚ ਕਰ ਲਵਾਂਗੇ। ਮੈਮ ਮੈਂ ਜੋ ਵੀਡੀਓ ਕੱਲ ਪਾਈ ਸੀਗੀ ਕਿਊ ਕਾਰਡ ਦੀ, ਨਿਊ ਕਿਊ ਕਾਰਡ, ਉਹਦੇ ਮੈਮ ਫਾਲੋਅਪਸ ਨਹੀਂ ਪਾਏ, ਉਹਦੇ ਫਾਲੋਅਪਸ ਨਹੀਂ ਆਏ ਮੈਮ। ਬੱਚੇ ਆਏ ਨਹੀਂ ਫਾਲੋਅਪਸ, ਉਹਨਾਂ ਦੇ ਅਪਲੋਡ ਨਹੀਂ ਹੁੰਦੇ ਫਾਲੋਅਪਸ, ਜਿਹੜਿਆਂ ਦੇ ਆਏ ਨਹੀਂ ਹੁੰਦੇ, ਅਵੇਲੇਬਲ ਨਹੀਂ ਹੁੰਦੇ ਹਲੇ। ਠੀਕ ਹੈ। ਯੈਸ ਮੈਮ। ਕੱਲ ਨੂੰ ਆਪਾਂ ਦੋਨੇ ਰਿਵਾਈਜ਼ ਕਰ ਲਾਂਗੇ, ਸਾਇੰਟਿਸਟ ਵਾਲਾ ਵੀ ਕਰ ਲਵਾਂਗੇ ਤੇ ਹਿਸਟੋਰੀਕਲ ਪੀਰੀਅਡ ਵੀ ਕਰ ਲਵਾਂਗੇ। ਠੀਕ ਹੈ ਜੀ। ਹਾਂਜੀ ਮੈਮ। ਮੈਮ ਅੱਜ ਜਿਹੜਾ 42 ਕਿਊ ਕਾਰਡ ਆ ਇਹਦੇ ਫਾਲੋਅਪਸ ਪੜ੍ਹਾ ਦਿਓ ਇੱਕ ਵਾਰੀ ਮੈਮ। ਹੈਲੋ ਮੈਮ। ਹਾਂਜੀ ਮੈਮ ਜਿਵੇਂ ਸਾਨੂੰ ਕਈ ਵਾਰ ਪੁੱਛਦੇ ਆ ਕਿ ਤੁਸੀਂ ਸਕੂਲ ਕਿਵੇਂ ਜਾਂਦੇ ਹੋ, ਮਤਲਬ ਪ੍ਰੈਜ਼ੈਂਟ ਚ ਪੁੱਛਦੇ ਆ, ਮਤਲਬ ਸਾਡਾ ਐਕਸਪੀਰੀਅੰਸ ਹੁੰਦਾ ਪਾਸਟ ਦਾ, ਤਾਂ ਆਪਾਂ ਤੁਸੀਂ ਉਹਨੂੰ ਫਿਰ ਪਾਸਟ ਪਾਸਟ ਦੱਸੋਗੇ ਨਾ। ਇਫ ਆਈ ਟਾਕ ਅਬਾਊਟ ਮਾਈ ਸਕੂਲ ਡੇਜ਼ ਦੈਨ ਆਈ ਯੂਜ਼ਡ ਟੂ, ਜਿਹਨੂੰ ਵੀ ਤੁਸੀਂ ਯੂਜ਼ ਕਰਦੇ ਸੀ। ਠੀਕ ਹੈ। ਹੁਣ ਸਕੂਲ ਦਾ ਆਪਾਂ ਜਾਂਦੇ ਹੀ ਨਹੀਂ ਤਾਂ ਉਹਨੂੰ ਪਾਸਟ ਹੀ ਬੋਲਾਂਗੇ। 42 ਉਹ ਆ ਬੱਚੇ ਜਿਹੜਾ ਕਿਊ ਕਾਰਡ ਹੈਗਾ, ਡਿਸਕ੍ਰਾਈਬ ਅ ਹੈਪੀ ਐਕਸਪੀਰੀਅੰਸ ਆਫ ਯੂਰ ਚਾਈਲਡਹੁੱਡ। ਯੈਸ ਮੈਮ ਇਹਦੇ ਫਾਲੋਅਪਸ ਕਰਵਾ ਦਿਓ ਮੈਮ, ਕਿਊ ਕਾਰਡ ਹੁੰਦਾ ਆ। What do you think is the first moment of happiness that people remember? ਕਹਿੰਦੇ ਤੁਹਾਨੂੰ ਕੀ ਲੱਗਦਾ ਵੀ ਕਿਹੜਾ ਖੁਸ਼ੀ ਦਾ ਪਹਿਲਾ ਮੂਮੈਂਟ ਲੋਕ ਯਾਦ ਰੱਖਦੇ ਨੇ? ਤੁਸੀਂ ਕੀ ਕਹਿ ਸਕਦੇ ਹੋ? The first moment of happiness that people remember can vary greatly depending on individual's experience। ਕਹਿੰਦੇ person to person vary ਕਰਦਾ। ਕਹਿੰਦੇ such as meeting a
ਬੀ ਲਵਡ ਫੈਮਿਲੀ ਮੈਂਬਰ ਔਰ ਕਲੋਜ਼ ਫਰੈਂਡ ਫॉर द ਫਸਟ ਟਾਈਮ, ਜਾਂ ਤਾਂ ਕਹਿੰਦੇ ਉਹਨਾਂ ਨੂੰ ਹੁੰਦਾ ਕਿ ਸਭ ਤੋਂ ਜ਼ਿਆਦਾ ਪਿਆਰੇ ਬੰਦੇ ਨੂੰ ਉਹਨਾਂ ਦੀ ਜਾਂ ਕਲੋਜ਼ ਫਰੈਂਡ ਨੂੰ ਪਹਿਲੀ ਵਾਰੀ ਮਿਲਣਾ। ਮੋਰ ਓਵਰ ਕਹਿੰਦੇ ਅਚੀਵਿੰਗ ਅ ਸਿਗਨੀਫੀਕੈਂਟ, ਜਾਂ ਉਹਨਾਂ ਨੇ ਸਟੱਡੀ ਦੇ ਵਿੱਚ ਆਪਣੀ ਕੋਈ ਮਹਾਰਤ ਹਾਸਲ ਕਰ ਲੈਣੀ, ਗੁੱਡ ਸਕੋਰਸ ਅਚੀਵ ਕਰਨੇ, ਜਾਂ ਜਦ ਉਹ ਟੇਕਿੰਗ ਫਸਟ ਸਟੈਪ ਰੱਖਦੇ ਨੇ, ਜਾਂ ਰਾਈਡਿੰਗ ਅ ਬਾਈਕ ਵਿਦਆਊਟ ਟ੍ਰੇਨਿੰਗ ਵੀਲਸ, ਕਹਿੰਦੇ ਜਦੋਂ ਪਹਿਲੀ ਵਾਰੀ ਉਹ ਸਾਈਕਲ ਚਲਾਉਂਦੇ ਨੇ ਬਿਨਾਂ ਟ੍ਰੇਨਿੰਗ ਦੇ ਵੀਲਸ ਤੋਂ, ਜਾਂ ਲਰਨ ਹਾਊ ਟੂ ਰੀਡ। ਉਹ ਤਾਂ ਕੋਈ ਵੀ ਬੰਦੇ ਦਾ ਪਰਸਨਲ ਮੂਵਮੈਂਟ ਦੱਸ ਸਕਦੇ ਹੋ ਨਾ ਵੀ ਕਿਹੜਾ ਉਹ ਯਾਦ ਰੱਖਦੇ ਨੇ। ਯੈਸ ਮੈਮ। ਅਗਲਾ ਵਾਈ ਡੂ ਯੂ ਥਿੰਕ ਸਮ ਪੀਪਲ ਰਿਮੈਂਬਰ ਮੋਰ ਦੈਨ ਅਦਰਸ, ਕਹਿੰਦੇ ਤੁਹਾਨੂੰ ਕਿਉਂ ਲੱਗਦਾ ਵੀ ਬਹੁਤ ਕੁਝ ਲੋਕ ਦੂਸਰਿਆਂ ਨਾਲੋਂ ਵੱਧ ਯਾਦ ਰੱਖਦੇ ਨੇ। ਦ ਅਬਿਲਿਟੀ ਆਫ ਰਿਮੈਂਬਰਿੰਗ ਇਵੈਂਟਸ ਐਂਡ ਐਕਸਪੀਰੀਅੰਸ ਵੇਰੀਜ਼ ਫਰੋਮ ਪਰਸਨ ਟੂ ਪਰਸਨ, ਕਹਿੰਦੇ ਚੀਜ਼ਾਂ ਨੂੰ ਯਾਦ ਰੱਖਣ ਦੀ ਜਿਹੜੀ ਅਬਿਲਿਟੀ ਆ ਉਹ ਚੀਜ਼ਾਂ ਨੂੰ ਹੋਵੇ ਭਾਵੇਂ ਦੀ ਇਵੈਂਟਸ ਨੂੰ ਹੋਵੇ ਭਾਵੇਂ ਦੀ ਐਕਸਪੀਰੀਅੰਸਿਸ ਨੂੰ ਹੋਵੇ, ਕਹਿੰਦੇ ਪਰਸਨ ਟੂ ਪਰਸਨ ਡਿਪੈਂਡ ਕਰਦੀ ਆ। ਬਹੁਤ ਸਾਰੇ ਫੈਕਟਰਸ ਨੇ ਜਿਹੜੇ ਇਨਫਲੂਐਂਸ ਕਰਦੇ ਨੇ ਲੋਕਾਂ ਨੂੰ ਕਿ ਰਿਮੈਂਬਰ ਮੋਰ ਦੈਨ ਅਦਰਸ, ਵੀ ਦੂਜਿਆਂ ਨਾਲੋਂ ਵੱਧ ਯਾਦ ਰੱਖਦੇ ਨੇ। ਹੇਅਰ ਆਰ ਫਿਊ ਪੋਸੀਬਲ ਰੀਜ਼ਨਸ, ਕਹਿੰਦੇ ਦੋ ਪੋਸੀਬਲ ਰੀਜ਼ਨ ਕੀ ਨੇ, ਏਜ ਤੇ ਡਿਵੈਲਪਮੈਂਟ ਸਟੇਜ, ਇਮੋਸ਼ਨਲ ਸਿਗਨੀਫੀਕੈਂਸ, ਉਹਨਾਂ ਦੀ ਰੈਪੀਟੇਸ਼ਨ, ਪ੍ਰੈਕਟਿਸ, ਆਲਸੋ ਇੰਡੀਵਿਜੂਅਲ ਮੇ ਨੇਚਰਲੀ ਹੈਵ ਸਟਰੋਂਗਰ ਕੈਪੈਸਿਟੀ ਫॉर ਮੈਮਰੀ ਸਟੇਜ। ਕਿਹੜੀਆਂ ਕਿਹੜੀਆਂ ਚੀਜ਼ਾਂ ਨੇ, ਕਹਿੰਦੇ ਉਹਨਾਂ ਦੀ ਉਮਰ, ਉਹਨਾਂ ਦੀ ਕਿਹੜੀ ਡਿਵੈਲਪਮੈਂਟ ਸਟੇਜ ਆ, ਕੀ ਉਹਨਾਂ ਦੀ ਇਮੋਸ਼ਨਲ ਕਨੈਕਟ ਆ ਉਸ ਚੀਜ਼ ਨਾਲ, ਪ੍ਰੈਕਟਿਸ ਕਿੰਨੀ ਕੁ ਕੀਤੀ ਹੋਈ, ਤੇ ਨੈਚੁਰਲੀ ਉਹਨਾਂ ਦੇ ਵਿੱਚ ਕਿੰਨੀ ਕੁ ਕੈਪੈਸਿਟੀ ਹੈ ਚੀਜ਼ਾਂ ਨੂੰ ਯਾਦ ਰੱਖਣ ਦੀ। ਠੀਕ ਹੈ ਜੀ, ਮੈਮ ਯੈਸ ਮੈਮ। ਮੈਮ ਜਿਹੜਾ ਕਲੀਅਰ ਬੱਚੇ? 22 ਹਾਂਜੀ ਕੀ ਵਰਡ ਹੈ, ਡਿਸਕ੍ਰਾਈਬ ਅ ਪਲੇਸ ਇਨ ਯੋਰ ਕੰਟਰੀ ਦੈਟ ਯੂ ਥਿੰਕ ਇਜ਼ ਇੰਟਰਸਟਿੰਗ, ਇਹਦਾ ਮੈਮ ਜਿਹੜਾ 7th ਕੁਐਸਚਨ ਨਹੀਂ ਹੈਗਾ, ਡੂ ਯੂ ਥਿੰਕ ਸਿਟੀ ਇਜ਼ ਵਰਥ ਵਿਜ਼ਿਟਿੰਗ ਇਜ਼ ਆਲਸੋ ਸਟੇਬਲ ਟੂ ਲਿਵ ਇਨ, ਇਹਦਾ ਮੈਮ ਮਤਲਬ ਕੀ ਹੈ ਮਾੜਾ ਜਿਹਾ? ਕਹਿੰਦੇ ਤੁਸੀਂ ਕੀ ਮੰਨਦੇ ਹੋ ਜਿਹੜੀਆਂ ਸਿਟੀਜ਼ ਦੇ ਵਿੱਚ ਵਿਜ਼ਿਟ ਕਰਨਾ ਰਹਿਣਾ ਉਹ ਵਰਥ ਆ, ਮਤਲਬ ਵਧੀਆ ਗਾ ਵੀ ਓਕੇ ਪੂਰਾ ਆਪਾਂ ਸਹੀ ਹੈ, ਕੰਫਰਟੇਬਲ ਵਰਥ ਹੈ। ਇਟ, ਆਪਾਂ ਕਹਿੰਦੇ ਵੀ ਕਿਸੇ ਚੀਜ਼ ਤੇ ਹੁਣ ਮੈਂ ਪੈਸੇ ਲਾਤੇ ਵੀ ਉਹ ਵੈਲਿਊਏਬਲ ਹੈਗੀ ਹੈ ਚੀਜ਼, ਵਰਥ ਦਾ ਮਤਲਬ ਉਹ ਹੁੰਦਾ। ਓਕੇ ਮੈਮ। ਠੀਕ ਹੈ, ਓਕੇ ਮੈਮ। ਸੋ ਮੂਵ ਕਰਦੇ ਆ। ਕੱਲ ਲਿਸਨਿੰਗ ਓਪਨ ਸੀਗੀ, ਅੱਜ ਤੁਹਾਡੀ ਟਰਨ ਹੈ। ਠੀਕ ਹੈ ਜੀ, ਯੈਸ ਮੈਮ। ਕਲੀਅਰ ਹੈ ਇੱਥੇ ਤੱਕ ਦੋਨਾਂ ਕਲਾਸਿਸ ਦੇ ਵਿੱਚ, ਰਾਈਟਿੰਗ ਟਾਸਕ 2 ਐਂਡ ਸਪੀਕਿੰਗ ਦੀ ਕਲਾਸ ਦੇ ਵਿੱਚ? ਯੈਸ ਮੈਮ। ਯੈਸ Yes, ਮੈਮ। ma'am. ਯੈਸ ਮੈਮ। ਓਕੇ ਜੀ। ਵਿਜ਼ੀਬਲ ਆ ਜੀ ਸਾਰਿਆਂ ਨੂੰ ਸਕਰੀਨ? ਯੈਸ ਯੈਸ 1 ਮੈਮ। to 10 question type no more than 2 words or a number, ਦੋ ਅੱਖਰਾਂ ਤੋਂ ਵੱਧ ਤੇ ਇੱਕ ਨੰਬਰ ਤੋਂ ਵੱਧ ਤੁਹਾਡਾ ਆਨਸਰ ਨਹੀਂ ਆਊਗਾ। ਸੈਕਿੰਡ, ਜਿਹਦੇ ਵਿੱਚ ਪਹਿਲਾਂ 1 word ਨੇ 2 ਕੁਐਸਚਨ, ਅਗਲਾ ਮੈਚ ਦਾ ਇਨਫੋਰਮੇਸ਼ਨ ਕੰਟਰੀ ਨਾਲ, ਉਸ ਦੀ ਇਨਫੋਰਮੇਸ਼ਨ ਮੈਚ ਕਰਨੀ ਹੈ। 17 to 20 MCQ ਨੇ ਜੀ। ਅਗਲਾ ਹੈਗਾ no more than 2 words, ਫਿਰ ਫਿਲਅਪਸ ਨੇਗੀਆਂ, ਤੇ ਸੈਕਸ਼ਨ 4 ਵੀ ਸੇਮ 1 word ਲਈ ਇੱਕ ਲੈਕਚਰ ਮਿਲੂਗਾ। ਠੀਕ ਹੈ ਜੀ, ਸੋ ਕਰ ਦਈਏ ਸਟਾਰਟ। ਵੋਲਿਊਮ ਟੈਸਟ ਯੈਸ ਕਰੋ। ਮੈਮ। ਯੈਸ ਮੈਮ। Section 1. You will hear a conversation between Peter and Jim. ਸਹੀ ਆ। ਕਲੀਅਰ ਜੀ? ਯੈਸ ਓਕੇ ਜੀ, ਮੈਮ। ਕਰ ਦਿਓ ਸ਼ੁਰੂ ਬੱਚੇ। ਮੌਕ ਟੈਸਟ ਦੇ ਵਾਂਗੂ ਹੀ ਧਿਆਨ ਨਾਲ ਕਰਨੀ ਹੈ ਤੇ ਟੋਟਲ ਸਕੋਰ ਦੇਖਦੇ ਹਾਂ ਕਿਹਦਾ ਅੱਜ ਹਾਈਐਸਟ ਰਹੂਗਾ ਕਲਾਸ ਮੈਮ 'ਚ। ਇੱਕ ਮਿੰਟ ਰੁਕਿਓ। ਠੀਕ ਹੈ ਜੀ।
ਹਾਂਜੀ। ਕਰ ਦੋ ਮੈਮ। Jim talking about some details for their shared accommodation. First, you have some time to look at questions 1 to 4. You will see that there is an example which has been done for you. On this occasion only, the conversation relating to this will be played first. Hey Jim, it's Peter. Oh, hey Peter, what's up? I thought I'd call so we could hammer out the details for next year's lease. Peter says that he wants to hammer out the details for next year's lease with Jim. So, lease has been written in the space. Now we shall begin. You should answer the questions as you listen, because you will not hear the recording a second time. Listen carefully and answer questions 1 to 4. Hey Jim, it's Peter. Oh, hey Peter, what's up? I thought I'd call so we could hammer out the details for next year's lease. That's a good idea. Did we ever decide on how to split the total rent? Well, I was thinking, since my room is bigger, I probably should pay a little more. So I could pay £110 and you could pay £80. Does that sound okay? Considering that my old apartment cost me £100 for a smaller room, I'm definitely all right with that. Hey, I was looking at a map of the area and can't seem to find a bus stop near it. Do you know where we would catch the bus? Well, the bus is actually pretty far from us, but we have that garage that we can park our cars in. Wow, that's great. Convenient parking is hard to find, so we're lucky we have that. Okay, so we have a whole lot of things we'll need to buy when we move in. How do you want to split that up? I was wondering, do you still work at the supermarket? Yep, every Tuesday and Saturday. Would you be able to buy things from there if I sent you a shopping list? Sure, I can do that. Great. Then I can take care of whatever else we need that you wouldn't get at a supermarket. If you want, I'll pick you up from work that day and we can go to the apartment together. Oh, that would be great, thanks. No problem. That way we can split the cost of petrol. Works for me. It's so expensive these days, isn't it? It's downright obscene. Before you hear the rest of the conversation, you have some time to look at questions 5 to 10. Now listen and answer questions 5 to 10. So let's figure out what appliances we need. Do we have a microwave? Yes, the landlord's providing that for us. Hey, do you still have that space heater, though? We need one for the kitchen since it's not connected to the central heating. All right, I'll bring that. Anything else? Well, I have some dining room and living room furniture I can bring, so that should take care of most of the big stuff. You know what we do need, though? Could you bring a toaster? I actually don't have one. It doesn't come with the microwave. No, the landlord is only supplying the microwave. It would really help if you could bring one. Okay, I'll pick one up at the store. You know, I also have this cool antique rotary phone that would be a cool addition to the apartment, sort of as decoration and utility. Oh, cool. The only thing is, we'd have to put it in the kitchen unless you want it in your room. Why not put it in the living room?
The living room's too loud to have a phone conversation. The noise sort of carries. So if one person is trying to watch TV or have friends over, the person on the phone won't be able to hear. Okay, well I guess kitchen it is then. Any other big things we need? That seems like everything. That's all I can think of. And of course, move-in is... June the 1st. I can't wait. We'll be able to watch the big game in our new apartment. It's going to be awesome. Yeah, we can move in the morning, and then Friday night we can sit back and cheer on Liverpool. I have an exam in the morning, but we'll be done around 11 a.m. and can move in after. Wait, Liverpool? You're joking, right? I thought you were a Manchester United fan. Man U? No way. Liverpool all the way. Oh no, I don't know if I can live with a Liverpool fan. That is the end of section 1. You now have half a minute to check your answers. Section 2. You'll hear an HR representative of Earn and Learn giving some information about her company. First, you have some time to look at questions 11 to 16. Now listen carefully and answer questions 11 to 16. Welcome to all of you. Can everybody see and hear me? Good. I'm Sarah Connor, an HR representative of Earn and Learn. I have been asked today to talk to you about our company. So, for those of you who don't know very much about the company, let me start by giving you some basic information about it. Earn and Learn started nearly 20 years ago. It is not a charity, but a for-profit company that enables promising entrepreneurs to make money while traveling. During the past 10 years, it has grown rapidly and has gained great influence in most countries of the world. We have a partnership with the school and take a large number of recent graduates from the business school. So, if you are a recent graduate, I'd say you can consider applying to our company. Before your application, you might be curious about what sort of places you could go to. There are 4 main locations, but you also have the freedom to submit a different location, and if they can make the necessary arrangements, you can go. The first country Earn and Learn established locations was the US, where you may choose from multiple locations, as long as you can commit to their more rigid schedule of August to December. Also, you could do the Australia internship. That one is really cool. You work at a wildlife shelter and learn about the business practices of non-profit organizations. You do have to be willing to commit 8 months for that one, though. Perhaps that's a long time to be so far away, but I would say it is really an amazing opportunity. I don't know whether some of you are in decent physical shape. If so, the South Africa internship is another exciting one. You learn a lot about sustainable farming, but you would be doing some of the manual labor involved in maintaining a farm. Indeed, it's hard work, but I think you would definitely be able to do it. It may be wise to wait until after their summer is over, so it's not so terribly hot. In addition, there is a most recently established location in India. This one gives you more of a study abroad feel, given that they arrange a host family for you to stay with. In the other locations, you live in an apartment with other interns, so this is definitely a unique experience. Before you hear the rest of the talk, you have some time to look at questions 17 to 20.
Now listen and answer questions 17 to 20. Regardless of where you go, at the end of the program you get a global travelling certificate, as long as you can explain your experience. You can provide a written log of what you did. I recommend writing journal or blog entries about what you do every day, or a weekly summary of each day. Of course, you don't have to write up a formal report or anything like that, and you need to apply for it once you have returned. Some students may want to know whether this is a paid internship. Actually, you have to pay for the flight there yourself. But you have the opportunity to create your own small business, which could earn you money if it's successful. So basically, you pay for it all up front, but when you're there, you can find ways to make money. That is to say, you pay for 2/3 of the cost up front as a deposit, and then give the final instalment 1 month prior to your return. Finally, I have to remind you that you need a health check before you go, to make sure you're not going to spread any communicable diseases. In addition, before you go, you don't have to attend any meetings or workshops. You'll meet everyone you'll be working with once you get there. Okay, well, that's all I've time for today. Thanks for listening, and I'm happy to take any questions if you have them. That is the end of section 2. You now have half a minute to check your answers. Section 3. You will hear a student called Margaret Parkinson talking about the class she missed on Thursday with her professor. First, you have some time to look at questions 21 to 26. Now, listen carefully and answer questions 21 to 26. Hi, Professor Timmons, do you have a few minutes? I was hoping to talk about what I missed on Thursday. Hello, come in. Sure, sit down. Could you tell me your name, please? Margaret, sir. Margaret Parkinson. I apologise for missing your class, but I had to go to the hospital. I'm sorry to hear that. Everything is okay now, though, I hope? Yes, thanks. Glad to hear it. So on Thursday, I outlined the research project that will account for 30% of your grade. All students will be divided into groups and will give a well-researched presentation to the class covering a specific topic relevant to student life. Oh, that sounds interesting. Can we choose just any topic that pertains to life as a student, like how to start your own student organisation? Well, though I'm sure that would be an informative presentation, I've already chosen a list of topics which I will assign. As an example, I assigned one group the topic of student loans. They're to research not just the prevalence of students who have loans to pay for their tuition, but information as to how best to manage these loans and possible scholarships that could alleviate some of the financial burden. That one sounds particularly interesting to me. Could I request that topic? I could easily find out a lot about it by stopping by the finance office on my way to class. Unfortunately, that one's already taken by another group. I have, however, assigned you to a group and given you all one of two choices. Oh, I see. What are the choices? The first is discussing smoking, trends in the number of student smokers compared with the general population, popular reasons students take up smoking, and more healthy alternatives to smoking. That one could be interesting. I'm not a smoker myself, but we'll see what my group thinks. If we did choose this topic, we would rather not put our fellow students on the spot to interview them. Where else could we gather information?
How about where the cigarettes are sold? Oh, that's a great idea. I could interview the manager of a supermarket and find out the average age of people buying cigarettes, or how much they buy, that sort of thing. Precisely. Okay, I'll keep that in mind. And what was the other topic? The other topic is the practice of natural medicine. It sounds far more specific than the others, but it is more of an exercise of outlining a career path. If your group chooses this, you would cover the specifics of becoming a doctor of natural medicine, how to become licensed to practice natural medicine, what the career outlook is, etc. You could find much of the information you need on this in the careers office. Wow, that would be really helpful, not just in learning about natural medicine, but in how to approach researching any career path. That's the idea. I want groups to really think outside the box to find information on their topics. They should interview multiple sources. Okay, now I think I have the general idea. Before you hear the rest of the talk, you have some time to look at questions 27 to 30. Now, listen carefully and answer questions 27 to 30. When is the presentation due? I expect each group to send me an email attachment of the plan ahead of time by October 10th, so that I can ensure that you are on the right track. Oh, that's actually really reassuring. I would hate to spend so much time on a presentation only to find we had taken it in the wrong direction. So when is the presentation? I let groups choose from the list of time slots I have between November 1st and November 5th. Okay, how about the 3rd? I'll have to check with my group, of course, but maybe we could write a tentative time? Sure, let me take a look. I'm actually booked completely through the 3rd and 4th now. How about sometime in the afternoon of the 5th? Great. How about 2 o'clock? No problem. I'll pencil your group in. Okay, thanks. And to clarify, what exactly is due in the first phase? Before the October deadline, I want your group to have compiled resources and then to provide some initial data analysis to support your claims. Okay, so data analysis is due the 10th of October, and then the... Presentation? Yes. The final phase is simply giving the presentation on the 5th of November. All right, I think I have all the information I need. Thanks. You're welcome. See you in class tomorrow. That is the end of section 3. You now have half a minute to check your answers. Section 4. You will hear an introduction about an eco-friendly building called the Gherkin. First, you have some time to look at questions 31 to 40. मैम वर्ड लिमिट दिखाओ। Now, listen carefully and answer questions 31 to 40. Today, I'd like to tell you about how UK architects are playing their part to address the issue of global warming. You have seen many of these iconic buildings while going about your everyday life, but you may not know how they are affecting your tomorrow.
In 2003, construction was completed on the famous Swiss rebuilding, or more informally called the Gherkin, a true masterpiece commissioned by the law offices of Foster and Partners. This is not the first ambitious endeavour of the firm. They are renowned for their various philanthropic environmental efforts. The Gherkin, with its cut-and-edge green initiative and sharp design, is gaining recognition as an icon in modern architecture. You can pick it out of the London skyline by its unorthodox cigar shape. While its appearance is the obvious attribute at which to marvel, there is far more to this building than meets the eye. And let's face it, there's a lot about this building that meets the eye. The building helps reduce the city's carbon footprint in a number of ways. Just a quick note, in case you're not familiar with the term carbon footprint, get used to it. It's a buzzword you'll hear relentlessly to talk about reducing emissions. Think of it as the amount of harmful greenhouse gases that are given off into the environment by a single person, organization, or product. So going back to the Gherkin building, perhaps the most obvious as well as the most significant eco-friendly feature is the glass windows, which allow light to pass through the building, both reducing heating costs and brightening up the workspace. The ingenuity behind the various eco-friendly aspects of the Gherkin has seen its fair share of publicity, both from serious and silly sources. In a recent April Fool's Day edition, one e-publication printed a story detailing plans to replace 50% of the current exterior with grass, which would not only make large steps in the name of sustainability, but also give the building the green hue that would truly earn it the nickname of the Gherkin. The only drawback is, as you may have guessed, that this story was an April Fool's Day joke and completely made up. In all seriousness, though, the building is setting a new standard of design that other architects and city planners just cannot ignore. The building's bold and cost-efficient design has won a number of architecture awards, including the Stirling Prize, the London Region Award, and the Emperor's Skyscraper Award, among others. The design comfortably accommodates a large number of offices, while keeping maintenance and operation costs down, striking a superb balance between nature and the workplace. Nature is well and good, as long as the weather is nice outside. Given London's notoriously bad weather, the architects knew they must devise a quality temperature regulation system, and that they did. A special system designed to reduce the building's reliance on air conditioning was devised that cuts consumption in half compared to standard office buildings. There are atria that link each floor vertically to one another, forming spiraling spaces up the entire building. They serve not just as social common spaces, but also act as the building's lungs, distributing clean air from the opening panels in the facade through the entire building. The building isn't all business, though. It has its fair share of fun as well. At the very top, a club room offers a picturesque entertainment spot for company functions, private parties, etc., with a breathtaking panoramic view of the city. The creation of such an innovative structure has many wondering what the future of urban planning and architecture may be. Well, if the other projects currently commissioned by Foster and Partners are any indication, the entire city constructed with similarly eco-friendly buildings is not far in the distance. The Masdar City development aims to create a desert city that produces zero waste and removes as much carbon dioxide from the atmosphere as it puts in, a huge feat in protecting our Earth. The Gherkin is a truly impressive feat, yet it is not the only one worth noting. Now, to move on to another green initiative, I'll tell you about the Eden Foundation building found in Cornwall. That is the end of section 4. You now have half a minute to check your answers.
मैम हो गया, शो कर दो आंसर। चेक कर ली। That is the end of the listening test. ਹਾਂਜੀ ਕੁਲਵਿੰਦਰ ਬੱਚੇ, ਡੇਟ ਪਹਿਲਾਂ ਡੇਟ, ਫਿਰ ਮੰਥ, ਦੈਨ ਈਅਰ। ਉਵੇਂ ਪਊ ਡੇਟ, ਮੰਥ ਐਂਡ ਈਅਰ, ਫਿਰ ਪਊਗੀ। ਠੀਕ ਹੈ, ਸੋ ਮੈਮ ਸਾਰਿਆਂ ਦੇ ਆਨਸਰ ਚੈੱਕ ਹੋ ਗਏ। ਜਿਵੇਂ ਮੈਮ 1 ਜੂਨ ਪਏਗੀ ਜਾਂ ਜੂਨ 1 ਲਿਸਨਿੰਗ ਵਿੱਚ ਪੁੱਛ ਰਹੀ ਹਾਂ ਮੈਮ। ਜੇ ਬੱਚੇ ਜੂਨ ਪਹਿਲਾਂ ਪਾਉਂਗੇ ਫਿਰ ਫਸਟ ਪਊ, ਨਹੀਂ 1 ਜੂਨ ਫਿਰ ਐਵੇਂ ਪਊਗਾ। ਓਕੇ ਮੈਮ। ਠੀਕ ਹੈ, ਯੈਸ ਮੈਮ, ਥੈਂਕ। ਸੋ ਜੀਟੀ ਸਟੂਡੈਂਟਸ ਮੀਟਿੰਗ ਲੀਵ ਕਰ ਸਕਦੇ ਹੋ ਬੱਚੇ। ਐਂਡ ਅਕੈਡਮਿਕ ਆਪਾਂ ਤੁਹਾਡਾ ਕਰਾਂਗੇ ਟਾਸਕ 1 ਬੱਚੇ, ਸੋ 2 ਮਿੰਟ ਵੇਟ ਕਰੋ।
ਸੋ ਬੱਚੇ ਜੀ ਹੁਣ ਦੇਖੋ ਟਾਸਕ 1 ਪਹਿਲਾਂ ਤਾਂ ਕਲਾਸ 'ਚ ਹੈਗੇ ਕੌਣ Yes, ma'am. Yes, ma'am. Yes, ma'am. ਕੱਲ ਟਾਸਕ 1 ਦਾ ਤੁਸੀਂ ਸਾਰਿਆਂ ਨੇ ਕੀ ਜਲੂਸ ਕੱਢਿਆ? ਕੱਲ ਮੈਂ ਸਾਰਿਆਂ ਤੋਂ ਪਹਿਲਾਂ ਸਪੈਸ਼ਲੀ ਕੀ ਮੈਂਸ਼ਨ ਕਰਿਆ ਸੀ ਵੀ ਡਾਲਰ ਦਾ ਸਾਈਨ ਅੱਗੇ ਪੈਂਦਾ ਕਿ ਪਿੱਛੇ ਪੈਂਦਾ? ਮੈਮ ਅੱਗੇ ਫਿਰ ਤੁਸੀਂ ਸਾਰਿਆਂ ਨੇ ਪਿੱਛੇ ਕਿਉਂ ਪਾਇਆ ਜੀ? ਪਿੱਛੇ ਤਾਂ ਮੈਮ ਵਰਡ ਲਿਖ ਕੇ ਪੈਂਦੇ ਨੇ। ਪਿੱਛੇ ਵਰਡ ਲਿਖ ਕੇ ਐਸ ਪੈ ਕੇ ਪਊ, ਡਾਲਰਸ ਪਊਗਾ ਤੇ ਅੱਗੇ ਸਾਈਨ ਪਊ। ਪਹਿਲੀ ਗਲਤੀ ਤਾਂ ਤੁਹਾਡੇ ਸਾਰਿਆਂ ਦੀ ਵੀ ਤੁਸੀਂ ਡਾਲਰ ਦਾ ਸਾਈਨ ਪਿੱਛੇ ਪਾਇਆ। ਕੱਲ ਮੈਂ ਕਿੰਨੇ ਵਾਰੀ ਇਹ ਕਲਾਸ 2 ਤੋਂ 3 ਵਾਰੀ ਮੈंने ਕਲਾਸ 'ਚ ਇਹ ਗੱਲ ਕਹੀ। ਤੀਜੀ ਗੱਲ, ਸੈਕਿੰਡ ਗੱਲ, ਜਿਹੜਾ ਤੁਹਾਡਾ ਇੰਟਰੋ ਆ, ਇੰਟਰੋ ਦੇ ਵਿੱਚ ਜਿਹੜਾ ਸ਼ੇਅਰ ਪ੍ਰਾਈਸ ਸੀਗਾ ਉਹ ਕੌਣ ਦਿਖਾ ਰਿਹਾ ਸੀ? ਲਾਈਨ ਗ੍ਰਾਫ। ਤੇ ਜਿਹੜਾ ਉਹਦੀ ਸੇਲ ਪ੍ਰਾਈਸ ਸੀ ਉਹ ਕੌਣ ਦਿਖਾ ਰਿਹਾ ਸੀ? ਪਾਈ ਗ੍ਰਾਫ, ਪਾਈ ਚਾਰਟ। ਤੇ ਤੁਸੀਂ ਸਾਰਿਆਂ ਨੇ ਜਿਹੜਾ ਵਿੱਚੋਂ ਜਿਹੜੀਆਂ ਰਾਈਟਿੰਗਸ ਮੈਂ ਚੈੱਕ ਕਰੀਆਂ ਨੇ, ਉਹਨਾਂ ਨੇ ਜਿਹੜਾ ਦਿਖਾ ਰਿਹਾ ਸੀ ਬਾਰ, ਜਿਹੜਾ ਦਿਖਾ ਰਿਹਾ ਸੀ ਉਹ ਉਲਟ ਲਿਖਤਾ, ਪਾਈ ਨੂੰ ਅਲੱਗ ਲਿਖਤਾ। ਤੇ ਆਰਡਰਲੀ ਤੋਂ ਪਹਿਲਾਂ ਕੋਮਾ ਪੈਂਦਾ ਹੁੰਦਾ ਕਿ ਨਹੀਂ ਪੈਂਦਾ ਹੁੰਦਾ? ਤੇ ਉਹ ਕੋਮਾ ਵੀ ਗੈਪ ਸੀ। ਤੇ 2 ਤੋਂ 3 ਬੱਚਿਆਂ ਦੇ ਓਵਰਆਲ ਟੋਟਲੀ ਰੋਂਗ ਸੀ। ਓਵਰਆਲ ਕੀ ਹੁੰਦਾ? ਪਹਿਲੇ ਚਾਰਟ ਦਾ ਇੱਕ ਓਵਰਆਲ ਉਹਦਾ ਮੈਕਸਿਮਮ ਦੱਸ ਦਿੰਦੇ, ਪਿਛਲੇ ਦਾ ਲੀਸਟ, ਉਹ ਵੀ ਗਲਤ ਸੀ। ਤੇ ਬੀਪੀ ਦੇ ਵਿੱਚ ਜਿਹੜੀ ਸਟਰਕਚਰਾਂ ਨੇ ਉਹ ਬਿਲਕੁਲ ਗਲਤ। ਤੇ ਸੈਂਟੈਂਸ ਫਾਰਮੇਸ਼ਨ ਕਲਾਸ ਦੇ ਵਿੱਚ ਕਿੰਨੇ ਵਾਰੀ ਕਿਹਾ ਜਾਂਦਾ, ਜੇ ਨਹੀਂ ਸਮਝ ਆ ਰਿਹਾ ਤਾਂ ਰਿਪੀਟ ਕਰਾ ਲਓ, ਨਹੀਂ ਸਮਝ ਆ ਰਿਹਾ ਤਾਂ ਰਿਪੀਟ ਕਰਾ ਲਓ। ਤੇ ਆਪਣਾ ਫੇਰ ਵੀ ਉਹੀ ਹਾਲ ਆ ਸਾਰਿਆਂ ਦਾ, ਨਹੀਂ ਜਿਹੜੇ 1-2 ਹੈਗੇ ਨੇ। ਮੈਮ ਸਾਡਾ ਚੈੱਕ ਕਰਕੇ ਨਹੀਂ ਆਇਆ ਜੀ, ਨਵਜੋਤ ਕੌਰ ਨਾਮ ਹੈ। ਫਿਰ ਤੁਹਾਡਾ ਬੱਚੇ ਤੁਹਾਨੂੰ ਮੈਂ ਚੈੱਕ ਮੇਰਾ ਹੋ ਵੀ ਕੇ ਮਿਲ ਪਵਨ ਜੂ, ਪਰ ਮੈਮ ਸ਼ਰਨਜੀਤ ਜਿੰਨਾ ਕੌਰ ਵੀ। ਹਾਂਜੀ ਜਿਨ੍ਹਾਂ ਦੇ ਚੈੱਕ ਹੋਏ ਨੇ ਉਹਨਾਂ ਨੇ ਤਾਂ ਪੂਰੀ ਗੜਬੜ ਕਰੀ ਹੈ ਜੀ ਸਦਕੇ। ਸੋ ਅੱਜ ਮੈਂ ਧਿਆਨ ਨਾਲ ਦੁਬਾਰਾ ਤੋਂ ਰਿਪੀਟ ਕਰੂੰਗੀ, ਸਮਝ ਲਿਓ, ਕਿਉਂਕਿ ਕੱਲ ਨੂੰ ਮੌਕ ਟੈਸਟ ਆ, ਕੱਲ ਨੂੰ ਕੋਈ ਰਿਆਇਤ ਨਹੀਂ ਕਿਸੇ ਨੂੰ। ਹੈਲੋ ਮੈਮ। ਹਾਂਜੀ ਮੈਮ ਤੁਸੀਂ ਕਿਹਾ ਨਹੀਂ ਸੀਗਾ ਵੀ ਤੁਸੀਂ ਵੀ ਉਹਦੇ ਵਿੱਚ ਓਵਰਆਲ ਦੇ ਵਿੱਚ ਜਿਹੜਾ ਲਾਈਨ ਵਾਲਾ ਵੀ ਉਹਦੀ ਫਲਕਚੁਏਸ਼ਨਸ ਲਿਖਣੀਆਂ ਨੇ? ਹਾਂ ਦਿਖਾਉਣੀਆਂ ਨੇ। ਪਲੀਜ਼ ਚ ਨਹੀਂ ਲਿਖਿਆ ਹੈਗਾ ਮੈंने, ਫਲਕਚੁਏਸ਼ਨਸ ਲਿਖਿਆ ਸੀਗਾ। ਸਹੀ ਆ, ਫਲਕਚੁਏਸ਼ਨ ਹੀ ਕਿਹਾ ਸੀਗਾ ਮੈਮ ਨੇ। ਫਲਕਚੁਏਸ਼ਨਸ ਤਾਂ ਸਹੀ ਹੈ ਬੱਚੇ, ਉਹ ਤਾਂ ਲਾਸਟ ਤੇ ਗਿਆ ਸੀ ਵੀ ਉਹਨੇ ਲਾਸਟ ਤੇ ਫਲਕਚੁਏਸ਼ਨ ਦਿਖਾਈ ਹੈ। ਗੱਲ ਤਾਂ ਆਪਾਂ ਉਹਦੀ ਕਰ ਰਹੇ ਹਾਂ ਜਿਹੜਿਆਂ ਨੇ ਡਾਲਰ ਦਾ ਸਾਈਨ ਪਿੱਛੇ ਪਾਤਾ ਓਕੇ ਓਕੇ ਤੇ ਓਕੇ ਮੈਮ। ਜਿਹੜਿਆਂ ਦੇ ਸਿਲੀ ਐਰਰਸ ਨੇ। ਇੱਕ ਟਾਸਕ ਚੈੱਕ ਕਰਿਆ ਜਿਹਦੇ ਵਿੱਚ ਉਹਨਾਂ ਨੇ ਕੀ ਲਿਖਿਆ ਹੋਇਆ ਸੀ, ਕਹਿੰਦੇ ਓਵਰਆਲ ਇਟ ਇਜ਼ ਕਲੀਅਰ that maximum coca-cola bottles unit case volume while the least freezing share price $। ਮੈਂ ਦੁਬਾਰਾ ਤੋਂ ਰਿਪੀਟ ਕਰ ਰਹੀ ਹਾਂ, ਓਵਰਆਲ ਇਟ ਇਜ਼ ਕਲੀਅਰ that maximum coca-cola bottles unit case volume while least freezing share price ਇਕੱਲਾ ਡਾਲਰ ਦਾ ਸਾਈਨ। ਹੁਣ ਇਹ ਓਵਰਆਲ ਸਹੀ ਹੈ ਕਿ ਗਲਤ ਆ? ਕਿਸੇ ਐਂਗਲ ਤੋਂ ਇਹ ਓਵਰਆਲ ਲੱਗ ਰਿਹਾ ਵੀ ਉਹ ਓਵਰਆਲ ਸੀ। ਸਮਝ ਟੀਚਰ ਨੂੰ ਵੀ ਸਮਝ ਤਾਂ ਵੀ ਫੀਜ਼ਿੰਗ ਕਿੱਧਰੋਂ ਆ ਗਿਆ, ਮੈਨੂੰ ਤਾਂ ਇਹ ਨਹੀਂ ਪਤਾ ਵੀ ਟਾਸਕ ਦੇ ਵਿੱਚ ਫੀਜ਼ਿੰਗ ਵਰਡ ਹੈਗਾ ਸੀ। ਨੋ ਮੈਮ। ਫਿਰ ਤੁਸੀਂ ਲਿਖ ਰਹੇ ਹੋ, ਕਹਿੰਦੇ ਵੀ to begin with pie chart significant more North America was noticed at 30.4%। ਅਮਰੀਕਾ ਨੂੰ ਨੋਟਿਸ ਕੀਤਾ ਗਿਆ ਸੀ ਕਿ ਸ਼ੇਅਰ ਪ੍ਰਾਈਸ ਨੂੰ ਨੋਟਿਸ ਕੀਤਾ ਗਿਆ ਸੀ? ਲਾਈਨਾਂ ਦੇਖ ਲਓ। To begin with pie chart significant more North America was noticed। ਬੱਚੇ ਜੀ ਇਹ ਤਾਂ ਤੁਹਾਨੂੰ ਦੇਖਣ ਦੀ ਲੋੜ ਹੈ ਨਾ ਵੀ ਨਾਰਥ ਅਮਰੀਕਾ ਦੇਖਿਆ ਗਿਆ ਸੀ ਕਿ ਨਾਰਥ ਅਮਰੀਕਾ ਨੇ ਉਹ ਚੀਜ਼ ਬਾਏ ਕਰੀ ਸੀ। ਮਤਲਬ ਜੇ ਮੈਂ ਤੁਹਾਨੂੰ ਤੁਹਾਡੇ ਸਾਰਿਆਂ ਦੀਆਂ ਸੈਂਟੈਂਸ ਫਾਰਮੇਸ਼ਨ ਦੱਸਾਂ ਨਾ ਕਿਹਦੀ ਕਿੱਧਰ ਜਾ ਰਹੀ ਹੈ, ਮਤਲਬ ਬਿਲਕੁਲ ਹੀ ਰੋਂਗ ਬੱਚੇ, ਬਿਲਕੁਲ ਹੀ। ਸੋ ਇਸ ਚੀਜ਼ ਦਾ ਧਿਆਨ ਰੱਖਣਾ ਵੀ ਤੁਸੀਂ ਲਿਖ ਕੀ ਰਹੇ ਹੋ ਤੇ ਉਹਨੂੰ ਕਿਵੇਂ ਲਿਖ ਰਹੇ ਹੋ, ਕਿਉਂਕਿ ਜਦੋਂ ਆਪਣੀ ਸੈਂਟੈਂਸ ਫਾਰਮੇਸ਼ਨ ਗਲਤ ਆ ਟੀਚਰ ਕੀ ਚੈੱਕ ਕਰੇ? there had been Asia was total volume showed by 16.4%।
There had been Asia was total volume shared by 16.4. ਹੁਣ ਇਹ ਕੀ ਆ ਮੈਂ ਤਾਂ ਕੀ ਚੈੱਕ ਕਰਾਂ ਇਹਦਾ ਕੀ ਐਕਚੁਅਲ ਸੈਂਟੈਂਸ ਬਣਾ ਕੇ ਦੱਸਾਂ there had been difference ਤਾਂ ਸੁਣਿਆ ਸੀ there had been North America ਜਾਂ total value ਤਾਂ ਨਹੀਂ ਲਿਖਾਇਆ ਗਿਆ ਕਦੇ ਸੋ ਹੁਣ ਇਹ ਦੇਖ ਲਓ ਵੀ ਤੁਹਾਡਾ ਕੀ ਬਣ ਰਿਹਾ ਸਮਝ ਨਹੀਂ ਆ ਰਹੀ ਮੇਰੀ ਸਮਝ ਨਹੀਂ ਆ ਰਹੀ ਕਿ ਕਿੱਥੇ ਕਮੀ ਰਹਿ ਰਹੀ ਹੈ ਰਜੇ ਮੈਮ ਪਲੀਜ਼ ਮੇਰਾ ਚੈੱਕ ਕਰ ਦੋਗੇ ਜਦੋਂ ਬੱਚੇ ਚੈੱਕ ਹੋ ਗਿਆ ਤਾਂ ਤੁਹਾਨੂੰ ਸਾਰਿਆਂ ਨੂੰ ਮਿਲ ਜਾਣਗੇ ਅੱਜ ਮੈਂ ਕੁਛ ਕੁ ਚੈੱਕ ਕਰੇ ਮੈਂ ਦੇਖਾ ਵੀ ਤੁਹਾਡੇ ਟਾਸਕ 1 ਚ ਕੀ ਜਾ ਰਿਹਾ ਬਟ ਸੋ ਡਿਸਅਪੋਇੰਟਿੰਗ ਮੇਰੀ ਸਮਝ ਨਹੀਂ ਆਉਂਦੀ ਬੱਚੇ ਇਹ ਦੱਸੋ ਨਹੀਂ ਮੈਮ ਇਦਾਂ ਦੀ ਕੋਈ ਗੱਲ ਨਹੀਂ ਤੁਸੀਂ ਤਾਂ ਵਧੀਆ ਕਰਾ ਰਹੇ ਹੋ ਆਪਣਾ ਬੈਸਟ ਦੇ ਰਹੇ ਹੋ ਸੋ ਬੱਚੇ ਇਸ ਚੀਜ਼ ਦਾ ਧਿਆਨ ਰੱਖੋ ਨਾ ਕਮੀ ਕਿੱਥੇ ਰਹਿ ਰਹੀ ਹੈ ਜੇ ਮੇਰੀ ਵਰਡਿੰਗ ਨਹੀਂ ਸਮਝ ਆਉਂਦੀ ਆਪਾਂ ਹੋਰ ਸੌਖੇ ਤਰੀਕੇ ਨਾਲ ਕਰ ਲਵਾਂਗੇ ਬਟ ਇਸ ਹਫਤੇ ਦੇ ਵਿੱਚ ਮੇ ਬੀ ਕੱਲ ਪਹਿਲਾ ਦਿਨ ਸੀ ਆ ਵੀਕ ਦੇ ਵਿੱਚ ਜਦੋਂ ਤੁਸੀਂ ਆਪ ਅਟੈਂਪਟ ਕਰਿਆ 3 ਦਿਨਾਂ ਦੀ ਪ੍ਰੈਕਟਿਸ ਤੋਂ ਬਾਅਦ ਵੀ ਆਪਾਂ ਸਾਰਾ ਟੋਟਲੀ ਗਲਤ ਕਰ ਰਹੇ ਸੀ ਚਲੋ ਲਾਈਨ ਗ੍ਰਾਫ ਪਹਿਲੀ ਵਾਰ ਸੀ ਜਿਹੜਾ ਪਾਈ ਸੀ ਉਹ ਤਾਂ 3 ਦਿਨ ਰਿਪੀਟ 'ਚ ਚੱਲਿਆ ਸੀ ਉਹ ਵੀ ਆਪਾਂ ਗਲਤ ਹੀ ਕਰ ਰਹੇ ਹਾਂ ਜੀ ਸੋ ਪਲੀਜ਼ ਪਹਿਲੇ ਨੰਬਰ ਤੇ ਤਾਂ ਪ੍ਰੂਫ ਰੀਡ ਕਰਕੇ ਭੇਜਿਆ ਕਰੋ ਟਾਸਕ ਉਹਨੂੰ ਲਿਖ ਕੇ ਉਹਨੂੰ ਪੜਿਆ ਕਰੋ ਵੀ ਮੈਂ ਲਾਈਨਾਂ ਕੀ ਲਿਖ ਰਿਹਾ ਜੀ ਤੁਹਾਨੂੰ ਆਪਣੇ ਆਪ ਹੀ ਰਿਅਲਾਈਜ਼ ਹੋ ਜੂ ਵੀ ਮੇਰੀ ਲਾਈਨ ਕੀ ਆ ਸੋ ਮੂਵ ਕਰਦੇ ਹਾਂ ਅੱਜ ਦੇ ਟਾਸਕ ਅੱਜ ਵੀ ਆਪਾਂ ਨੂੰ ਮਿਲ ਰਿਹਾਗਾ ਜਿਹਦੇ ਵਿੱਚ ਕੰਬੀਨੇਸ਼ਨ ਚਾਰਟ ਆ ਅੱਜ ਆਪਾਂ ਨੂੰ ਮਿਲ ਰਿਹਾ ਬਾਰ ਸੌਰੀ ਤੇ ਟੇਬਲ ਚਾਰਟ ਠੀਕ ਹੈ ਬਾਰ ਦੇ ਟੇਬਲ ਦੀ ਗੱਲ ਹੈ ਪਹਿਲੀ ਗੱਲ ਦੇਖੋ ਕਹਿੰਦੇ ਚਾਰਟ ਬਿਲੋ ਸ਼ੋਜ਼ ਦਾ ਵੋਲਿਊਮ ਆਫ ਵਨ ਕੰਟਰੀ ਐਕਸਪੋਰਟਸ in various categories during 2015 and 2016 ਇੱਕ ਐਕਸਪੋਰਟ ਦਿਖਾ ਰਿਹਾ ਵੀ ਕਿਹੜੀ ਕੰਟਰੀ ਦੇ ਵਿੱਚ ਕਿੰਨਾ ਆਇਆ ਹੁਣ ਦੇਖੋ ਜੀ ਡਾਟਾ ਕਾਦੇ ਵਿੱਚ ਆ ਡਾਲਰਸ ਦੇ ਵਿੱਚ ਹੁਣ ਕੀ ਲਿਖਿਆ ਜਾਊ 16 ਬਿਲੀਅਨ ਡਾਲਰਸ ਜਾਂ ਡਾਲਰ ਦਾ ਸਾਈਨ ਅੱਗੇ ਪਾ ਕੇ 16 ਬਿਲੀਅਨ ਫਿਰ ਪਊਗਾ ਕਹਿੰਦੇ ਇੱਕ ਦੇ ਵਿੱਚ ਦੱਸ ਰਿਹਾ ਵੀ ਉਹਨਾਂ ਨੇ ਪੈਟਰੋਲੀਅਮ ਪ੍ਰੋਡਕਟਸ ਕਿੰਨੇ ਐਕਸਪੋਰਟ ਕੀਤੇ ਨੇ ਦੂਜਾ ਇੰਜੀਨੀਅਰਡ ਗੁੱਡਸ ਕਿੰਨੀਆਂ ਨੇ ਜੌਮਸ ਐਂਡ ਜੁਐਲਰੀ ਕਿੰਨੀ ਗਈ ਹੈ ਐਗਰੀਕਲਚਰ ਪ੍ਰੋਡਕਟਸ ਕਿੰਨੇ ਇੰਪੋਰਟ ਐਕਸਪੋਰਟ ਹੋਏ ਨੇ ਤੇ ਟੈਕਸਟਾਈਲਸ ਉਹ ਕਿੰਨੀਆਂ ਇੰਪੋਰਟ ਐਂਡ ਐਕਸਪੋਰਟ ਹੋਈਆਂ ਨੇ ਠੀਕ ਹੈ ਸੋ ਦੂਸਰਾ ਟੇਬਲ ਕੀ ਦਿਖਾ ਰਿਹਾ ਪਰਸੈਂਟੇਜ ਚੇਂਜ ਇਨ ਈਚ ਕੈਟਾਗਰੀ ਆਫ ਐਕਸਪੋਰਟਸ ਇਨ 2016 ਟੇਬਲ ਚਾਰਟ ਸ਼ੋ ਕਰ ਰਿਹਾ ਪਰਸੈਂਟੇਜ ਜਿਹੜਾ ਚੇਂਜ ਆਇਆ ਸੀ ਹਰੇਕ ਕੈਟਾਗਰੀ ਦੇ ਐਕਸਪੋਰਟ ਦੇ ਵਿੱਚ ਐਜ਼ ਕੰਪੇਅਰਡ ਟੂ 2015 ਵੀ 2015 ਚ ਕਿੰਨਾ ਸੀ 16 ਚ ਉਹ ਕਿੰਨਾ ਹੋ ਗਿਆ ਪੈਟਰੋਲੀਅਮ ਦੇ ਵਿੱਚ ਕਿੰਨਾ ਫਰਕ ਆਇਆ 3% ਇੰਜੀਨੀਅਰਿੰਗ ਗੁੱਡ ਦੇ ਵਿੱਚ ਕਿੰਨਾ ਆਇਆ 8.5 ਜਰਮਸ ਤੇ ਜੁਐਲਰੀ ਦਾ ਕਿੰਨਾ ਫਰਕ ਪੈ ਗਿਆ 5.18 ਐਗਰੀਕਲਚਰ ਪ੍ਰੋਡਕਟ 0.81 ਐਂਡ ਟੈਕਸਟਾਈਲ 15.24 ਮੈਮ ਅਗਰ ਆਪਾਂ ਨੂੰ ਕੰਬੀਨੇਸ਼ਨ ਚਾਰਟ ਆਉਂਦਾ ਫਿਰ ਆਪਾਂ ਨੂੰ ਇੱਕ ਦਾ ਡਾਟਾ ਪਰਸੈਂਟੇਜ 'ਚ ਹੋਊਗਾ ਇੱਕ ਦਾ ਡਾਲਰਸ 'ਚ ਕੋਈ ਪਤਾ ਨਹੀਂ ਬੱਚੇ ਕਿਹੜਾ ਕਿਹਦੇ ਵਿੱਚ ਆ ਜੇ ਇਹਦਾ ਕੋਈ ਭਰੋਸਾ ਨਹੀਂ ਸੋ ਇਹ ਸਟਾਰਟ ਕਰਦੇ ਇੰਟਰੋ ਦੇ ਨਾਲ ਇੰਟਰੋ ਬਣੂਗੀ ਆਰਡਰਲੀ ਦੇ ਨਾਲ ਦਾ ਇਨਫੋਰਮੇਸ਼ਨ ਰਿਗਾਰਡਿੰਗ ਨੇਸ਼ਨਸ ਉੱਥੇ ਕੰਟਰੀ ਦੀ ਜਗ੍ਹਾ ਨੇਸ਼ਨਸ ਪਾਤਾ ਐਕਸਪੋਰਟਸ in 5 different categories in 2015 and 16 and percentage of ਪਹਿਲਾਂ ਤਾਂ import ਦੀਆਂ different categories ਦਿੱਤੀਆਂ ਹੋਈਆਂ ਨੇ ਕਾਦੇ ਵਿੱਚ ਬਾਹਰ ਦੇ ਵਿੱਚ percentage variation in each category of exports ਕੀ ਉਹਦੇ ਵਿੱਚ difference ਆਇਆਗਾ each category ਦੇ exports ਦੇ ਵਿੱਚ 2016 in contrast with 2015 ਕਿਹਦੇ against 2015 has been depicted by bar and table chart ਕਿਹਦੇ ਦੁਆਰਾ ਪਹਿਲਾ ਬਾਰ ਦਿਖਾ ਰਿਹਾ ਦੂਸਰਾ ਕੀ ਦਿਖਾ ਰਿਹਾ ਟੇਬਲ orderly ਠੀਕ ਹੈ ਜੀ ਯੈਸ ਮੈਮ ਸੋ ਅੱਗੇ ਗੱਲ ਕਰਦੇ ਆ ਓਵਰਆਲ ਦੀ ਓਵਰਆਲ ਕੀ ਬਣੂਗਾ ਕਹਿੰਦੇ ਐਕਸਪੋਰਟ ਅਰਨਿੰਗ ਆਫ ਪੈਟਰੋਲੀਅਮ ਵਾਸ ਹਾਈਐਸਟ ਕਹਿੰਦੇ ਸਭ ਤੋਂ ਜ਼ਿਆਦਾ ਕਿਹੜੀ ਚੀਜ਼ ਹੋਈ ਸੀਗੀ ਅਰਨਿੰਗ ਕਿਹਦੀ ਸਾਰਿਆਂ ਤੋਂ ਹਾਈ ਸੀਗੀ ਮੈਮ ਪੈਟਰੋਲ ਦੀ ਤਾਂ ਹਾਈਐਸਟ ਕੀ ਬਣ ਗਿਆ ਪੈਟਰੋਲ ਵਾਈਲ ਲਾਰਜੈਸਟ ਪਰਸੈਂਟੇਜ ਵਾਸ ਅਬਜ਼ਰਵਡ ਇਨ ਟੈਕਸਟਾਈਲ ਤੇ ਲਾਰਜੈਸਟ ਪਰਸੈਂਟੇਜ ਕਿਹਦੇ ਵਿੱਚ ਦੇਖੀ ਗਈ ਸੀ ਟੈਕਸਟਾਈਲ ਦੇ ਵਿੱਚ ਦੇਖੀ ਗਈ ਸੀ ਜਾਂ ਲਾਰਜੈਸਟ
ਪਰਸੈਂਟੇਜ ਚੇਂਜ ਉੱਥੇ ਲਿਖੇ ਹੋਏ ਕਾਦੇ ਵਿੱਚ ਦੇਖਿਆ ਗਿਆ ਸੀ? ਟੈਕਸਟਾਈਲ ਦੇ ਵਿੱਚ। ਸਾਰਿਆਂ ਤੋਂ ਵੱਧ ਕਿਹਦੇ ਵਿੱਚ ਆਇਆ? ਮੈਮ ਟੈਕਸਟਾਈਲਸ। ਠੀਕ ਹੈ ਜੀ। ਸੋ ਅੱਗੇ ਵੱਧਦੇ ਹਾਂ ਜੀ। ਬੀਪੀ 1 ਦੇ ਉੱਤੇ ਬੀਪੀ ਕਾਹਦਾ ਬਣੂਗਾ? ਬਾਰ ਗ੍ਰਾਫ ਦਾ। ਮੈਂ ਬਾਹਰ ਚੜਦਾ। ਸੋ ਸਟਾਰਟ ਕਰਦੇ ਹਾਂ। ਕਹਿੰਦੇ ਇਟ ਇਜ਼ ਐਵੀਡੈਂਟ दैट टू बिगिन विद ਦੀ ਜਗ੍ਹਾ ਆਪਾਂ ਲਿਖਤਾ ਹੈ ਇਟ ਇਜ਼ ਐਵੀਡੈਂਟ दैट ਮਤਲਬ ਇਟ ਇਜ਼ ਕਲੀਅਰ दैट petroleum and engineering products has had almost similar sales value which about ਕਿੰਨੀ ਹੈ $60 in 2000। ਪਹਿਲੀ ਗੱਲ ਕੀ ਦੀ ਕਰਤੀ? ਪੈਟਰੋਲ ਦੀ। ਪੈਟਰੋਲ ਦੀ। ਜਿੱਥੇ ਕਿੱਥੇ ਲਿਖਿਆ ਹੋਇਆਗਾ? ਕਹਿੰਦੇ ਦੇਖੋ ਜੀ ਇਹਨਾਂ ਦਾ ਦੋਨਾਂ ਦਾ ਕਹਿੰਦੇ ਸਿਮਿਲਰ ਦੇਤਾ। ਆ ਦੇਖੋ ਇਹਨਾਂ ਦੋਨਾਂ ਦੀ ਆਲਮੋਸਟ ਸਿਮਿਲਰ ਆ। ਕਿੱਥੇ ਜੇ ਸਿਮਿਲਰ ਆ? 16 ਦੇ ਵਿੱਚ। ਕਿਹੜੇ ਈਅਰ ਦੇ ਵਿੱਚ? 2016 ਦੇ ਵਿੱਚ। ਆ ਦੇਖੋ 2016 ਦੇ ਵਿੱਚ ਜਮਾ ਸੇਮ ਜੇ ਨਾ ਉਹ ਦੇਤਾ। ਉਸ ਤੋਂ ਬਾਅਦ ਕਹਿੰਦੇ there has been a difference of nearly $2 between earning by same sources in 2000। ਕਹਿੰਦੇ ਲਗਭਗ $2 ਦਾ ਫਰਕ ਆ ਜਿਹੜੀ ਕਮਾਈ ਹੋਈ ਸੀ ਦੋਨਾਂ ਨੂੰ। ਸੌਰੀ ਕਾਦੇ ਬਾਈ? ਸੇਮ ਸੋਰਸ ਦੁਆਰਾ, ਮਤਲਬ ਪੈਟਰੋਲ ਤੇ ਜਿਹੜਾ ਦੂਸਰਾ ਸੀਗਾ ਇੰਜੀਨੀਅਰ ਗੁੱਡ। ਕਿਹੜੇ ਈਅਰ ਦੇ ਵਿੱਚ? 2015। ਮਤਲਬ ਇੱਥੇ 2% ਦਾ ਫਰਕ ਹੈ ਨਾ। ਕਿਹਦੇ ਵਿੱਚ? 2015 ਦੇ ਵਿੱਚ। ਕਾਦੇ ਵਿਚਾਲੇ? ਇਹਨਾਂ ਦੋਨਾਂ ਚੀਜ਼ਾਂ ਦੇ ਵਿਚਾਲੇ। ਤਾਂ ਕੀ ਲਿਖਤਾ? ਡਿਫਰੈਂਸ ਲਾਤਾ ਕਿ there had been a almost $2 difference between the same goods in year 2015। ਕਲੀਅਰ ਹੁਣ ਇਹਨਾਂ ਦੋਨਾਂ ਦਾ? ਮੈਮ ਆਪਾਂ ਲਿਖ ਸਕਦੇ ਪਹਿਲੀ ਕੀ ਲਾਈ? ਨੈਗਲੀਜੀਬਲ ਡਿਫਰੈਂਸ। ਹਾਂਜੀ ਨੈਗਲੀਜੀਬਲ ਕਹਿ ਸਕਦੇ ਹੋ। ਪਹਿਲੀ ਕੀ ਲਾਈ? ਸਿਮਿਲਰ ਵਾਲੀ। ਦੂਸਰੀ ਕੀ ਲਾਈ? ਡਿਫਰੈਂਸ ਵਾਲੀ। ਹੁਣ ਅੱਗੇ ਵੱਧਦੇ ਹਾਂ ਜੀ। ਕਹਿੰਦੇ ਪ੍ਰੋਫਿਟ ਫਰੋਮ ਜਿਹੜਾ ਕਹਿੰਦੇ ਵਾਧਾ ਹੋਇਆ ਜਰਮਸ ਐਂਡ ਜੁਐਲਰੀ ਦੁਆਰਾ ਇਨ ਬੋਥ ਈਅਰਸ ਵਾਸ ਅਰਾਊਂਡ $41 and 40 ਰਿਸਪੈਕਟਿਵਲੀ। ਹੁਣ ਦੋਨਾਂ ਈਅਰ ਦੇ ਵਿੱਚ ਇਹ 41 ਸੀ, ਇਹ 40 ਸੀ। ਇੱਥੇ ਕੀ ਲਾਤੀ? ਰਿਸਪੈਕਟਿਵਲੀ ਵਾਲੀ ਲਾਤੀ। ਕਹਿੰਦੇ ਵੀ ਜਿਹੜੇ ਕਮਾਈ ਹੋਈ ਆ, ਫਾਇਦਾ ਹੋਇਆ ਇਸ ਚੀਜ਼ ਦਾ ਕਿਹਦੇ ਦੁਆਰਾ? ਜੁਐਲਰੀ ਤੇ ਜਰਮਸ ਦੇ ਦੁਆਰਾ। both years ਕਿੰਨਾ ਸੀਗਾ? 41 and 40 ਰਿਸਪੈਕਟਿਵਲੀ ਨਾਲ। ਠੀਕ ਹੈ ਜੀ। ਹੁਣ ਅਗਲੀ ਗੱਲ ਦੇਖੋ। ਕਹਿੰਦੇ approximately 29 and 30 earned by selling textiles in 2015 and 16 regarding the value of। ਫਿਰ ਕਹਿੰਦੇ ਕੀ ਗੱਲ ਹੋਈ ਆ? ਕਹਿੰਦੇ approximately 29 ਤੇ 30 earned ਕੀਤਾ ਗਿਆ। ਕਿਹਦੇ ਦੁਆਰਾ earned ਕੀਤਾ ਗਿਆ? ਟੈਕਸਟਾਈਲ। ਸੇਲਿੰਗ ਟੈਕਸਟਾਈਲ। ਠੀਕ ਹੈ। ਕਹਿੰਦੇ regarding the value of jewelry products dropped by 5.18 but price। wait for 1 minute ਬੱਚੇ। ਸੋ ਉਸ ਤੋਂ ਬਾਅਦ ਆਪਣੀ ਕਾਹਦੀ ਗੱਲ ਹੋ ਗਈ? ਜਿਹੜਾ ਲਾਸਟ ਰਹਿ ਗਿਆ ਸੀ ਅਪਰੋਕਸੀਮੇਟ ਟੈਕਸਟਾਈਲ ਰਹਿ ਗਿਆ ਸੀ। ਟੈਕਸਟਾਈਲ ਦਾ ਕੀ ਦੱਸਤਾ ਵੀ ਇੰਨਾ ਤੇ ਇੰਨਾ ਸੀ, ਕੋਈ ਉੱਥੇ ਸਟਰਕਚਰ ਦਾ ਯੂਜ਼ ਨਹੀਂ ਕੀਤਾ। ਤੇ ਇੱਥੇ ਆਪਣਾ ਕੀ ਐਂਡ ਹੋ ਗਿਆ ਸੀ? ਬਾਰ ਗ੍ਰਾਫ। ਬਾਰ ਗ੍ਰਾਫ ਚ ਕੋਈ ਡਾਊਟ? ਮੈਮ ਬਾਰ ਗ੍ਰਾਫ ਸ਼ੋ ਕਰਿਓ ਇੱਕ ਵਾਰੀ। ਲਓ ਜੀ ਲਓ। ਓਕੇ ਮੈਮ। ਮੈਮ ਐਗਰੀਕਲਚਰ ਵਾਲੇ ਤੇ ਸਿਮਿਲਰ ਵੀ ਲਾ ਸਕਦੇ ਆ ਨਾ? ਲਾ ਸਕਦੇ ਹੋ ਬਟ ਪਰ ਆਪਾਂ ਪਹਿਲਾਂ ਲਾ ਚੁੱਕੇ ਨਾ, ਤਾਂ ਕਰਕੇ।
ਮੈਮ 29 ਤੇ 30 ਤਾਂ ਨਹੀਂ, 30 ਤੋਂ ਉੱਪਰ ਆ ਥੋੜਾ ਜਿਹਾ ਟੈਕਸਟਾਈਲ ਚ। ਅਪਰੋਕਸੀਮੇਟਲੀ ਨਹੀਂ ਲੱਗਿਆ ਫਿਰ ਇਸ ਲਈ ਬੱਚੇ ਮੈਮ ਉੱਥੇ ਨਾ ਕਰਨਾ। ਉਹ ਥੋੜਾ ਜਿਹਾ ਅੱਗੇ ਕਰ ਦੋ, ਅਪਰੋਕਸੀਮੇਟਲੀ 31 ਲਿਖ ਦੋ ਉੱਥੇ, ਠੀਕ ਹੈ। ਹਾਂਜੀ ਠੀਕ ਹੈ ਮੈਮ। ਮੈਮ ਐਗਰੀਕਲਚਰ ਦਾ ਆਪਾਂ ਮਿਸ ਕਰਤਾ। ਹਾਂਜੀ ਬੱਚੇ, ਉਹ ਆਪਾਂ ਮਿਸ ਕਰਦਾ ਕਿਉਂਕਿ ਆਪਾਂ ਇੱਕ ਅੱਧਾ ਡਾਟਾ ਛੱਡ ਸਕਦੇ ਹੁੰਦੇ ਹਾਂ। ਓਕੇ ਮੈਮ। ਸੋ ਅਗਲਾ ਹੈਗਾ ਪਾਈ, ਜਿਹਨੂੰ ਆਪਾਂ ਲਿਖਾਂਗੇ ਸੌਰੀ ਟੇਬਲ ਨੂੰ, ਕਹਿੰਦੇ ਰਿਗਾਰਡਿੰਗ ਦਾ ਵੈਲਿਊ ਆਫ ਜੁਐਲਰੀ ਪ੍ਰੋਡਕਟਸ ਡ੍ਰੌਪਡ ਬਾਈ 15, ਕਹਿੰਦੇ ਜਿਹੜੀ ਜੁਐਲਰੀ ਸੀਗੀ ਉਹ ਕਿੰਨੀ ਡ੍ਰੌਪਡ ਹੋ ਗਈ ਸੀਗੀ 5.18 ਆ ਪਈ ਹੈ। ਉਸ ਤੋਂ ਬਾਅਦ ਕੀ ਗੱਲ ਕਹਿ ਰਹੇ ਆ, ਕਹਿੰਦੇ ਬਟ ਦਾ ਪ੍ਰਾਈਸ ਆਫ ਇੰਜੀਨੀਅਰਿੰਗ ਦਾ ਕੀ ਹੋ ਗਿਆ ਸੀ, ਜਿਹੜਾ ਪ੍ਰਾਈਸ ਰੋਜ਼ ਹੋ ਗਿਆ ਸੀ, ਰਾਈਜ਼ ਦੀ ਸੈਕਿੰਡ ਫਾਰਮ ਰੋਜ਼ ਕਿਉਂਕਿ ਪਾਸਟ ਆ, ਠੀਕ ਹੈ। ਉਹ ਪਰ ਕਹਿੰਦੇ ਇੰਜੀਨੀਅਰਿੰਗ ਦਾ ਪ੍ਰਾਈਸ ਕਿੰਨਾ ਹੋ ਗਿਆ ਸੀ 8.5 ਤੱਕ ਵਗ ਗਿਆ ਸੀ, ਠੀਕ ਹੈ। ਹੁਣ ਇੰਜੀਨੀਅਰਿੰਗ ਦੀ ਗੱਲ ਕਰੀ ਕਿਵੇਂ ਕਰੀ, ਕਹਿੰਦੇ ਉਹਦਾ ਪ੍ਰਾਈਸ ਰੋਜ਼ ਹੋ ਗਿਆ ਸੀ, ਮਤਲਬ ਰਾਈਜ਼ ਹੋ ਗਿਆ ਸੀ ਕਿੰਨੇ ਤੇ 8.5। ਵੇਅਰ ਇਜ਼ ਦਾ ਪ੍ਰਾਈਸ ਆਫ ਪੈਟਰੋਲੀਅਮ ਐਂਡ ਐਗਰੀਕਲਚਰ, ਪੈਟਰੋਲੀਅਮ ਤੇ ਐਗਰੀਕਲਚਰ ਦਾ ਕਿੰਨਾ ਸੀਗਾ ਪ੍ਰਾਈਸ in 2016 sold by 3% and 0.8, ਇਹ ਲਿਖਤਾ। ਤੇ ਉਸ ਤੋਂ ਬਾਅਦ ਭਾਵੇਂ ਦੀ ਲਾਸਟ ਤੇ ਲਿਖ ਦਿਓ ਵੀ ਹਾਈਐਸਟ ਪ੍ਰਪੋਰਸ਼ਨ ਰਿਕਾਰਡ ਕਾਦੇ ਵਿੱਚ ਕੀਤਾ ਗਿਆ ਸੀ, ਹਾਈਐਸਟ ਪ੍ਰਪੋਰਸ਼ਨ ਆਫ ਡਿਫਰੈਂਸ ਰਿਕਾਰਡ ਕਾਦੇ ਵਿੱਚ ਕੀਤਾ ਗਿਆ ਸੀ, ਟੈਕਸਟਾਈਲ ਦੇ ਵਿੱਚ ਕੀਤਾ ਗਿਆ ਸੀ। ਮੈਮ ਸੋਰ ਦਾ ਮਤਲਬ ਕਿਆ ਹੈ? ਇੰਕਰੀਜ਼। ਉਹ ਯਾ ਹਾਂ ਹਾਂ ਠੀਕ ਹੈ ਓਕੇ। ਠੀਕ ਹੈ ਜੀ। ਸੋ ਰੀਡ ਕਰ ਲਓ ਬੱਚੇ ਇਹਨੂੰ, ਸਕਰੀਨਸ਼ਾਟ ਲੈ ਲਓ ਪਹਿਲਾਂ ਤਾਂ, ਆ ਸੈਂਪਲ ਦਾ ਲੈ ਲਓ। ਮੈਮ ਸੈਕੰਡ ਬੀਪੀ ਮੜਾ ਜਿਹਾ ਦੁਬਾਰਾ ਦੱਸਿਓ। ਸੈਕਿੰਡ ਬੀਪੀ ਚ ਬੱਚੇ ਇਹ ਲਿਖਿਆ ਵੀ ਪਹਿਲਾਂ ਤਾਂ ਕਾਦੀ ਗੱਲ ਕਰੀਏ, ਜੇ ਜਵੈਲਰੀ ਦੀ ਪ੍ਰੋਡਕਟ ਦੀ ਗੱਲ ਕਰੀਏ ਉਹ ਕਿੰਨੇ ਤੇ ਘਟ ਗਏ ਸੀ, ਮਤਲਬ ਚੇਂਜ ਕਿੰਨੇ ਦਾ ਸੀ 5.18% ਦਾ, ਉਹਦੇ ਵਿੱਚ ਕੀ ਆਇਆ ਸੀਗਾ ਚੇਂਜ ਆ ਗਿਆ ਸੀਗਾ। ਯੈਸ ਮੈਮ। ਦੈਨ ਉਸ ਤੋਂ ਬਾਅਦ ਕਾਦੀ ਗੱਲ ਕਰਤੀ ਆਪਾਂ ਨੇ, ਪਰ ਕਹਿੰਦੇ ਜਿਹੜਾ ਕਿਹਦਾ ਪ੍ਰਾਈਸ ਸੀਗਾ ਇੰਜੀਨੀਅਰਿੰਗ ਦਾ ਉਹ ਵੱਧ ਗਿਆ ਸੀ। ਹੁਣ ਵਧਣਾ ਕੀ ਹੁੰਦਾ, ਰਾਈਜ਼ ਹੋਣਾ ਹੁੰਦਾ, ਤੇ ਰਾਈਜ਼ ਨੂੰ ਆਪਾਂ ਕੀ ਲਿਖਦੇ ਹੁੰਨੇ ਆਂਗੇ ਸੈਕਿੰਡ ਫਾਰਮ ਰੋਜ਼, ਠੀਕ ਹੈ। ਉਸ ਤੋਂ ਬਾਅਦ ਕੀ ਲਿਖਤਾ, ਕਹਿੰਦੇ ਵੇਅਰ ਇਜ਼ ਜਿਹੜਾ ਪੈਟਰੋਲ ਦਾ ਸਾਈਜ਼, ਪੈਟਰੋਲੀਅਮ ਤੇ ਐਗਰੀਕਲਚਰ ਦਾ ਸਾਈਜ਼ ਸੀ ਉਹ ਇਨਕਰੀਜ਼ ਕਿਹਦੇ ਨਾਲ ਹੋ ਗਿਆ ਸੀ 3% ਤੇ 0.8 ਦੇ ਨਾਲ। ਦੈਨ ਈਅਰ ਬਿਫੋਰ, ਇੱਕ ਸਾਲ ਜਿਹੜਾ ਪਹਿਲਾਂ ਈਅਰ ਸੀਗਾ ਉਸ ਤੋਂ ਪਹਿਲਾਂ ਵਾਲੇ ਸਾਲ, ਕਿਉਂਕਿ ਕੰਪੈਰੀਜ਼ਨ ਕਰਦਾ ਸੀ 2015 ਦਾ ਐਂਡ 2016 ਦਾ। ਓਕੇ ਮੈਮ। ਠੀਕ ਹੈ ਜੀ। ਹਾਂਜੀ ਮੈਮ। ਯੈਸ ਮੈਮ। ਸੋ ਸਾਰਿਆਂ ਨੂੰ ਕਲੀਅਰ ਹੋ ਗਿਆ। ਯੈਸ ਮੈਮ। ਯੈਸ ਮੈਮ। ਹੁਣ ਸਕਰੀਨਸ਼ਾਟ ਲੈ ਲਓ ਜੀ, ਤੈਨੂੰ ਘਰੇ ਦੁਬਾਰ ਤੋਂ ਰੀਡ ਕਰਨਾ ਹੀ ਕਰਨਾ ਹੈ। ਯੈਸ ਮੈਮ। ਆ ਲਓ ਜੀ ਹੁਣ ਸੈਕਿੰਡ। ਸੋ ਸਾਰਿਆਂ ਦਾ ਸਕਰੀਨਸ਼ਾਟ ਡਨ ਹੋ ਗਿਆ। ਯੈਸ ਮੈਮ। ਸੁਣ ਬੱਚੇ ਜੀ ਬ੍ਰੇਕ ਚਾਹੀਦੀ ਹੈ ਕਿ ਐਵੇਂ ਰੀਡਿੰਗ ਕੰਟੀਨਿਊ ਕਰੀਏ? ਲੈ ਲੈ ਮੈਮ ਕਰਾ ਦੋ ਰੀਡਿੰਗ ਹੀ ਕਰਾ ਦੋ। ਦੱਸੋ ਜੀ ਕਿਵੇਂ ਕਰਨਾ? ਮੈਮ ਰੀਡਿੰਗ ਕਰ ਲਈਏ। ਕੀ ਕਰਵਾ ਦੋ ਮੈਮ ਰੀਡਿੰਗ ਕਰਾ ਦੋ। ਇਹ ਕਰੋ 2-3 ਮਿੰਟ, ਇਹ ਕਰੋ 31 ਹੋਏ ਨੇ 35 ਤੱਕ 4 ਮਿੰਟਸ ਰਿਲੈਕਸ ਕਰ ਲਓ, ਬਟ ਨਾਲ ਹੀ ਨਾਲ ਕਲਾਸ ਸ਼ੁਰੂ ਕਰਾਂਗੇ, ਠੀਕ ਹੈ। ਓਕੇ ਮੈਮ। ਓਕੇ।
हाँ ਕੀ ਹੈ ਮੈਂ ਤਾਂ ਰੋਟੀ ਖਾਈ ਨਹੀਂ ਮੈਨੂੰ ਪਤਾ ਮੈਂ ਕੋਈ ਟਾਈਮ ਨਹੀਂਗਾ ਪਤਾ ਨਹੀਂ ਮੈਨੂੰ
ਬੱਚੇ ਜੀ ਜਿਹੜਾ ਕੱਲ ਪੈਸੇ ਦਿੱਤਾ ਸੀ ਦ ਸੀਕ੍ਰੀਟ ਆਫ ਯਾਮ ਵਾਲਾ, ਉਹਦੇ ਆਨਸਰ ਚੈੱਕ ਕਰ ਲਓ, ਸਕਰੀਨ ਦੇ ਉੱਪਰ ਪਏ ਨੇ ਹੋਮਵਰਕ ਦੇ। ਮੈਮ ਲਾਸਟ ਵਾਲੇ ਟਰੂ ਫਾਲਸ ਸੀਗੇ। ਹਾਂਜੀ, ਫਿਰ ਉਹਨਾਂ ਨੂੰ ਉਸ ਤਰੀਕੇ ਨਾਲ ਚੈੱਕ ਕਰ ਲਓ ਜੀ। ਮੈਮ 10 ਠੀਕ ਨੇ। ਵੈਰੀ ਗੁੱਡ। ਮੈਮ ਓਨਲੀ 34 ਗਲਤ ਹੈ। ਵੈਰੀ ਗੁੱਡ। ਬਾਕੀ ਮੈਮ 11 ਵੈਰੀ ਗੁੱਡ। ਥਰਡ ਪੈਸੇਜ ਚੋਂ ਤਾਂ ਬਹੁਤ ਵਧੀਆ ਲੈ ਰਹੇ ਹੋ ਫਿਰ। ਮੈਮ ਵੈਰੀ ਮੇਰਾ ਗੁੱਡ। 33 34 ਗਲਤ ਆ ਬਸ 2। ਓਕੇ ਬੱਚਾ ਜੀ, ਦੈਨ ਬਾਕੀ ਓਕੇ ਗੁੱਡ। ਸਰਬਜੀਤ, ਰੁਪਿੰਦਰ ਗੁੱਡ। ਸੋ ਕਲੀਅਰ ਸਾਰਿਆਂ ਨੂੰ ਆਨਸਰ ਹੋ ਗਏ ਚੈੱਕ? ਯੈਸ ਮੈਮ। ਮੈਮ ਮੇਰੇ 2 ਗਲਤ ਯੈਸ ਨੇ, ਮੈਮ। ਇੱਕ ਵੈਰੀ 33। ਵੈਰੀ ਜਿਨ੍ਹਾਂ ਦਾ ਇੱਕ ਜਾਂ ਦੋ ਗਲਤ ਨੇ ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਇੰਨੇ ਕੁ ਤਾਂ ਹੋ ਹੀ ਜਾਂਦੇ ਨੇ ਬੱਚੇ। ਜੇ ਆਪਾਂ ਕਹੀਏ ਸਾਰਿਆਂ ਚੋਂ ਸਾਰੇ ਸਹੀ ਹੋ ਜਾਣਗੇ, ਉਹ ਤਾਂ ਔਖੀ ਗੱਲ ਆ ਨਾ। ਇੱਕ ਹੈਗੀ ਵੀ ਰੀਡਿੰਗ ਆ। ਸੋ ਆਨਸਰ ਚੈੱਕ ਕਰਨ ਤੋਂ ਬਾਅਦ ਹੁਣ ਆਪਣੇ ਆਪਣੇ ਡਾਊਟਸ ਦੇ ਦਿਓ ਜੀ। ਪਹਿਲਾਂ 28 to 32। 30। ਮੈਮ 30। ਹਾਂਜੀ ਮੈਮ 30। ਠੀਕ ਹੈ, ਹਾਂਜੀ ਮੈਮ। ਸਾਰਿਆਂ ਨੂੰ 30। ਹੁਣ ਕਹਿੰਦੇ ਉਹਨਾਂ ਨੇ 30 ਕੀ ਹੈ, ਕਹਿੰਦੇ some parts within the another finding also sorry ਕਹਿੰਦੇ some parts with the brain may affect the movement, ਕਹਿੰਦੇ ਜਿਹੜੇ ਬ੍ਰੇਨ ਦੇ ਕੁਝ ਹਿੱਸੇ ਨੇ ਇੱਕ ਮੂਵਮੈਂਟ ਨੂੰ ਅਫੈਕਟ ਕਰਨਗੇ, which also has something to do with dash, ਕਹਿੰਦੇ ਜਿਹਦਾ which also has something to do with ਮਤਲਬ ਜਿਹਦਾ ਕਿਸੇ ਕਿਹੜੀ ਚੀਜ਼ ਦੇ ਨਾਲ ਕੋਈ ਰਿਸ਼ਤਾ ਹੈਗਾ ਗਾ। ਹੁਣ ਦੇਖਦੇ ਆ ਕਿਹਦੇ ਨਾਲ। ਆਨਸਰ ਸੀਗਾ ਬਰੀਦਿੰਗ ਦੇ ਨਾਲ। ਕਹਿੰਦੇ ਉਹ ਹੋਰ ਕਿਹਦੇ ਨਾਲ ਅਟੈਚ ਆ? ਬਰੀਦਿੰਗ ਦੇ ਨਾਲ। ਤੇ ਆਪਾਂ ਨੂੰ ਉਹਨਾਂ ਨੇ ਕੀ ਲਿਖਿਆ ਹੋਇਆ? ਕਹਿੰਦੇ ਕੰਟਰਾਡਿਕਟ ਕਰਦਾ ਬ੍ਰੇਨ ਦੇ ਨਾਲ। ਤੇ the area that also controls, ਔਰ ਉਸ ਚੀਜ਼ ਨੂੰ ਕੰਟਰੋਲ ਕਰ ਰਿਹਾ, ਮਤਲਬ ਉਹਦੇ ਨਾਲ ਉਹਦਾ ਕੋਈ ਰਿਲੇਸ਼ਨਸ਼ਿਪ ਆ। ਰਿਲੇਸ਼ਨਸ਼ਿਪ ਕੀ ਆ? ਕੰਟਰੋਲ ਕਰਨਾ। ਕੋਈ ਕਿਹਨੂੰ ਕਰ ਰਿਹਾ? ਬਰੀਦਿੰਗ ਨੂੰ। ਹੁਣ ਮੈਂ ਤੁਹਾਨੂੰ ਕਹਾਂ ਵੀ ਮੇਰਾ ਕਿਸੇ ਹੁਣ ਫॉर ਦਾ ਐਗਜ਼ਾਮਪਲ ਕਿ ਮੇਰਾ ਰੂਪ ਮੈਮ ਨਾਲ ਕੁਝ ਹੈਗਾ, ਲਾਈਕ ਉੱਥੇ ਲਿਖਿਆ ਹੋਇਆ ਕਿ ਰੂਪ ਮੈਮ ਕੰਟਰੋਲਸ ਮੀ, ਮਤਲਬ ਕਿਹਨੂੰ ਕਰ ਰਹੇ ਨੇ? ਮੈਨੂੰ ਕਰ ਰਹੇ ਨੇ। ਤਾਂ ਜਿਹੜਾ ਕੰਟਰੋਲ ਆ ਉਹ ਕੀ ਆ? ਵੀ ਮੇਰਾ ਉਹਨਾਂ ਨਾਲ ਕੀ ਆ? ਇੱਕ ਕੰਟਰੋਲ ਆ। ਕੀ ਫਿਰ ਆਨਸਰ ਕੀ ਬਣੂਗਾ? ਬਰੀਦਿੰਗ। ਕਲੀਅਰ? ਯੈਸ ਮੈਮ। ਕਿਸੇ ਨੂੰ ਡਾਊਟ? ਨੋ ਮੈਮ। 33 to 37 ਡਾਊਟ? ਮੈਮ 33 and 37। 33 ਮੈਮ 33 ਮੈਮ 33 36। 33 34 36 37। ਕਹਿੰਦੇ the rate of yamming shows some regular patterns, ਕਹਿੰਦੇ ਉਹਦੇ ਜਿਹੜੇ ਰੇਟ ਨੇ ਉਹ ਕੁਝ ਕੁ ਰੈਗੂਲਰ ਪੈਟਰਨਸ ਸ਼ੋ ਕਰਦੇ ਨੇ। ਮਤਲਬ ਕਦੇ ਕਿਵੇਂ ਕਦੇ ਕਿਵੇਂ, ਕਦੇ ਕਿਸੇ ਚ ਵੱਧ ਜਾਣਾ ਕਦੇ ਘਟ ਜਾਣਾ। ਇਹਦੀ ਕਹਿੰਦੇ ਗੱਲ ਕਿੱਥੇ ਹੋਈ ਆ? ਈ ਪੈਰਾਗ੍ਰਾਫ ਦੇ ਵਿੱਚ ਹੋਈ ਆ। ਈ ਪੈਰਾਗ੍ਰਾਫ ਹੁਣ ਦੇਖੋ, ਕਹਿੰਦੇ ਥਰਡ ਐਕਸਪੈਰੀਮੈਂਟ ਕੀ ਕੀਤਾ ਸੀ ਵੀ ਜਿਹੜੇ ਯਾਮਿੰਗ ਦੇ ਨਾਲ ਕੀ ਬ੍ਰੇਨ ਡਿਸਆਰਡਰਸ ਹੁੰਦੇ ਨੇ, ਠੀਕ ਹੈ, ਉਹਨਾਂ ਦੇ ਨਾਮ ਦਿੱਤੇ ਹੋਏ ਨੇ। ਇਨ ਵਿਚ victims have difficulty connecting emotionally with others, ਕਹਿੰਦੇ ਜਿਨ੍ਹਾਂ ਨੂੰ ਕਾਹਦੀ ਪ੍ਰੋਬਲਮ ਹੁੰਦੀ ਹੈ ਉਹ ਇਮੋਸ਼ਨਲੀ ਕਿਸੇ ਬੰਦੇ ਨਾਲ ਕਨੈਕਟ ਨਹੀਂ ਹੋ ਸਕਦੇ। ਕਹਿੰਦੇ ਅ ਸਾਈਕੋਲੋਜੀਕਲ ਪ੍ਰੋਫੈਸਰ ਆ, ਯੂਨੀਵਰਸਿਟੀ ਦਾ ਨਾਮ ਦਿੱਤਾ ਹੋਇਆ। ਕਹਿੰਦੇ is one of the few other researcher into yamming, ਤੇ ਜਿਹਨੇ ਕਹਿੰਦੇ ਉਸ ਚੀਜ਼ ਦੇ ਵਿੱਚ ਕੀ ਕੀਤੀ ਸੀ? ਰਿਸਰਚ ਕਰੀ ਸੀ। ਕਹਿੰਦੇ ਉਹਨੇ ਕੀ ਲੱਭਿਆ ਸੀ ਕਿ ਜਿਹੜੀ ਬੇਸਿਕ ਯਾਮਿੰਗ ਉਹ ਕਿੰਨੇ ਤੱਕ ਰਹਿੰਦੀ ਹੈ? 6 ਸਕਿੰਟ ਤੱਕ ਰਹਿੰਦੀ ਆ। ਤੇ ਉਸ ਤੋਂ ਬਾਅਦ ਜਦੋਂ ਬੂਸਟ ਹੋ ਕੇ ਜਦੋਂ ਇੰਟਰਵਲ ਤੱਕ ਪਹੁੰਚ ਜਾਂਦੀ ਹੈ ਤਾਂ ਉਹ ਕਿੱਥੇ ਵਗ ਜਾਂਦੀ ਹੈ? 68 ਸੈਕਿੰਡਸ ਤੱਕ ਵਗ ਜਾਂਦੀ ਹੈ। ਕਹਿੰਦੇ ਤੇ ਜਦੋਂ ਮੈਨ ਤੇ ਵੂਮਨ ਉਹ ਕਹਿੰਦੇ ਇਕੁਅਲੀ ਕਰਦੇ ਨੇ, ਬਟ ਜਿਹੜੇ ਮੈਨ ਨੇ ਉਹ ਸਿਗਨੀਫੀਕੈਂਟਲੀ ਲਾਈਕਲੀ ਟੂ ਕਵਰ देयर ਮਾਊਥ, ਪਰ ਕਹਿੰਦੇ ਜਿਹੜੇ ਮੇਲ ਹੁੰਦੇ ਨੇ ਜ਼ਿਆਦਾਤਰ ਕੀ ਕਰਦੇ ਨੇ? ਆਪਣੇ ਮੂੰਹ ਨੂੰ ਕਵਰ ਕਰ ਲੈਂਦੇ ਨੇ। ਵਿਚ ਮੇ ਇੰਡੀਕੇਟਸ ਕੰਪਲੈਕਸ ਡਿਸਟਿੰਕਸ਼ਨ ਇਨ ਜੈਂਡਰਸ, ਤੇ ਕਹਿੰਦੇ ਜਿਨ੍ਹਾਂ ਨਾਲ ਇੱਕ ਉਹਨਾਂ ਦੇ ਵਿਚਾਲੇ ਕੀ ਦਿਖਦੀ ਹੈ? ਵਿਭਿੰਨਤਾ ਦਿਖ ਜਾਂਦੀ ਹੈ, ਕੰਪਲੈਕਸਿਟੀ ਦਿਖ ਜਾਂਦੀ ਹੈ। ਕਹਿੰਦੇ I avoid
ਯਾਨਰ ਨੈਵਰ ਵਾਂਸ। ਕਹਿੰਦੇ ਪ੍ਰੋਫੈਸਰ ਉਹ ਬੰਦੇ ਨੇ ਇੱਕ ਸਟੇਟਮੈਂਟ ਦਿੱਤੀ ਸੀ, ਕਹਿੰਦੇ ਹਾਊਐਵਰ ਫਿਜ਼ੀਕਲ ਰੂਟ ਆਫ ਯਾਮਿੰਗ ਰਿਮੇਨਸ ਅ ਮਿਸਟਰੀ। ਪਰ ਜਿਹੜਾ ਕਹਿੰਦੇ ਉਹਦਾ ਫਿਜ਼ੀਕਲੀ ਰਸਤਾ ਉਹ ਹਾਲੇ ਤੱਕ ਇੱਕ ਰਹੱਸ ਹੀ ਹੈ। ਸਮ ਰਿਸਰਚਰਸ ਸੇ ਦੈਟ ਇਟ ਕੰਟਰਾਡਿਕਟਸ ਵਿਦਨ ਦ ਹਾਈਪੋਥੇਸਿਸ ਆਫ ਦ ਬ੍ਰੇਨ। ਕਹਿੰਦੇ ਫਿਰ ਉਹ ਕਹਿੰਦੇ ਨੇ ਵੀ ਇਹ ਕਿਹਦੇ ਨਾਲ ਕਰ ਰਿਹਾ, ਕੰਟਰਾਡਿਕਟ ਕਰ ਰਿਹਾ। ਤਾਂ ਓਵਰਆਲ ਉਹਨਾਂ ਨੇ ਆਪਾਂ ਨੂੰ ਰੇਟਸ ਦਿੱਤੇ ਨੇ ਵੀ ਸਟਾਰਟਿੰਗ 'ਚ ਕਿੰਨੀ ਹੁੰਦੀ ਹੈ, ਵਿਚਾਲੇ 'ਚ ਜਾ ਕੇ ਕਿੰਨੀ ਹੁੰਦੀ ਆ, ਫਿਰ ਉਹਨੂੰ ਮੇਲਸ ਕਿਵੇਂ ਕਰਦੇ ਨੇ, ਫੀਮੇਲਸ ਕਿਵੇਂ ਕਰ ਰਹੇ ਨੇ। ਤਾਂ ਉਹਦੇ ਇੱਕ ਪੈਟਰਨਸ ਨੇ ਨਾ ਵੀ ਸਟਾਰਟਿੰਗ ਦੇ ਵਿੱਚ ਉਹ ਇੱਥੇ ਖੜੀ ਹੈ, ਫਿਰ ਮਿਡਲ 'ਚ ਜਾ ਕੇ ਉਹ ਇੱਥੇ ਖੜ ਗਈ। ਤਾਂ ਕੀ ਨੇ ਉਹਦੇ ਪੈਟਰਨਸ ਨੇ। ਕਲੀਅਰ ਜੀ। ਯੈਸ ਮੈਮ 34 ਸਮਝਦੇ ਆ। ਕਹਿੰਦੇ ਇੱਕ ਉਹ ਚੀਜ਼ ਹੈ, ਕਹਿੰਦੇ ਇੱਕ ਕੀ ਹੈ ਇਨਹੈਰੀਟਡ ਐਬਿਲਿਟੀ ਹੈ ਜਿਹੜੀ ਅਪੀਅਰ ਕਰਦੀ ਹੈ ਬੋਥ ਐਨੀਮਲਸ ਨੂੰ ਤੇ ਹਿਊਮਨਸ ਨੂੰ। ਇਹਦਾ ਆਨਸਰ ਹੈਗਾ ਬੀ ਪੈਰਾਗ੍ਰਾਫ 'ਚ। ਉੱਥੇ ਉਹਨਾਂ ਨੇ ਕੀ ਲਿਖਿਆ ਹੋਇਆ ਜੀ, ਕਹਿੰਦੇ ਇੱਕ ਹੀ ਚੀਜ਼ ਆ, ਏਸ਼ੀਐਂਟ ਚੀਜ਼ ਆ। ਹਿਊਮਨਸ ਇਹਨੂੰ ਕਰਦੇ ਨੇ ਜਦੋਂ ਈਵਨ ਬਿਫੋਰ ਦੇ ਬੋਰਨ, ਆਪਣੇ ਜਨਮ ਤੋਂ ਪਹਿਲਾਂ ਦੇ ਉਹ ਕਰਦੇ ਨੇ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਸਨੇਕਸ ਦੀ ਸਪੀਸ਼ੀਜ਼ ਦੀ, ਮਤਲਬ ਐਨੀਮਲਸ ਦੀ ਗੱਲ ਕਰੀਏ ਤਾਂ ਉਹ ਉਹਨੂੰ ਕੀ ਕਰਦੇ, ਉਹਨਾਂ ਦਾ ਪਾਰਟ ਹੈ, ਇੱਕ ਮੇਟਿੰਗ ਦਾ ਪਾਰਟ ਆ ਉਹਨਾਂ ਦੇ ਵਿਚਾਲੇ। ਤਾਂ ਮਤਲਬ ਦੋਨਾਂ ਦੀ ਗੱਲ ਹੋ ਰਹੀ ਹੈ, ਕਿਹਦੀ ਹੋ ਰਹੀ ਹੈ, ਹਿਊਮਨਸ ਐਜ਼ ਵੈਲ ਐਜ਼ ਐਨੀਮਲਸ ਦੀ ਹੋ ਰਹੀ ਆ। ਫਿਰ ਆਨਸਰ ਕੀ ਬਣ ਜਾਊਗਾ ਰਜੇ ਦਾ, B मैम ਬੀ। ਯੈਸ ਕਲੀਅਰ 34 ਯੈਸ ਮੈਮ 35 ਹੈ ਨਹੀਂ ਸੀ, 36 ਹੈਗਾ। ਦੈਨ 36 ਦੇਖਦੇ ਆ। ਕਹਿੰਦੇ ਯਾਮਿੰਗ ਮੇ ਸੁਜੈਸਟ ਕਰਦੀ ਹੈ ਪੀਪਲ ਹੈਵਿੰਗ ਅ ਪੋਜ਼ਿਟਿਵ ਨੋਟਿਸ ਔਰ ਰਿਸਪੌਂਸ ਇਨ ਕਮਿਊਨੀਕੇਸ਼ਨ। ਕਹਿੰਦੇ ਇਹਦਾ ਮਤਲਬ ਇਹ ਹੁੰਦਾ ਵੀ ਲੋਕ ਇੱਕ ਪੋਜ਼ਿਟਿਵ ਜਿਹਾ ਰਿਸਪੌਂਸ ਦੇ ਰਹੇ ਨੇ ਜਦੋਂ ਗੱਲਬਾਤ ਕਰ ਰਹੇ ਨੇ, ਇੱਕ ਉਹਨਾਂ ਨੂੰ ਪੋਜ਼ਿਟਿਵਿਟੀ ਜੀ ਮਿਲ ਰਹੀ ਹੈ। ਤਾਂ ਆਨਸਰ ਪੋਜ਼ਿਟਿਵਿਟੀ ਮਿਲ ਨਹੀਂ ਰਹੀ, ਸੌਰੀ, ਉਹ ਪੋਜ਼ਿਟਿਵਲੀ ਰਿਸਪੌਂਸ ਕਰਦੇ ਨੇ। ਆਨਸਰ ਕੀ ਆ, ਡੀ ਦੀ ਵਿੱਚ ਕਿੱਥੇ ਗੱਲ ਹੋਈ ਹੈ, ਡੀ ਦੇ ਵਿੱਚ ਉਹਨਾਂ ਨੇ ਕਹਿੰਦੇ ਜਿਹੜਾ ਉਹਦਾ ਸੈਕਿੰਡ ਐਕਸਪੈਰੀਮੈਂਟ ਹੋਇਆ ਸੀ ਉਹਦੇ ਵਿੱਚ 10 ਬੱਚਿਆਂ ਨੂੰ ਇੱਕ ਮੈਗਨੈਟਿਕ ਚੀਜ਼ ਦਿੱਤੀ ਸੀ ਇਮੇਜਿਨ ਕਰਨਾ ਇਹ ਮਸ਼ੀਨ ਨੂੰ, ਤੇ ਉਹ ਵੀਡੀਓ ਦੇਖ ਰਹੇ ਸੀ ਜਿੱਥੇ ਲੋਕ ਇਹ ਚੀਜ਼ ਪਰਫਾਰਮ ਕਰ ਰਹੇ ਸੀ। ਤਾਂ ਸਟੂਡੈਂਟ ਨੇ ਵੀਡੀਓ ਨੂੰ ਦੇਖੀ ਤਾਂ ਉਹਨਾਂ ਦਾ ਜਿਹੜਾ ਦਿਮਾਗ ਦਾ ਹਿੱਸਾ ਸੀ ਉਹ ਰਿਐਕਟ ਕਰ ਰਿਹਾ ਸੀ। ਦੈਟ ਪਾਰਟ ਸਾਇੰਟਿਸਟ ਬਿਲੀਵ ਕੰਟਰੋਲਸ, ਉਹਨਾਂ ਨੂੰ ਕੰਟਰੋਲ ਕਰ ਰਿਹਾ ਸੀ। ਤੇ ਉਸ ਤੋਂ ਬਾਅਦ ਜਿਹੜੀ ਪੋਜ਼ਿਟਰੀ, ਉਸ ਤੋਂ ਬਾਅਦ ਉਹ ਕੀ ਕਹਿ ਰਹੇ ਨੇ, ਜਿਹੜਾ ਬ੍ਰੇਨ ਦਾ ਮਿਡਲ ਰੀਅਰ ਸੀ, ਆਈ ਡੋਂਟ ਨੋ ਇਫ ਇਟ ਇਜ਼ ਨੈਸੈਸਰੀ ਦੈਟ ਨਾਈਸ ਪੀਪਲ ਯਾਮ ਮੋਰ। ਕਹਿੰਦੇ ਮੈਂ ਨਹੀਂ ਮੰਨਦਾ ਵੀ ਇਹ ਜ਼ਰੂਰੀ ਆ, ਜਿਹੜੇ ਚੰਗੇ ਲੋਕ ਨੇ ਉਹੀ ਇਹਨੂੰ ਜ਼ਿਆਦਾ ਕਰਦੇ ਨੇ। ਬਟ ਆਈ ਥਿੰਕ ਦੈਟ ਗੁੱਡ ਇੰਡੀਕੇਟਰ ਆਫ ਸਟੇਟ ਆਫ ਮਾਈਂਡ। ਪਰ ਇਹ ਕਹਿੰਦੇ ਇੱਕ ਚੰਗਾ ਇੱਕ ਇੰਡੀਕੇਟਰ, ਇੱਕ ਸਾਈਨ ਦੇ ਰਿਹਾ ਵੀ ਸਟੇਟ ਆਫ ਮਾਈਂਡ ਦੇ ਪ੍ਰੋਫੈਸ਼ਨ। ਇਟ ਇਜ਼ ਗੁੱਡ ਫॉर ਇੰਡੀਕੇਟਰ ਐਮਪੈਥਾਈਜ਼ਿੰਗ ਵਿਦ ਮੀ, ਮਤਲਬ ਪੇਇੰਗ ਅਟੈਂਸ਼ਨ, ਅੰਡਰਸਟੈਂਡ ਦ ਫੀਲਿੰਗ। ਜਿਹੜਾ ਵਰਡ ਲਿਖਿਆ ਹੋਇਆ ਜੀ ਇਹਦਾ ਮਤਲਬ ਹੁੰਦਾ ਕਿ ਦੂਸਰਿਆਂ ਦੀ ਫੀਲਿੰਗ ਨੂੰ ਅੰਡਰਸਟੈਂਡ ਕਰਨਾ, ਉਹਦੇ ਉੱਤੇ ਧਿਆਨ ਦੇਣਾ, ਉਹਨਾਂ ਨੂੰ ਇੱਕ ਪੋਜ਼ਿਟਿਵ। ਹੁਣ ਮੈਨੂੰ ਕੋਈ ਬੰਦਾ ਗੱਲ ਸੁਣਾਈ ਜਾਂਦਾ, ਮੈਂ ਉਹਨੂੰ ਧਿਆਨ ਨਾਲ ਸੁਣੀ ਜਾਂਦੀ ਆ, ਉਹਦੀ ਗੱਲ ਤੇ ਅੰਡਰਸਟੈਂਡ ਕਰੀ ਜਾਂਦੀ ਆ, ਮਤਲਬ ਮੈਂ ਉਹਨੂੰ ਇੱਕ ਪੋਜ਼ਿਟਿਵ ਰਿਸਪੌਂਸ ਦੇਈ ਜਾਂਦੀ ਆ। ਉਹਦੀ ਗੱਲ ਤੇ ਧਿਆਨ ਦੇਣਾ, ਉਹਦੀ ਕਮਿਊਨੀਕੇਸ਼ਨ ਤੇ ਧਿਆਨ ਦੇਣਾ। ਤੇ ਫਿਰ ਆਪਣਾ ਆਨਸਰ ਕੀ ਬਣ ਗਿਆ ਸੀ, ਡੀ ਬਣ ਗਿਆ ਸੀ। ਕਾਹਦਾ ਬਣ ਗਿਆ ਸੀ, 6 6 ਦਾ। 37 ਕਹਿੰਦੇ ਦੇਖੋ ਸਮ ਸੁਪੀਰੀਅਰ ਏਰੀਆਜ਼ ਇਨ ਦਾ ਬ੍ਰੇਨ। ਕਹਿੰਦੇ ਕੁਝ ਕੁ ਬ੍ਰੇਨ ਦੇ ਜਿਹੜੇ ਸੁਪੀਰੀਅਰ ਏਰੀਆਜ਼ ਨੇਗੇ ਮੇ ਡੀਲ ਵਿਦ ਦ ਇਨਫੈਕਸ਼ਨ ਫੀਚਰ ਆਫ ਯਾਮਿੰਗ। ਕਹਿੰਦੇ ਜਿਹਦੇ ਕਿਹਦੇ ਨਾਲ ਡੀਲ ਕਰਦੇ ਨੇ, ਜਿਹੜੇ ਇਨਫੈਕਸ਼ੀਅਸ ਫੀਚਰ ਹੁੰਦੇ ਨੇ ਉਸ ਪਾਰਟਿਕੂਲਰ ਚੀਜ਼ ਦੇ। ਆਨਸਰ ਇਜ਼ ਐਚ ਪੈਰਾਗ੍ਰਾਫ 'ਚ ਦੇਖਦੇ ਆ ਕਿੱਥੇ ਗੱਲ ਹੋਈ ਹੈ। ਐਚ ਪੈਰਾਗ੍ਰਾਫ ਉੱਤੇ ਪਹਿਲੀ ਲਾਈਨ ਲਿਖਤੀ, ਕਹਿੰਦੇ ਕਲੀਨਿਕਲ ਨਿਊਰੋਲੋਜੀ ਆਫਰ that surprise some patient with logged in syndrome who are almost totally deprived of the ability of move voluntarily can yaming normally। ਤਾਂ ਕੀ ਗੱਲ ਹੋ ਰਹੀ ਆ, ਜਿਹੜੀ ਆਪਾਂ ਨੂੰ ਕੁਐਸਚਨ ਪੁੱਛ ਰਿਹਾ ਸੀ, ਕੁਐਸਚਨ ਕੀ ਕਹਿ ਰਿਹਾ ਸੀ ਵੀ ਉਹਦੇ ਨਾਲ ਡੀਲ ਕਰ ਰਹੇ ਨੇ, ਉੱਥੇ ਉਹ ਕੀ ਕਹਿ ਰਿਹਾ ਵੀ ਉਹ ਨਾਰਮਲੀ ਉਸ ਚੀਜ਼ ਨੂੰ ਕਰ ਰਹੇ ਨੇ, ਉਹਨਾਂ ਦੇ ਵਿੱਚ ਅਬਿਲਿਟੀ ਆ ਜਾਂਦੀ ਆ ਮੂਵ ਕਰਨ ਦੀ। ਮੂਵ ਕਰਨ ਦੀ ਅਬਿਲਿਟੀ ਮੰਨ ਕੇ ਉਹਨਾਂ ਦਾ ਜਿਹੜਾ ਦਿਮਾਗ ਉਸ ਚੀਜ਼ ਨਾਲ ਪ੍ਰੋਪਰਲੀ ਡੀਲ ਕਰੀ ਜਾਂਦਾ। ਕਲੀਅਰ ਜੀ। ਯੈਸ ਮੈਮ Yes, ma'am. ਇਹਨਾਂ ਚ ਕੋਈ ਡਾਊਟ ਰਹਿ ਗਿਆ ਹੋਵੇ 37 ਤੱਕ? No, ma'am. ਓਕੇ, No, ma'am. 38 to 40 38 38 is not given ਕਿਉਂਕਿ ਉੱਥੇ ਕਹਿੰਦੇ ਨੇ ਬਹੁਤ ਸਾਰੇ ਬੰਦਿਆਂ ਨੂੰ, ਬੱਚਿਆਂ ਨੂੰ ਉਸ ਐਕਸਪੈਰੀਮੈਂਟ ਦੇ ਵਿੱਚ did not comprehend why their tutor asked them yam back। ਉਹਨਾਂ ਨੂੰ ਇਹ ਚੀਜ਼ ਪੁੱਛੀ ਹੋਈ ਨਹੀਂ ਗਈ ਸੀ ਤੇ ਇਹ ਗੱਲ ਵੀ ਨਹੀਂ ਹੋਈ ਸੀ। This is not given। and 39 and 40 No, ma'am। ਸੋ ਸਾਰਿਆਂ ਨੂੰ ਕਲੀਅਰ ਬੱਚੇ ਰੀਡਿੰਗ? Yes, ma'am.
ਸੋ ਆਪਾਂ ਮੂਵ ਕਰਦੇ ਹਾਂ ਅੱਗੇ ਅਗਲੇ ਟੈਸਟ ਦੇ ਉੱਤੇ। ਆਪਣਾ ਟੈਸਟ 4 ਕੀ ਹੋ ਗਿਆ ਅੱਜ? ਕੰਪਲੀਟ ਹੋ ਗਿਆ। ਮੈਂ ਨਹੀਂ ਆਉਣਾ, ਮੇਰੀ ਕਲਾਸ ਚੱਲਣ ਲਈ। तो अगले टेस्ट ਤੇ ਮੂਵ ਹੁੰਨੇ ਆ ਜੀ ਟੈਸਟ ਨੰਬਰ 5 ਦੇ ਉੱਪਰ। ਠੀਕ ਹੈ, ਜਿਹਦੇ ਕੰਪਿਊਟਰ ਗੇਮਸ ਆਫ ਪ੍ਰੀ ਸਕੂਲਰਸ ਦੇ ਲਈ ਕੰਪਿਊਟਰ ਗੇਮਸ ਦੀ ਗੱਲ ਹੈ। ਪਹਿਲਾ ਜੀ ਕੁਐਸਚਨ ਟਾਈਪ ਦੇਖੋ, ਪਹਿਲੀ ਕੀ ਆ? ਦੂਸਰੀ ਕੀ ਆ? मैम ट्रू फॉल्स। ਦੋਨੇ ਕੁਐਸਚਨ ਟਾਈਪਾਂ ਕਲੀਅਰ ਨੇ? यस मैम। ਡਾਊਟ ਹੋਵੇ ਕਿਸੇ ਨੂੰ ਸੋ ਸਮਝਾਉਣੀ ਆ, ਦੈਨ ਨਾਲ ਨਾਲ ਕਰਵਾਉਂਗੀ। ओके मैम। मैम पहला ਅਸੀਂ ਆਪ ਕਰ ਲੈਂਦੇ ਆ। ਕੁਐਸਚਨ ਟਾਈਪ ਵਿੱਚ ਇੱਕ ਵਾਰੀ ਐਕਸਪਲੇਨ ਕਰੂੰਗੀ, ਤੋੜ ਕੇ ਕਰਾਉਂਗੀ, ਫੁੱਲ ਨਹੀਂ ਕਰਨ ਦਿੰਦੀ। ओके मैम। ਸੋ ਪਹਿਲੀ ਕੁਐਸਚਨ ਟਾਈਪ ਸਮਝੋ, ਵਨ ਵਰਡ ਆ। ਪਹਿਲਾ ਕੁਐਸਚਨ ਪੜ੍ਹਦੇ ਆ। ਕਹਿੰਦੇ ਡਿਟਰਮਿਨਾਈਨ ਦਾ ਰੈਲੀਵੈਂਟ ਡੈਸ਼ ਇਨ ਕੰਟੈਕਸਟ। ਕਹਿੰਦੇ ਕੀ ਡਿਟਰਮਿਨਾਈਨ ਕਰਨਗੇ? ਜਿਹੜੀ ਚੀਜ਼ ਡਿਟਰਮਿਨਾਈਨ ਕੀ ਹੁੰਦਾ? ਅੰਡਰਸਟੈਂਡ ਕਰਨਾ। ਰੈਲੀਵੈਂਟ ਕੀ ਹੁੰਦਾ? ਜਿਹੜੀ ਚੀਜ਼ ਰੈਲੀਵੈਂਟ ਹੋਵੇ ਕਾਦੇ ਵਿੱਚ? ਇਨ ਦਾ ਕੰਟੈਕਸਟ ਦੇ ਵਿੱਚ। ਤਾਂ ਹੁਣ ਇਹਦੀ ਗੱਲ ਪੜ੍ਹਦੇ ਆਪਾਂ ਕਿੱਥੇ ਹੋਈ ਆ। ਮੈਂ ਇੱਕ ਕਰਾਉਂਗੀ, ਉਸ ਤੋਂ ਅਗਲੀ ਤੁਸੀਂ ਹੀ ਕਰਾਉਂਗੇ। ਕਹਿੰਦੇ ਆਫਟਰ ਸਪੀਕਿੰਗ ਔਰ ਪ੍ਰੋਡਿਊਸ who have keen interest in designing DM finally agreed on 3 key goals of our project. First, understand matlab determine the range of physical and cognitive abilities of preschooler in context. ਹੁਣ ਇਹਨਾਂ ਦੇ ਵਿੱਚੋਂ ਆਨਸਰ ਹੈਗਾ ਵਨ ਵਰਡ। ਆਨਸਰ ਇਸੇ ਲਾਈਨ ਚੋਂ ਦੱਸੋ ਹੁਣ ਕਿਹੜੀ ਚੀਜ਼ ਆ? मैम एबिलिटीज। ਐਬਿਲਿਟੀਜ਼ ਬਣੂ, ਕਿਉਂਕਿ ਫਿਜ਼ੀਕਲ ਤੇ ਕੋਗਨੀਟਿਵ ਐਬਿਲਿਟੀਜ਼ ਕੀ ਬਣ ਜੂਗਾ? ਵੱਧ ਵਰਡ ਬਣ ਗਏ। ਤੇ ਅੰਡਰਸਟੈਂਡ ਉਹ ਕਿਹੜੀ ਚੀਜ਼ ਨੂੰ ਕਰ ਰਿਹਾ? ਅਬਿਲਿਟੀ ਨੂੰ ਕਰ ਰਿਹਾ। ਤਾਂ ਵਨ ਵਰਡ ਦੇ ਅਕੋਰਡਿੰਗ ਕੀ ਬਣੂਗਾ ਆਨਸਰ? मैम एबिलिटीज। ਐਬਿਲਿਟੀਜ਼। ਸੋ ਐਵੇਂ ਆਪਾਂ ਅੱਗੇ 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 ਆਪਾਂ ਨੂੰ ਅਗਲੇ 5 ਕੁਐਸਚਨ ਮਿਲ ਜਾਣਗੇ। ओके मैम। तो ਉਸ ਤੋਂ ਬਾਅਦ ਜੇ ਮੂਵ ਕਰੀਏ 6 to ਪਹਿਲਾ 6ਵਾਂ ਕੁਐਸਚਨ। ਤੋਂ ਜਿਹੜੇ ਅਗਲੇ ਨੇ, ਪਹਿਲਾਂ ਇਹ ਤੁਸੀਂ ਮੈਨੂੰ ਪੰਜੇ ਕਰਕੇ ਦਿਖਾਓ। 4 ਕੁਐਸਚਨ ਰਹਿ ਗਏ ਤੁਹਾਨੂੰ ਕਰਨ ਦੇ ਲਈ। 6 ਮਿੰਟ ਦਾ ਟਾਈਮ ਆ ਤੁਹਾਡੇ ਕੋਲ। ਠੀਕ ਹੈ, 58 ਤੱਕ। ਠੀਕ ਹੈ, ਸੈਕਿੰਡ, ਥਰਡ, ਫੋਰਥ ਐਂਡ ਫਿਫਥ। ਹੁਣ ਪੜ੍ਹਨਾਗਾ ਵੀ ਐਟੀਟਿਊਡ ਆਫ ਡੈਸ਼ ਕਿੰਨਾ ਦਾ ਐਟੀਟਿਊਡ ਉਹ ਦੱਸਣਾ ਗੇਮਸ ਦੇ ਟੂਵਰਡਸ। ਅਗਲਾ ਹੈਗਾ 16 ਚਿਲਡਰਨ ਫਰੋਮ ਡਿਫਰੈਂਟ ਯੂਐਸਏ। ਡਿਫਰੈਂਟ ਦੇ ਯੂਐਸਏ ਕਿਹਦੇ ਵਿੱਚੋਂ? ਤਾਂ ਉਹ ਦੱਸਣਾ। ਡਿਫਰੈਂਟ ਮਾਨੇ ਅਲੱਗ ਅਲੱਗ, ਅਲੱਗ ਅਲੱਗ 2 3 4 ਕੋਈ ਵੀ ਹੋ ਸਕਦਾ। ਸੋ ਕਰੋ ਜੀ।
ਵਾਓ ਜਸਪ੍ਰੀਤ, ਬੱਚੇ ਸਾਰੇ ਸਹੀ ਨੇ ਤੁਹਾਡੇ। ਥੈਂਕ ਯੂ ਮੈਮ। ਪਵਨ ਫਸਟ ਕੁਐਸਚਨ ਦੁਬਾਰਾ ਕਰੋ। ਸ਼ਰਨ ਸੈਕਿੰਡ ਦੁਬਾਰਾ ਤੋਂ ਕਰੋ। ਸਰਬਜੀਤ ਜਿਹੜੇ 2 ਭੇਜੇ ਨੇ ਦੋਨੇ ਸਹੀ ਨੇ ਬੱਚੇ। ਮੈਮ ਆਨਸਰ ਭੇਜਿਆ ਚੈੱਕ ਕਰਿਓ। ਹਾਂਜੀ ਮੈਮ, ਮੈਂ ਵੀ ਸਬਮਿਟ ਕੀਤੀਆਂ, ਚੈੱਕ ਕਰਿਓ। ਸੋ ਆਨਸਰਸ ਰੁਪਿੰਦਰ ਸਹੀ ਨੇ ਬੱਚੇ ਤੁਹਾਡੇ। ਅਮਨ ਨਹੀਂ, ਸੈਕਿੰਡ ਗਲਤ ਹੈ। ਸਰਬਜੀਤ ਸਹੀ ਹੈ, ਸਹੀ ਹੈ ਮਨਜੋਤ। ਆਨਸਰ ਹੈਗੇ ਨੇ, ਪਹਿਲਾ ਸੀ ਅਬਿਲਿਟੀਜ਼, ਸੈਕਿੰਡ ਪੇਰੈਂਟਸ, ਥਰਡ ਮਾਰਕੀਟਸ, ਫੋਰਥ ਸਿਬਲਿੰਗਸ, ਫਿਫਥ ਐਕਸਪੀਰੀਐਂਸਡ। ਹਾਂਜੀ ਮੈਮ, ਸਾਰੇ ਸਹੀ ਨੇ। ਇੱਕ ਗਲਤ ਹੋ ਗਿਆ ਕਲੀਅਰ? ਮੈਮ। ਕਿਹੜਾ ਹਾਂਜੀ ਗਲਤ ਹੋ ਗਿਆ ਜੀ? ਮੈਮ, ਮੈਂ ਫੈਮਲੀਜ਼ ਲਾਤਾ ਸੀ, ਉੱਤੇ ਪੇਰੈਂਟਸ ਆਉਣਾ ਸੀਗਾ। ਪੇਰੈਂਟਸ ਹੋਣਾ ਸੀ ਕਿਉਂਕਿ ਉਹਨਾਂ ਦੇ ਪੇਰੈਂਟਸ, ਉਹਨਾਂ ਨੇ ਸਪੈਸ਼ਲੀ ਪੁੱਛਿਆ ਸੀ ਨਾ ਐਟੀਟਿਊਡਸ ਆਫ, ਕਿੰਨਾ ਦਾ ਐਟੀਟਿਊਡ? ਉਹਨਾਂ ਦੇ ਘਰਦਿਆਂ ਦਾ, ਉਹਨਾਂ ਨੇ ਪੇਰੈਂਟਸ ਦਾ, ਉਹਨੇ ਮੰਮੀ ਡੈਡੀ ਦਾ। ਠੀਕ ਹੈ, ਸੋ ਪਹਿਲੇ ਹਾਂਜੀ 5 ਕਲੀਅਰ, ਕੋਈ ਡਾਊਟ? ਨੋ ਮੈਮ ਐਟੀਟਿਊਡ ਨੂੰ ਐਕਸਪੈਕਟੇਸ਼ਨ ਕਿਹਾ ਗਿਆ। ਹਾਂਜੀ ਮੈਮ ਥਰਡ ਤੇ ਡਾਊਟ ਆ। ਉੱਥੇ ਉਹਨਾਂ ਨੇ ਡਾਇਰੈਕਟ ਲਿਖਿਆ ਹੋਇਆ ਸੀ 3 ਮਾਰਕੀਟਸ, ਤੇ ਉੱਥੇ ਡਿਫਰੈਂਟ ਲਿਖਿਆ ਹੋਇਆ ਸੀ। ਹੁਣ 6 to 9 ਅਟੈਂਪਟ ਕਰੋ। ਇਹ ਕਿੱਥੋਂ ਸ਼ੁਰੂ ਹੋਣਗੇ? ਜਿੱਥੋਂ ਆਪਾਂ ਸੀ ਪੈਰਾਗ੍ਰਾਫ 'ਚ ਆਪਾਂ ਨੂੰ ਮਿਲ ਗਏ ਸੀ, ਤਾਂ ਹੁਣ ਗੱਲ ਕਿੱਥੋਂ ਸ਼ੁਰੂ ਹੋਊਗੀ? ਡੀ ਪੈਰਾਗ੍ਰਾਫ ਤੋਂ। ਠੀਕ ਹੈ। ਹੈਲੋ ਮੈਮ।
ਮੈਮ ਆਂਸਰ ਚੈੱਕ ਕਰਿਓ। ਆਨਸਰ ਦੇਖ ਲਓ ਜੀ, ਪਹਿਲਾ not given, second true, third ਵੀ true, fourth false. not given, true, true, false. ਚੈੱਕ ਕਰੋ ਜੀ, ਜਿਹਦਾ ਗਲਤ ਹੈ ਦੁਬਾਰਾ ਰੀਡ ਕਰੋ। ਮੈਮ fourth ਵਾਲਾ ਦੱਸਿਓ। ਮੈਮ 7th ਦੱਸਿਓ। ਮੈਮ Seventh 8th ਦੇਖੋ ਜੀ, ਕਹਿੰਦੇ some researchers are allowed access to the subjects houses. subject houses ਮਤਲਬ ਲੋਕਾਂ ਦੇ ਘਰ। subject ਇੱਥੇ word people ਲਈ use ਕੀਤਾ ਗਿਆ ਹੈ, students ਦੇ ਲਈ word use ਕੀਤਾ ਗਿਆ, ਉਹਨਾਂ ਨੇ ਤਾਂ allow ਕੀਤੇ ਸੀ ਨਾ ਆਪਦੇ ਘਰ use ਕਰਨ ਨੂੰ, ਤਾਂ ਹੀ ਤੁਸੀਂ subject ਚ ਭੁੱਲ ਗਏ। subject ਲੋਕਾਂ ਲਈ word use ਕੀਤਾ ਗਿਆ, people ਦੇ ਲਈ। ਠੀਕ ਹੈ ਜੀ, ਮੈਮ 8th ਸਮਝ ਦੱਸਿਓ। ਆ। 8th ਕਹਿੰਦੇ the research regarded the little myriader ultra underused adventure likely appeared to preschoolers. preschoolers ਲਈ ਗੱਲ ਹੋਈ ਸੀ, ਆਨਸਰ ਹੈਗਾ 8th ਦਾ true, ਕਿਉਂਕਿ ਉੱਥੇ ਲਿਖਿਆ ਹੋਇਆ F ਪੈਰਾਗ੍ਰਾਫ ਦੇ ਵਿੱਚ the research literally ਚੌਥੀ ਪੰਜਵੀਂ ਲਾਈਨ the researcher asked all the preschooler play, ਉੱਥੇ ਨੂੰ ਲਿਖਿਆ ਨਾ few games characters that appeal to young age group. young age group ਕਾਦੇ ਲਈ word use ਕੀਤਾ ਗਿਆ? preschoolers ਦੇ ਲਈ। ਮੈਮ 9th ਦੱਸਿਓ। 9th ਕਹਿੰਦੇ the little mermaid ਕੀ ਸੀਗਾ? entirely designed for preschoolers. ਉੱਥੇ ਕਹਿੰਦੇ ਉਹ ਮੇਨਲੀ ਕਾਦੇ ਲਈ ਡਿਜ਼ਾਈਨ ਕੀਤਾ ਗਿਆ ਸੀ? preschoolers ਦੇ ਲਈ। ਬਟ 9th ਲਈ ਕੀ ਗੱਲ ਕਹਿ ਰਹੇ ਨੇ ਉੱਥੇ? ਉਹ ਕੀ ਕਹਿ ਰਹੇ ਨੇ? young age group ਲਈ ਵੀ ਕੀਤਾ ਗਿਆ ਸੀ, ਦੂਸਰਿਆਂ ਲਈ ਵੀ ਕਰਿਆ ਗਿਆ ਸੀ, ਕੱਲੇ preschoolers ਦੇ ਲਈ ਨਹੀਂ ਡਿਜ਼ਾਈਨ ਸੀ। that's why contradiction ਹੋ ਗਈ ਸੀ ਵੀ ਇੱਕ particular age group ਦੇ ਲਈ ਨਹੀਂ ਸੀ, ਬਾਕੀ ਸਾਰਿਆਂ ਵਾਸਤੇ ਵੀ ਸੀਗਾ। ਉੱਥੇ ਉਹ ਕਹਿੰਦੇ ਸਿਰਫ ਇੱਕ ਵਾਸਤੇ ਆ। ਗੱਲ ਕੀ ਹੋ ਗਈ? ਉਲਟ। that's why your answer is false. clear ਜੀ? Yes Yes. ਮੈਮ। ਅਗਲੀ ਕੁਐਸਚਨ ਟਾਈਪ ਹੈਗੀ 10 to 13 ਫਲੋ ਚਾਰਟ। ਕਹਿੰਦੇ ਜਿਹੜੀ ਪ੍ਰੈਜੈਂਟੇਸ਼ਨ ਆਫ ਡਿਜ਼ਾਈਨ ਰਿਕੁਆਇਰਡ ਟੂ ਅ ਸਪੈਸ਼ਲਿਸਟ ਡੈਸ਼। ਸਪੈਸ਼ਲਿਸਟ ਡੈਸ਼ ਹੁਣ ਕੌਣ ਹੋਊਗਾ ਉਹ ਦੱਸਣਾ ਹੈ। ਉਸ ਤੋਂ ਅਗਲਾ ਹੈਗਾ ਜੀ, ਕਹਿੰਦੇ ਅਸੈਸ ਡੈਸ਼ ਐਂਡ ਇੰਟਰਸਟ। ਪਹਿਲੀ ਚੀਜ਼ ਇੱਕ ਇੰਟਰਸਟ ਆ, ਇੰਟਰਸਟ ਦੇ ਨਾਲ ਹੋਰ ਕਿਹੜੀ ਚੀਜ਼ ਉਹ ਤੁਸੀਂ ਦੱਸਣੀ ਹੈ। ਥਰਡ ਹੈਗਾ ਜੀ ਅ ਫੀਲਡ ਟੈਸਟ ਇਨ ਡੈਸ਼। ਕਿਹਦੇ ਵਿੱਚ ਟੈਸਟ ਇਨ ਡੈਸ਼ ਕਾਦੇ ਵਿੱਚ ਕੀਤਾ ਗਿਆ ਸੀ? ਟ੍ਰੇਲਡ ਬਾਈ 12 ਚਿਲਡਰਨ। ਹੁਣ ਇੱਥੇ 12 ਲਈ ਦੇਖਿਓ ਕੀਵਰਡ ਯੂਜ਼ ਕੀਤਾ, ਤੇ ਮੈਂ ਤੁਹਾਨੂੰ ਬਹੁਤ ਵਾਰੀ ਕਰਾਇਆ ਹੋਇਆ। ਕਲੈਕਸ਼ਨ ਆਫ ਡੈਸ਼ ਫਰੋਮ ਪੇਰੈਂਟਸ। ਪੇਰੈਂਟਸ ਦੀ ਕਿਹਦੀ ਕਲੈਕਸ਼ਨ ਹੋਈ ਸੀ? ਤਾਂ ਉਹ ਦੱਸੋਗੇ। ਕਲੈਕਸ਼ਨ ਆਫ ਡੈਸ਼ ਪੇਰੈਂਟਸ ਦੁਆਰਾ ਕਾਦੀ ਕਲੈਕਸ਼ਨ ਕੀਤੀ ਗਈ ਸੀ, ਜਾਂ ਪੇਰੈਂਟਸ ਨੂੰ ਕਾਦੇ ਵਿੱਚ ਪਾਰਟਿਸਿਪੇਟ ਕਰਾਇਆ ਗਿਆ ਸੀ ਉਹ। ਠੀਕ ਹੈ ਜੀ, ਹੁਣ ਆਪਾਂ ਨੂੰ F ਤੱਕ ਆਪਣੇ ਆਨਸਰ ਮਿਲ ਗਏ ਸੀ। ਉਸ ਤੋਂ ਅਗਲੇ ਪੈਰਾਗ੍ਰਾਫ ਦੇ ਵਿੱਚ ਆਪਾਂ ਨੂੰ A ਮਿਲਣਗੇ। ਸੋ ਲੱਭੋ ਜੀ।
ਸੋ ਫਸਟ ਆਨਸਰ ਸੀਗਾ ਜੀ ਇਹਨਾਂ ਦੇ ਵਿੱਚੋਂ ਫਾਰਮ, ਸੈਕਿੰਡ ਸਿੰਪਲਿਸਿਟੀ, ਅਗਲਾ ਫੁੱਲ ਵਰਜ਼ਨ ਐਂਡ ਲਾਸਟ ਫੀਡਬੈਕ। ਵੈਰੀ ਗੁੱਡ ਕੁਲਵਿੰਦਰ, ਆਲ ਕਰੈਕਟ। ਸ਼ਰਨ, ਆਲ ਕਰੈਕਟ। ਠੀਕ ਹੈ ਜੀ। ਸੋ ਇਹਨਾਂ ਦੇ ਵਿੱਚ ਕਿਸੇ ਬੱਚੇ ਨੂੰ ਕੋਈ ਡਾਊਟ? No, ma'am. ਕਿਹੜਾ ਪੁੱਛ ਰਹੇ ਹੋ ਜੀ? 12 ਮੈਮ। 12 ਕਹਿੰਦੇ ਫੀਲਡ ਟੈਸਟ ਕੀਤਾ ਗਿਆ ਸੀ, ਟ੍ਰੇਨਡ ਮਤਲਬ ਟੈਸਟ ਇਨ ਫੁੱਲ ਵਰਜ਼ਨ। ਫੁੱਲ ਵਰਜ਼ਨ ਦੇ ਵਿੱਚ ਦਿੱਤਾ ਗਿਆ ਸੀ ਐਚ ਪੈਰਾਗ੍ਰਾਫ ਵਿਚਾਲੇ ਉਹਨਾਂ ਨੇ ਲਿਖਿਆ ਹੋਇਆ ਵੰਸ ਫੁੱਲ ਵਰਜ਼ਨ ਆਫ ਗੇਮਸ ਵਾਸ ਰੈਡੀ। ਕਹਿੰਦੇ ਜਦੋਂ ਫੁੱਲ ਵਰਜ਼ਨ ਬਣ ਜਾਂਦਾ ਉੱਥੇ ਲਿਖਿਆ ਹੋਇਆ ਡਜ਼ਨ ਆਫ ਪ੍ਰੀ ਸਕੂਲਰਸ ਮਾਨੇ 12 ਬੱਚੇ। ਦਰਜਨ ਕੀ ਹੁੰਦਾ? 12। ਤੁਹਾਨੂੰ ਪੇਅਰ ਆਫ 12 ਦੱਸਿਆ ਹੋਇਆ। Ma'am, 11th है। 11th ਕੁਐਸਚਨ ਹੈਗਾ ਜੀ, ਕਹਿੰਦੇ ਅਸੈਸ ਸਿੰਪਲਸਿਟੀ ਐਂਡ ਇੰਟਰਸਟ। ਉੱਥੇ ਉਹਨਾਂ ਨੇ ਕੀ ਲਿਖਿਆ ਹੋਇਆ ਸੀ? ਬੋਥ देयर ਸਿੰਪਲਸਿਟੀ ਐਂਡ ਵੈਦਰ ਦੇ ਵਰ ਇੰਗੇਜਿੰਗ। ਵੈਦਰ ਦੇ ਵਰ ਇੰਗੇਜਿੰਗ ਮਤਲਬ ਉਹਨਾਂ ਦਾ ਇੰਟਰਸਟ, ਤੇ ਦੂਸਰੀ ਚੀਜ਼ ਕੀ ਹੈਗੀ ਸੀ? ਸਿੰਪਲਸਿਟੀ। ਪਹਿਲੇ ਪੈਸੇ ਚ ਕੋਈ ਡਾਊਟ ਕਿਸੇ ਨੂੰ ਜੀ? No, ma'am. तो सेम आज कोई होमवर्क नहीं मिलूगा ਤੁਹਾਨੂੰ ਕਿਸੇ ਨੂੰ ਵੀ, ਠੀਕ ਹੈ। ਸੋ ਅੱਜ ਤੁਸੀਂ ਵਿਹਲੇ ਰਹੋਗੇ, ਜਿਹੜੇ ਪੁਰਾਣੇ ਪੈਸੇਜ ਕਰੇ ਨੇ ਉਹਨਾਂ ਨੂੰ ਹੀ ਕਰੋਗੇ ਕਿਉਂਕਿ ਕੱਲ ਨੂੰ ਮੌਕ ਟੈਸਟ ਆ। Yes, ma'am. ਠੀਕ ਹੈ। ਸੋ ਜਿਨ੍ਹਾਂ ਨੂੰ ਸਮਝ ਆ ਗਿਆ ਤੁਸੀਂ ਲੀਵ ਕਰ ਸਕਦੇ ਹੋ ਮੀਟਿੰਗ। ਜੇ ਡਾਊਟ ਹੈ ਤਾਂ ਪੁੱਛ ਸਕਦੇ ਹੋ। ਕੋਈ ਡਾਊਟ ਨਹੀਂ ਕਿਸੇ ਨੂੰ? No, ma'am. ਸੋ ਥੈਂਕ ਯੂ ਆਲ ਆਫ ਯੂ। ਕੁਲਵਿੰਦਰ, ਬੈਸਟ ਆਫ ਲੱਕ ਬੱਚੇ, ਤੁਹਾਨੂੰ ਵਧੀਆ ਕਰਕੇ ਆਇਓ। ਥੈਂਕ ਯੂ ਮੈਮ। ਬਹੁਤ ਵਧੀਆ ਰਿਜ਼ਲਟ ਆਊਗਾ। ਹਾਂਜੀ, ਇਹਨਾਂ ਦਾ ਕੱਲ ਨੂੰ ਐਗਜ਼ਾਮ। All the best. Thank you. So this is the end of your class. Thank you everyone. Have a nice Thank day. you, ma'am. Thank you.